जी का खालसा वाहिगुरु जी की फतेह। गुरु ग्रंथ साहिब जी दी चल रही लड़ीवार विचारां विच अज अंक नंबर 1054 तो अगे पाठ करना है। मारू राग दी तीजी पातशाही संत गुरु अमरदास जी दे उच्चारण कीते हुए सोलिया दे पाठ चल रहे हैं, जिस विच ग्यारहवें सोले दे तीन पदियां तक दे कल पाठ हुए सन, अज असीं अगों पाठ करना है। बिन सतगुर सेवे घोर अंधारा, बिन शब्द कोए न पावे पारा, जो शब्द राते महा बैरागी, सो सच शब्द लाहा है। बिन सतगुर सेवे घोर अंधारा, बिन शब्द कोए न पावे पारा, जो शब्द राते महा बैरागी, सो सच शब्द लाहा है। बिन सतगुर सेवे, फिर अखर सेवे आया है क्या, सेवे नु फिर एक बार असी समझ लईए। असी बाणी पढ़ते बहुत रहे हैं, शायद सुन भी बहुत रहे हैं, ते बुझ भी बहुत रहे हैं, पर सेवे अखर जड़ा है क्या ना मनन दे उत्ते भी टिका आया है क्या। जदों तक गुरु दी गल नू देखो, पढ़ना भी जरूरी है, सुनना भी जरूरी है, समझना भी जरूरी है। जे समझांगे भी समझांगे नहीं ना तो भुलेखा खा जांगे कि गुरु साहब कह की रहे। और बहु गिनती दे अंदर अजकल भुलेखे दे ही जेडे वाद विवाद चल रहे है ना, क्योंकि गुरु नु समझिया नहीं है, गुरु साहब की कह रहे हैं वो समझिया नहीं। गुरु दी गल जब तक समझांगे नहीं तद तक ठीक तरह मनांगे भी नहीं। एक वारी एक उदाहरण सांझ कीती सी, उदाहरण साधारण जाए पर गल समझ विच आ जाएगी। किसी मां ने अपने पुत्र नूं आवाज दिती कि बेटा एक गिलास पानी दा फणी। बेटा बड़ा आग्ञाकारी सी, दौड़ के गया पानी दा गिलास लैण लई, दो चार पांच मिनट नहीं आया। मां ने फिर आवाज दिती, बेटा किधर रह गया? ते पुत्र कहिंदा, मां तू क्या सी गिलास पानी दा फणी, मैं गिलास पानी दा फड़ के खलोता वा। समझ नहीं पाया कि पानी फड़ी दा की भाव है कि पानी लिया मैं पानी पीना है, मैनू प्यास लगी है। ते अज साडे समाज विच भी ना गुरु दी गल असी पढ़ बहुत रहे हां, सुन बहुत रहे हां, समझ नहीं रहे। ना समझन दी वजह करके किधरे चरण तूड़ी, इस तरह के कई चीजा कई गल्लां पहलां भी हो चुकियां हैगियां। गुरु साहब कह रहे हैं समझ लै पहले, गल मनन तो पहले, ते मनना भी बहुत जरूरी है। किधरे ऐ ना होए कि उस बच्चे वांगन हो जाए कि जेड़ा बच्चा सारा दिन जिसनूं पनिशमेंट मिली होए कि तू झूठ बहुत बोलता है, 100 वारी लिख कि झूठ बोलना पाप है। वो बच्चा 100 वारी लिख भी रहा है, दिन विच कई कई वारी लिख रहा है झूठ बोलना पाप है, झूठ बोलना पाप है, पर समझ नहीं रहा क्यों लिखवा रहे, समझ नहीं रहा कि झूठ है कि झूठ भी बोली जा रहा सारा दिन। साड़ी जिंदगी भी किधरे हो नहीं बन गई, साड़ी जिंदगी भी किधरे पढ़न तक सीमित नहीं रह गई, किधरे सुनन तक सीमित नहीं रह गई, किधरे बुझन तक सीमित नहीं रह गई। असी पढ़िए सुनिए बुझिए फिर मनिए। तो गुरु साहब कह रहे हैं बिन सतगुरु सेवे घोर अंधारा, घोर तो पावे गुप्त अनेरा, जे सोचंदा उगवे सूरज चढ़े हजार, इत्ते चानण होंदिया गुरबिन घोर अंधार। हुण गुरबिन तो की पावे, गुरबिन असी केवल ऐ ना समझ लईए कि गुरु दे जिन्हां ने गुरु दी बाणी पढ़ी नहीं। हुण ध्यान दईए ना असी जिहड़े 100-100 अखंड पाठ साहिब इकट्ठे रखवा रहे हैं, गुरु ते बहुत पढ़िया उन्होंने, गुरु दी पढ़ाई ते बहुत करा रहे हैं, शायद बाणी असी भी बहुत पढ़ रहे हैं। गुरु बिन घोर अंधार तो भाव केवल ए ना ले लिए कि जिन्हां जेड़े गुरु दे निकट नहीं बैठते, जेड़े गुरु की बाणी पढ़ते सुनते नहीं। गुरु बिन ए समझ लीए कि जेड़े गुरु के भावे निकट बैठे हैं, भावे गुरु की बहुता बाणी पढ़ रहे हैं गुरु बिन, पर गुरु नूं समझिया नहीं, गुरु की गल अंदर समझ विच नहीं आई, क्योंकि गुरु की गल समझे नहीं। तो जो गुरु कह रहे हैं वह मन भी नहीं रहे। गुरु साहब कह रहे हैं गुप्त अनेरे विच, घोर अंधारा, गुप्त अनेरे विच ही जीवन व्यतीत कर रहे हैं। हुण असीं ध्यान दईए ना, उन्हें शब्द दा सांझ पाईए, जे सो चंदा उगवे
सूरज चढ़े हजार। हुण सूरज चढ़ना बारली रोशनी का जिक्र है। असी बारले भेख बड़े बना ले, असी बारले तौर ते दिखावे दे बड़े असी अखंड पाठ रखवा रहे हैं, बारले करम असी बहुत कर रहे हैं कि देखो असी किन्ने गुरु वाले हैं। और गुरु साहब कह रहे हैं इस तरह दे तू एक नहीं सौ नहीं ए वो जो हजारा सूरज चढ़ा ला, हजारा किस्म दे करम कांड कर ले, हजारा किस्म दे दिखावे कर ले, गुरु बिन घोर अंधार, गुरु तो बिना ही है, गुरु तो वांझा ही है, गुरु की गल समझ नहीं रहा, गुरु बिन घोर अंधार। एक पासे असी और ध्यान दईए असी गुर बिन घोर अंधार, घोर अंधार तो की पावे गुप अनेरा। हुण गुप अनेरा होए, गुप अनेरे कमरे विच किधरे असी किसी कारण वश बैठे होइए बंद हो जाइए ते मन दे विच बहुत जे डर जे बैठन उभरने शुरू हो जाते हैं, किधरे अनेरे कमरे दे अंदर किधरे सप ना आ जाए, कोई बिच्छू ना लड़ जाए, ते मन जिहड़ा है अंदरों ही अंदरों गुरु नूं आवाजां देनियां शुरू कर दिंदा है, मैनूं बचा लै मैनूं बचा लै, क्योंकि नाल डर पैदा होना शुरू हो गया। ते गुरु साहब समझाना कर रहे हैं बिन गुर कोर अंधार, इत्थे भी गुरु साहब कह रहे हैं बिन सतगुर सेवे कोर अंधारा, गुप अनेरा ही है, कई किस्म के डर अंदर पैदा हो रहे हैं, कई किस्म दियां चिंतावां फिकर पैदा हो रही हैं, क्योंकि शायद गुरु के निकट होंदे हुए भी गुरु तो दूर ही है, गुरु तो वांझे ही है। फोटो का भी जिक्र कल भी सांझ बनी सी, मूर्तियां का जिक्र भी सांझ बनी सी, और बाणिया नूं भी नाल जोड़ लिए, बिन गुर कोर अंधार। अजे तक सानू यह भी नहीं पता की पढ़ना चाहिए की पढ़ना नहीं चाहिए, गुरु कौन है, गुरु की कह रहा है, सानू अजे तक यह भी नहीं पता की करिए की ना करिए, क्योंकि गुरु गुरु दे बिल्कुल निकट होंदे हुए भी गुरु तो बड़ी दूर बैठे हैं, गुरु की गल पढ़ भी रहे हैं, गुरु की गल सुन भी रहे हैं, समझ नहीं रहे या समझ भी रहे हैं ते मनन की हिम्मत नहीं पै पा रही, जिस वजह करके गुरु दे निकट होंदे हुए भी गुरु तो दूर बैठे हैं। जिहड़े भुलेखे मन मन विच पे रहिंदे हैगे ना कि करिए की ना करिए, केड़ी बाणी पढ़िए केड़ी ना पढ़िए, किनिया पढ़िए किनिया ना पढ़िए, ओ भुलेखे सारे गुर बिन घोर अंधार, बिन सतगुर सेवे घोर अंधारा, बिन शब्द है कोए न पावे पारा, बिन शब्द है शब्द तो बिना, शब्द की है गुरु दे बोलन गुरु दी बाणी है, बिन शब्द है कोए न पावे पारा। हुण पारा अखर आया असी सीधा फिर उत्ते पहुंच गए मरण उपरंत, स्वर्गां विच वासा तां मिलेगा कि जदों तो असी गुरबाणी पढ़ांगे, पारा तो पावे जेडे अज जीवन विच साडे विकार बैठे हुए हैं, पारा पारा तो पावे जेडे कर्म कांड बैठे हैं, जेड़ा अज मन दे विच अंधेरा है उस तो पार नहीं हो पा रहे, क्यों नहीं हो पा रहे, बिन शब्द है, क्योंकि शब्द नाल सांझ नहीं बन पा रही। कर भी गुर मिलिया दी जिक्र आए सी, गुरु मिलाए दी जिक्र आए सी कल भी, मिलाए तो पाव केड़ा केवल ए नहीं कि असी गुरुद्वारे पहुंच गए ते गुरु नाल मिलाप हो गया, गुरु नु मत्था टेक लिया ते गुरु नाल मिलाप हो गया, मिलाप काली बाणी पढ़न ते भी जड़ा है सीमित नहीं है, मिलाप मिलाप के केवल ते केवल सुनन ते भी नहीं है, मिलाप केवल ते केवल बुझन ते भी नहीं है, जदों तक समझ बुझ के मनन विच नहीं लिया है तद तक गुरु मिलिया नहीं। ते गुरु साहब कह रहे बिन शब्द है, शब्द पढ़ रहे हैं पर शब्द वसिया नहीं अंदर, कोई ना पावे पारा, कहिंदन कोई इस अंधियारे तो इस गुप नेरे तो कोई पार नहीं हो पा रहा, बिन शब्द है कोई ना पावे पारा, जो शब्द राते कहिंदन जो शब्द विच, शब्द दद्दे नूं सियारी आई है कि शब्द राते, शब्द दे विच जिहड़े रते गए हैं भिज गए हैं, जिन्हां ने शब्द नूं समझ लिया है बुझ लिया है, जिन्हां ने शब्द के मुताबिक जीवन जीना शुरू करता है भिज गए हैं, कह रहे महाबैरागी, कहते हैं फिर वो माया विच रहिंदे हुए बारों दिसदे हन कि संसारी कार विहार कर रहे हैं, बारों लगता है गया कि कार विहार दुनियावी कर रहे हैं, बारों हसी ठट्ठा भी शायद उसी तरीके दे नाल कर रहे हैं, पर अंदरों पूरी तरह तो बैराग वाला जीवन है, पाओ संसार दे विच रहिंदे हुए माया दे विच रहिंदे हुए भी माया तो निर्लेप होके परिवार दे विच परिवार दी ड्यूटियां निभांदे हुए परिवार तो माया दे मोह तो उपराम होके जीवन व्यतीत कर रहे हैं, महा तो पावे वड्डे
ਵੱਡੇ ਵੈਰਾਗੀ ਹੈਗੇ ਨੇ, ਉਹ ਵੱਡੇ ਵੈਰਾਗੀ ਹੈਗੇ ਨੇ ਸੰਸਾਰ ਵਿੱਚ ਰਹਿੰਦੇ ਹੋਏ, ਸੰਸਾਰ ਤੋਂ ਉਪਰਾਮ ਹੋ ਕੇ ਜੀਵਨ ਬਤੀਤ ਕਰ ਰਹੇ ਹੈਗੇ ਨੇ। ਅਸੀਂ ਅਗਰ ਧਿਆਨ ਦੇਈਏ ਨਾ, ਗੁਰੂ ਦਾ ਸਿਧਾਂਤ ਕੀ ਸਿਧਾਂਤ ਹੈਗਾ, ਜਿਹੜੇ ਪਹਿਲੇ ਸੰਸਾਰ ਵਿੱਚ ਸੀ ਉਹ ਸੰਸਾਰ ਨੂੰ ਤਿਆਗ ਕਰ ਜਾਂਦੇ ਸੀ, ਜਿਹੜੇ ਉਹਨਾਂ ਨੇ ਦੋ ਫਿਰਕੇ ਬਣਾ ਲਏ ਸੀ, ਜਿਹੜੇ ਸੰਸਾਰੀ ਹਨ ਉਹ ਪਾਰ ਉਤਾਰਾ ਨਹੀਂ ਹੋ ਸਕਦਾ, ਜਿਹੜੇ ਵੈਰਾਗੀ ਹਨ ਕੇਵਲ ਉਹੀ ਉਹ ਪਾਰ ਉਤਾਰਾ ਹੋ ਸਕਦਾ। ਤੇ ਗੁਰੂ ਸਾਹਿਬ ਨੇ ਰਾਜ ਯੋਗ ਦਾ ਸਿਧਾਂਤ ਦਿੱਤਾ ਹੈ। ਰਾਜ ਯੋਗ ਅੱਖਰ ਬੜਾ ਹੀ ਕਮਾਲ ਦਾ ਅੱਖਰ ਹੈਗਾ। ਰਾਜ ਯੋਗ ਤੋਂ ਕੀ ਭਾਵ ਹੈਗਾ, ਰਾਜ ਤੋਂ ਭਾਵ ਹੈ ਰਾਜ, ਰਾਜਾ ਅਸੀਂ ਕਹਿ ਲਈਏ ਨਾ, ਕਿੰਨੀ ਅਮੀਰੀ ਹੈ ਰਾਜੇ ਦੇ ਕੋਲ, ਕਿੰਨੀ ਪ੍ਰਭਤਾ ਹੈ, ਕਿੰਨੀ ਅਥਾਰਟੀ ਹੈ, ਇੰਨੀ ਅਮੀਰੀ ਹੋਏ ਲੇਕਿਨ ਫਿਰ ਵੀ ਜੋਗ ਹੈ, ਫਿਰ ਵੀ ਜੁੜਿਆ ਹੋਇਆ। ਜੋਗੀ ਕੀ ਕਹਿੰਦੇ ਸੀ, ਅਸੀਂ ਤੇ ਇੱਕ ਇੱਕ ਕਿਣਕਾ ਵੀ ਜਿਹੜਾ ਹੈਗਾ ਅਸੀਂ ਨਾਲ ਨਹੀਂ ਰੱਖਣਾ, ਅਸੀਂ ਸੰਸਾਰ ਨੂੰ ਪਰਿਵਾਰ ਨੂੰ ਤਿਆਗ ਦਿੱਤਾ। ਗੁਰੂ ਸਾਹਿਬ ਕਹਿੰਦੇ ਨਾ, ਤੈਨੂੰ ਮੈਂ ਰਾਜ ਯੋਗ ਦਾ ਤਰੀਕਾ ਸਿਖਾਵਾਂ। ਕਿੰਨੇ ਭਾਗ ਅਸੀਂ ਕਹੀਏ, ਕਿੰਨੇ ਭਾਗ ਚੰਗੇ ਹਨ ਜੇ ਸਮਝ ਲਈਏ, ਰਾਜ ਕਰਦੇ ਹੋਏ ਯੋਗ, ਰਾਜ ਯੋਗ ਦਾ ਸਿਧਾਂਤ ਗੁਰੂ ਸਾਹਿਬ ਨੇ ਸਮਝਾ ਦਿੱਤਾ ਸਾਨੂੰ। ਗੁਰੂ ਸਾਹਿਬ ਨੇ ਝੋਲੀ ਵਿੱਚ ਪਾ ਦਿੱਤਾ ਰਾਗ ਯੋਗ, ਨਾ ਸਾਨੂੰ ਪਰਿਵਾਰ ਛੱਡਣ ਦੀ ਲੋੜ, ਨਾ ਸਾਨੂੰ ਬ੍ਰਹਮਚਾਰੀ ਜੀਵਨ ਦੀ ਲੋੜ ਹੈਗੀ ਹੈ, ਨਾ ਸਾਨੂੰ ਧੀਆਂ ਪੁੱਤਰ ਤਿਆਗਣ ਦੀ ਲੋੜ ਹੈ। ਧਨ ਦੌਲਤ ਅਮੀਰੀ ਇੰਨੀ ਹੋਏ, ਮੋਤੀ ਤਾਂ ਮੰਦਰ ਉਸਰੇ, ਰਤਨੀ ਹੋਏ ਜੜਾਓ, ਇੰਨੀ ਅਮੀਰੀ ਹੋਏ ਕਿ ਘਰ ਵਿੱਚ ਰਤਨ ਜੜੇ ਹੋਣ, ਪਰ ਗੁਰੂ ਸਾਹਿਬ ਨਾਲ ਕਹਿ ਦਿੰਦੇ ਮਤ ਦੇਖ ਉੱਲਾ ਵੀਸਰੇ, ਕਿਧਰੇ ਐਸਾ ਨਾ ਹੋ ਜਾਏ ਕਿ ਤੈਨੂੰ ਇਸ ਸੰਸਾਰ ਨੂੰ ਤੱਕ ਕੇ, ਇਸ ਰਾਜ ਨੂੰ ਤੱਕ ਕੇ ਤੇਰਾ ਚਿੱਤ ਨਾ ਆਵੇ, ਨਾ ਹੋ ਕਿਧਰੇ ਇਹ ਨਾ ਹੋ ਜਾਏ ਕਿ ਤੇਰਾ ਨਾਮ ਹੀ ਚਿੱਤ ਵਿੱਚ ਨਾ ਆਵੇ। ਤੇ ਗੁਰੂ ਸਾਹਿਬ ਕਹਿ ਰਹੇ, ਜੋ ਸ਼ਬਦ ਰਾਤੇ ਮਹਾ ਬੈਰਾਗੀ ਸੋ ਸੱਚ ਸ਼ਬਦੇ ਲਾਹਾ ਹੈ। ਕਹਿੰਦੇ ਨੇ ਫਿਰ ਉਹ ਲਾਹਾ ਜਿਹੜਾ ਲੈਂਦੇ ਹੈਗੇ ਨਾ, ਸ਼ਬਦੇ ਸ਼ਬਦ ਦੇ ਰਾਹੀਂ ਸ਼ਬਦ ਦਾ ਲਾਹਾ ਲੈਂਦੇ ਹਨ। ਹੁਣ ਸ਼ਬਦ ਦਾ ਲਾਹਾ ਕੀ ਹੈ? ਸ਼ਬਦ ਦਾ ਲਾਹਾ ਹੈਗਾ ਕਿ ਅੰਧੇਰੇ ਵਿੱਚੋਂ ਨਿਕਲ ਕੇ ਰੋਸ਼ਨੀ ਵਾਲੇ ਜੀਵਨ ਵਿੱਚ ਆ ਗਿਆ। ਸ਼ਬਦ ਦਾ ਲਾਹਾ ਹੈਗਾ ਕਿ ਗਿਆਨ ਵਾਲਾ ਜੀਵਨ ਪ੍ਰਾਪਤ ਹੋ ਗਿਆ। ਦਰ ਦਰ ਤੇ ਅੰਧੇਰੇ ਦੀ ਵਿੱਚ ਠੋਕਰਾਂ ਤੋਂ ਉਪਰਾਮ ਵਾਲਾ ਜੀਵਨ ਹੋ ਗਿਆ। ਦੁਨੀਆ ਭਾਵੇਂ ਕਰਮ ਕਾਂਡੀ ਜੀਵਨ ਕਹਿ ਰਹੀ ਹੈ, ਪਰ ਸਾਰੇ ਸੰਸਾਰ ਦੇ ਕਰਮ ਕਾਂਡਾਂ ਤੋਂ ਨਿਰਲੇਪ ਵਾਲਾ ਜੀਵਨ ਗੁਰੂ ਸਾਹਿਬ ਦੇ ਦਿੱਤਾ। ਗੁਰੂ ਸਾਹਿਬ ਕਹਿ ਰਹੇ ਕਿ ਸ਼ਬਦ ਤੇ ਰਾਹੀਂ ਸੋ ਸੱਚ ਸ਼ਬਦੇ, ਸ਼ਬਦੇ ਦੇ ਨਾਲ ਸੱਚ ਅੱਖਰ ਨਾਲ ਜੁੜਿਆ ਹੈਗਾ, ਜੋ ਸੱਚ ਹੈਗਾ, ਜੋ ਅਟਲ ਹੁਕਮ ਹੈਗਾ, ਉਹਨੂੰ ਬੁੱਝ ਕੇ ਲਾਹਾ ਹੈ, ਉਹ ਆਨੰਦ ਵਾਲਾ ਜੀਵਨ ਬਤੀਤ ਕਰਦੇ ਹਨ। ਆਨੰਦ ਕਿਉਂ ਵਾਲਾ ਜੀਵਨ ਕਿਉਂ ਬਤੀਤ ਕਰ ਰਹੇ ਹਨ? ਕਿਉਂਕਿ ਹੁਣ ਉਹ ਘੋਰ ਅੰਧਾਰੇ ਵਿੱਚ ਨਹੀਂ ਹੈਗੇ, ਅੰਧਾਰੇ ਵਿੱਚੋਂ ਨਿਕਲ ਆਏ ਹੈਗੇ, ਹੁਣ ਉਹਨਾਂ ਨੂੰ ਸੱਚ ਪ੍ਰਤੱਖ ਨਜ਼ਰ ਆ ਰਿਹਾ, ਭੁਲੇਖੇ ਵਿੱਚ ਨਹੀਂ ਪੈ ਰਹੇ। ਕਿਹੜੀ ਬਾਣੀ ਪੜੀਏ, ਕਿਹੜੀ ਨਾ ਪੜੀਏ, ਕਿਹੜਾ ਕੰਮ ਕਰੀਏ, ਕਿਹੜਾ ਨਾ ਕਰੀਏ ਪੜੀਏ, ਹੁਣ ਉਸ ਤੋਂ ਉਪਰਾਮ ਉੱਠ ਗਏ ਹੈਗੇ, ਹੁਣ ਆਨੰਦ ਵਾਲਾ ਜੀਵਨ ਬਣ ਗਿਆ ਹੈਗਾ। ਜੀ ਅਰਵਿੰਦਰ ਜੀ, ਅਸੀਂ ਜਦੋਂ ਕੱਲ ਇਸ ਵਾਲੇ ਸੋਹਿਲੇ ਦੇ ਪਾਠ ਸੋਹਲੇ ਦੇ ਜਿਹੜੇ ਕੀਤਾ ਸੀ, ਜਿਹੜਾ ਸ਼ੁਰੂ ਕੀਤਾ ਸੀ, ਉਹਦੇ ਵੀ ਪਹਿਲੀ ਪੰਕਤੀ ਚ ਕਹਿੰਦੇ ਨੇ, ਸਤਿਗੁਰੂ ਸੇਵਨ ਸੇਵਡ ਭਾਗੀ, ਅਨਦਿਨ ਸਾਚ ਨਾਮ ਲਿਵ ਲਾਗੀ। ਵੀ ਸਤਿਗੁਰੂ ਦੀ ਜੋ ਸੇਵਾ ਕਰਦੇ, ਅੱਜ ਵੀ ਚੱਲਦਾ ਪਿਆ ਨਾ, ਕਹਿੰਦੇ ਬਿਨ ਸਤਿਗੁਰੂ ਸੇਵੇ ਹੋਰ ਅੰਧਾਰਾ। ਉਹ ਜਿਹਨੇ ਗੁਰੂ ਦੇ ਬਾਣੀ ਦੀ ਵਿਚਾਰ ਨਹੀਂ ਕੀਤੀ, ਕਹਿੰਦੇ ਸਤਿਗੁਰੂ ਸੇਵੈ ਲੱਗਿਆ ਕੱਢ ਰਤਨ ਦੇਵੈ ਪ੍ਰਗਾਸ, ਉਹ ਤੈਨੂੰ ਨਾਮ ਦਾ ਚਾਨਣ ਕਰ ਦੇਗਾ। ਕਹਿੰਦੇ ਗੁਰਦਾਤਾ ਗੁਰਦੇਵੈ ਨਾਉ, ਗੁਰੂ ਤੈਨੂੰ ਰੱਬੀ ਹੁਕਮਾਂ ਦੀ ਸੋਝੀ ਪਾ ਦੇਗਾ। ਤੇ ਜਿਨ੍ਹਾਂ ਨੇ ਬਾਣੀ ਦੀ ਵਿਚਾਰ ਨਹੀਂ ਕੀਤੀ, ਉਹ ਅਸੀਂ ਅਟਕੇ ਪਏ ਹਾਂ। ਉਦੋਂ ਕੋਈ ਕਈ ਸ਼ਬਦ ਨੇ, ਕੱਲ ਭੁਪਿੰਦਰ ਵੀਰ ਜੀ ਵੀ ਕਹਿ ਰਹੇ ਸਨ ਵੀ ਉਹ ਦੇ ਸੀਮਿੰਗਲੀ ਆਰ ਐਡਰੈਸ ਟੂ ਦੀ ਮੇਲ ਜੈਂਡਰ, ਉਹਨੂੰ ਫਰੀਦਾ ਸਿਰ ਪਲਿਆ, ਦਾੜੀ ਪੱਲੀ, ਮੁੱਛਾਂ ਵੀ ਪੱਲੀਆਂ, ਰੇਮਨ ਗਹਿਲੇ ਬਾਵਲੇ, ਮਾਨੇ ਕਿਆ ਰਲੀਆਂ। ਹੁਣ ਜੇ ਅਸੀਂ ਕਈ ਅੰਦਰ ਜਨਾਨੀਆਂ ਦੀ ਗੱਲ ਨਹੀਂ ਕੀਤੀ ਗਈ, ਯੂ ਹੈਵ ਟੂ ਰੀਡ ਬਿਟਵੀਨ ਲਾਈਨਸ। ਉੱਥੇ ਗੱਲ ਚਲਦੀ ਪਈ ਅੱਗੋਂ ਨੇੜਾ ਆਇਆ ਪਿੱਛਾ ਰਹਿਆ ਦੂਰ, ਉੱਥੇ ਜਿਹੜੀ ਗੱਲ ਚਲਦੀ ਪਈ ਨਾ, ਸਿਰ ਪਲਿਆ ਦਾੜੀ ਪੱਲੀ, ਪਲ ਗਈ ਬਹੁਤ ਚਿੱਟੀ ਹੋਣੀ ਸ਼ੁਰੂ ਹੋ ਗਈ, ਸਿਰ ਪਲਿਆ ਦਾੜੀ ਪੱਲੀ ਮੁੱਛਾਂ ਵੀ ਪੱਲੀਆਂ, ਉਹ ਮੇਰਾ ਸਿਰ ਦੇ ਵਾਲ ਚਿੱਟੇ ਹੋਣੇ ਚਾਲੂ ਹੋ ਗਏ, ਦਾੜੀ ਚਿੱਟੀ ਹੋਣੀ ਸ਼ੁਰੂ ਹੋ ਗਈ, ਮੁੱਛਾਂ ਜਿਹੜੀਆਂ ਚਿੱਟਾਂ ਚਿੱਟੀਆਂ ਹੋ ਗਈਆਂ, ਸਿਰ ਪੜਿਆ ਦਾੜੀ ਪੱਲੀ ਮੁੱਛਾਂ ਵੀ ਪੱਲੀਆਂ, ਰੇ ਮਨ ਗਹਿਲੇ ਬਾਵਲੇ, ਮਾਨੇ ਕਿਆ ਰਲੀਆਂ। ਹੁਣ ਜੇ ਅਸੀਂ ਵਿਚਾਰ ਨਾ ਕਰੀਏ, ਜੇ ਕੋਈ ਫੀਮੇਲ ਜੈਂਡਰ ਦਾ ਕਹੇਗਾ ਕਿ ਬਈ ਇਹ ਫਿਰ ਸਾਡੇ ਤੇ ਢੁਕਦੀ ਨੀ ਪੰਕਤੀ, ਨਹੀਂ। ਗੁਰੂ ਜਿਹੜਾ ਕਹਿੰਦਾ ਪੈਂਦਾ, ਕਹਿੰਦਾ ਗੁਰੂ ਦੀ ਸੇਵਾ ਹੈ ਹੀ ਕੀ? ਗੁਰੂ ਦੀ ਸੇਵਾ ਬਾਣੀ ਦੀ ਵਿਚਾਰ ਹੀ ਹੈ। ਕਹਿੰਦਾ ਬਿਨ ਸਤਿਗੁਰ ਸੇਵੇ ਘੋਰ ਅੰਧਾਰਾ, ਉਹ ਤੈਨੂੰ ਸਿਧਾਂਤਾਂ ਦੀ ਸਮਝ ਨਹੀਂ ਆਏਗੀ। ਜਦ ਤੱਕ ਤੂੰ ਬਾਣੀ ਨੂੰ ਪੜ੍ਹਨਾ ਵਿਚਾਰਨਾ
ਕਈ ਉਹ ਕਹਿੰਦੇ ਮੰਥਨ ਕਰਨਾ ਵੀ ਜਿਹੜਾ ਵੀ ਉਹ ਬਾਣੀ ਨੂੰ ਮਥਨਾ ਜਿਹੜਾ ਹੈ ਨਾ ਉਹ ਇੱਕ ਹੋਰ ਪੰਕਤੀ ਆਉਂਦੇ ਕਹਿੰਦੇ ਨੇ ਬਿਨ ਸ਼ਬਦੇ ਅੰਤਰ ਆਨੇਰਾ ਨਾ ਵਸਤ ਲਹਿ ਨਾ ਚੁੱਕੇ ਫੇਰਾ ਗੁਰੂ ਦੇ ਸ਼ਬਦ ਤੋਂ ਬਿਨਾਂ ਤੇਰੇ ਅੰਦਰ ਅਗਿਆਨਤਾ ਦਾ ਅੰਧੇਰਾ ਹਮੇਸ਼ਾ ਤੂੰ ਸਮਝੇਗਾ ਕਿ ਬਈ ਅਖੰਡ ਪਾਠ ਰਖਾਣਾ ਅੱਛਾ ਉਹ ਸਾਰੀ ਦੁਨੀਆ ਕਰੀ ਜਾਂਦੀ ਸਿੱਖ ਜਗਤ ਆਈ ਨੋਟ ਟਕਿੰਗ ਅਬਾਊਟ ਸਾਰੀ ਦੁਨੀਆ ਮੈਂ ਸਿੱਖ ਜਗਤ ਦੀ ਗੱਲ ਪਿਆ ਕਰਦਾ ਮੈਂ ਸਿੱਖ ਜਗਤ ਵਿੱਚ ਘਰ ਕਿਸੇ ਦੀ ਡੈਥ ਹੋ ਜਾਵੇ ਅਖੰਡ ਪਾਠ ਬੱਚੇ ਦਾ ਵਿਆਹ ਹੈ ਅਖੰਡ ਪਾਠ ਸਾਡੀ ਨਿੱਤ ਦੀ ਕਿਰਿਆ ਉਹ ਕਿਉਂ ਕਹਿੰਦਾ ਵੀ ਬਿਨ ਸ਼ਬਦ ਤੇਰੇ ਅੰਦਰ ਉਹ ਗੁਰਬਾਣੀ ਕਹਿੰਦਾ ਗੁਰਬਾਣੀ ਇਸ ਜਗ ਮੇਂ ਚਾਨਣ ਗੁਰਬਾਣੀ ਦੀ ਰੋਸ਼ਨੀ ਵਿੱਚ ਅਸੀਂ ਜ਼ਿੰਦਗੀ ਦੇ ਸਾਰੇ ਕੰਮ ਕਰਨੇ ਸਨ ਕਹਿੰਦਾ ਲੇਕਿਨ ਬਿਨ ਸਤਿਗੁਰ ਸੇਵੇ ਘੋਰ ਅੰਧਾਰਾ ਗੁਰੂ ਤੋਂ ਬਿਨਾਂ ਇਹਨਾਂ ਨੇ ਕਹਿੰਦੇ ਗੁਰ ਬਿਨ ਘੋਰ ਅੰਧਾਰ ਗੁਰੂ ਬਿਨ ਸਮਝ ਨਾ ਆਵੇ ਗੁਰ ਬਿਨ ਸੁਰਤ ਨਾ ਸਿੱਧ ਗੁਰੂ ਬਿਨ ਮੁਕਤ ਨਾ ਪਾਵੇ ਗੁਰ ਬਿਨ ਘੋਰ ਅੰਧਾਰ ਉਹ ਜਿਹੜੇ ਸਾਡੇ ਕਰਮ ਨੇ ਨਾ ਉਹ ਅਗਿਆਨਤਾ ਦੇ ਅੰਧੇਰੇ ਵਿੱਚ ਕੀਤੇ ਹੋਏ ਕਰਮ ਨੇ ਅਸੀਂ ਸਮਝ ਲਿੱਤਾ ਵੀ ਜਿਹੜਾ ਅਖੰਡ ਪਾਠ ਰਖਾਇਆ ਹੈ ਉੱਥੇ ਮੱਧ ਤੇ ਅਸੀਂ ਚਲੇ ਜਾਵਾਂਗੇ ਉੱਥੇ ਰਾਤ ਨੂੰ ਪਾਠੀ ਨੇ ਉਹਨਾਂ ਵਾਸਤੇ ਦੁੱਧ ਲੈ ਕੇ ਚਲੇ ਜਾਵਾਂਗੇ ਮੱਧ ਦੀ ਅਰਦਾਸ ਤੇ ਪਹੁੰਚ ਜਾਵਾਂਗੇ ਅਸੀਂ ਸਮਝਦੇ ਪਿਆ ਕਿ ਕੋਈ ਧਾਰਮਿਕ ਕਿਰਿਆ ਅਸੀਂ ਕਰ ਦਿੱਤੀ ਹਾਲਾਂਕਿ ਅੰਦਰ ਧਰਮ ਹੈ ਨੀ ਸਾਨੂੰ ਕੀ ਮਿਲਿਆ ਅਸੀਂ ਨਾ ਅਸੀਂ ਉੱਥੇ ਸ਼ਾਇਦ ਵੱਧ ਤੋਂ ਵੱਧ ਕੋਈ ਜਪਜੀ ਸਾਹਿਬ ਦਾ ਪਾਠ ਸੁਣ ਕੇ ਤੇ ਉੱਠ ਕੇ ਆ ਜਾਂਦਾ ਪਿਆ ਤੇ ਸਾਨੂੰ ਮਿਲਿਆ ਕੀ ਉੱਥੋਂ ਜਿਹੜਾ ਗੁਰੂ ਬੋਲਦਾ ਪਿਆ ਸੀ ਹੋਰ ਇਸ ਤੋਂ ਅੱਗੇ ਜਾ ਕੇ 51 ਪਾਠ ਜਿਹੜਾ ਨੇ ਸਾਡੀ ਵੱਡੀਆਂ ਸੰਸਥਾਵਾਂ ਉਹ ਰਖਾਉਂਦੀਆਂ ਪਈ ਨੇ ਵੀ ਇੱਕੋ ਜਗ੍ਹਾ ਤੇ ਇੱਕੋ ਜਿਹਾ ਪਾਠ ਟੀਚਰ ਇੱਕੋ ਨਾਲ ਬੋਲੀ ਜਾਂਦਾ ਪਿਆ ਸੁਣਨ ਲੱਗੀ ਕੋਈ ਹੈ ਹੀ ਨੀ ਰਿਵਰਸ ਤੇ ਅੱਛਾ ਸੀ ਕਿ ਇੱਕ ਟੀਚਰ ਬੋਲਦੀ ਤਾਂ ਕਿ 50 ਬੱਚਾ ਬੈਠ ਕੇ ਸੁਣਦਾ ਹੁੰਦਾ ਇਹ ਗੱਲ ਤੇ ਬਹੁਤ ਚੰਗੀ ਸੀ ਲੇਕਿਨ 50 ਗੁਰੂ ਬੋਲੀ ਜਾਂਦਾ ਪਿਆ ਤੇ ਸਾਹਮਣੇ ਸੁਣਨ ਵਾਲਾ ਕੋਈ ਨੀ ਲੇਕਿਨ ਬਿਨ ਸ਼ਬਦ ਦੇ ਅੰਤਰ ਹਨੇਰਾ ਕਿਉਂਕਿ ਗੁਰੂ ਕੋਲੋਂ ਜੀਵਨ ਦੀ ਅਗਵਾਈ ਨਹੀਂ ਲਿੱਤੀ ਵੀ ਉਹ ਜਿਹੜਾ ਬਿਨ ਸਤਿਗੁਰੂ ਸੇਵੇ ਬਿਨ ਸਤਿਗੁਰੂ ਸੇਵੇ ਘੋਰ ਅੰਧਾਰਾ ਕਹਿੰਦੇ ਬਿਨ ਸ਼ਬਦ ਕੋਈ ਨਾ ਪਾਵੇ ਪਾਰਾ ਸ਼ਬਦ ਤੋਂ ਬਿਨਾਂ ਸ਼ਬਦ ਦੀ ਅਗਵਾਈ ਤੋਂ ਬਿਨਾਂ ਇੱਕ ਉਹ ਜਿਹੜਾ ਸਿੱਧ ਗੋਸ਼ਟ ਵਾਲੀ ਜਿਹੜੀ ਬਾਣੀ ਉਹਦਾ ਹਿੱਸਾ ਸੀ ਜਿਹਦੇ ਅੰਦਰ ਜਿਹੜੇ ਯੋਗੀ ਨੇ ਉਹ ਗੁਰੂ ਸਾਹਿਬ ਨੂੰ ਸਵਾਲ ਕਰਦੇ ਪਏ ਨੇ ਕਹਿੰਦੇ ਨੇ ਦੁਨੀਆ ਸਾਗਰ ਦੁੱਤਰ ਕਹੀ ਹੈ ਦੁੱਤਰ ਤੋਂ ਭਾਓ ਜਿਹਨੂੰ ਸਾਗਰ ਤੋਂ ਸਮੁੰਦਰ ਸਾਰੇ ਸਮਝਣੇ ਦੁੱਤਰ ਜਿਸਨੂੰ ਤਰਨਾ ਔਖਾ ਹੋਵੇ ਤੇ ਜਿਹੜੇ ਯੋਗੀ ਨੇ ਉਹ ਗੁਰੂ ਸਾਹਿਬ ਨੂੰ ਸਵਾਲ ਕਰਦੇ ਪਏ ਨੇ ਕਹਿੰਦੇ ਦੁਨੀਆ ਸਾਗਰ ਦੁੱਤਰ ਕਹੀ ਹੈ ਦੁਨੀਆ ਨੂੰ ਔਖਾ ਤਰਿਆ ਜਾਣ ਵਾਲਾ ਸੰਸਾਰ ਕਿਹਾ ਜਾਂਦਾ ਹੈ ਕਿਵ ਕਰ ਪਾਈਏ ਪਾਰੋ ਫਿਰ ਇਹਨੂੰ ਪਾਰ ਕਿਵੇਂ ਕੀਤਾ ਜਾਏ ਇੱਥੇ ਗੱਲ ਜਾਂਦਾ ਵੀ ਨਾ ਪਾਵੇ ਪਾਰੋ ਪਾਰਾ ਕਹਿੰਦੇ ਦੁਨੀਆ ਸਾਗਰ ਦੁੱਤਰ ਕਹੀਏ ਕਿਵ ਕਰ ਪਾਈਏ ਪਾਰੋ ਚਰਪਟ ਬੋਲੇ ਅਵਧੂ ਨਾਨਕ ਦੇ ਸੱਚਾ ਵਿਚਾਰੋ ਫਿਰ ਜਿਹੜਾ ਗੁਰੂ ਸਾਹਿਬ ਦਾ ਜਿਹੜਾ ਗੁਰੂ ਸਾਹਿਬ ਜਿਹੜਾ ਜਵਾਬ ਦਿੰਦੇ ਪਏ ਨਾ ਉਹ ਕਹਿੰਦੇ ਨੇ ਜੈਸੇ ਜਲਮੇ ਕਮਲ ਨਿਰਾਲਮ ਮੁਰਗਾਈ ਨਹਿਸਾਨੇ ਸੁਰਤ ਸ਼ਬਦ ਭਾਉ ਸਾਗਰ ਤਰੀਏ ਨਾਨਕ ਸਾਚ ਵਖਾਣੇ ਗੁਰੂ ਦੇ ਸ਼ਬਦ ਨੂੰ ਆਪਣੀ ਸੁਰਤ ਵਿੱਚ ਟਿਕਾ ਲੈ ਗੁਰੂ ਦੀ ਦਿੱਤੀ ਹੋਈ ਜੀਵਨ ਦੀ ਅਗਵਾਈ ਨੂੰ ਆਪਣੇ ਜੀਵਨ ਦੀ ਅਗਵਾਈ ਬਣਾ ਲੈ ਕਹਿੰਦੇ ਬਿਨ ਸ਼ਬਦੇ ਉਹ ਤੇ ਕਹਿੰਦੇ ਵੀ ਉਹ ਸ਼ਬਦ ਨੂੰ ਆਪਣੀ ਸੁਰਤ ਵਿੱਚ ਟਿਕਾ ਲੈ ਇੱਥੇ ਵੀ ਕਹਿੰਦੇ ਵੀ ਬਿਨ ਸ਼ਬਦੇ ਕੋਈ ਨਾ ਜੇ ਤੂੰ ਸਮਝ ਨਾ ਪਿਆ ਕਹਿੰਦੇ ਮਨਮੁਖ ਭਗਤ ਕਰੇ ਬਿਨ ਸਤਿਗੁਰੂ ਭਗਤ ਨਾ ਹੋਈ ਰਾਮ ਜੇ ਤੂੰ ਗੁਰੂ ਨੂੰ ਪਿੱਛੇ ਬਿਨਾਂ ਤੀਰਥਾਂ ਤੇ ਜਾਈ ਜਾਂਦੇ ਪਿਆ ਸੀ ਵੀ ਉਹ ਇਤਨੀਆਂ ਪੰਕਤੀਆਂ ਮਿਲ ਜਾਣਗੀਆਂ ਜਿੱਥੇ ਤੀਰਥ ਦਾ ਖੰਡਨ ਹੁੰਦਾ ਪਿਆ ਤੇ ਅਸੀਂ ਫਿਰ ਵੀ ਤੀਰਥਾਂ ਤੇ ਜਾਈ ਜਾਂਦੇ ਪਿਆ ਇਸ ਤੀਰਥ ਸਮਝ ਕੇ ਜਾਈ ਜਾ ਰਹੇ ਹਾਂ ਕਹਿੰਦੇ ਬਿਨ ਸ਼ਬਦ ਕੋਈ ਨਾ ਪਾਵੇ ਪਾਰਾ ਕਹਿੰਦੇ ਜੋ ਸ਼ਬਦ ਰਤੇ ਮਹਾਂ ਬੈਰਾਗੀ ਬੈਰਾਗੀ ਮਤਲਬ ਜਿਹੜਾ ਫਿਰਕਾ ਹੈ ਨਾ ਉਹ ਉਹਨਾਂ ਦਾ ਜਿਵੇਂ ਸਰਬੀਰ ਜੀ ਕਹਿੰਦੇ ਉਹ ਸਭ ਕੁਛ ਛੱਡ ਦਿੰਦੇ ਨੇ ਉਹ ਆਪਣਾ ਘਰਬਾਰ ਛੱਡ ਦਿੰਦੇ ਨੇ ਕਾਰੋਬਾਰ ਛੱਡ ਦਿੰਦੇ ਨੇ ਵੋਟੀ ਬੱਚਾ ਛੱਡ ਦਿੱਤਾ ਉਹ ਤਿਆਗੀ ਬਣ ਕੇ ਨਾ ਉਹ ਫਿਰ ਉਹ ਥਾਵਾਂ ਥਾਵਾਂ ਤੇ ਭਟਕਦੇ ਨੇ ਉਹ ਬੈਰਾਗੀ ਲੇਕਿਨ ਜਿਹੜਾ ਗੁਰਮਤਿ ਦਾ ਸਿਧਾਂਤ ਕੀ ਹੈ ਕਹਿੰਦੇ ਦੇਸ਼ ਛੋੜ ਪਰਦੇਸੇ ਧਾਇਆ ਪੰਚ ਚੰਡਾਲ ਨਾਲੇ ਲੈ ਆਇਆ ਤੂੰ ਕੀਤਾ ਕੀ ਆਪਣਾ ਦੇਸ਼ ਛੱਡ ਦਿੱਤਾ ਪਰਾਏ ਦੇਸ਼ ਚਲੇ ਗਿਆ ਦੇਸ਼ ਛੋੜ ਪਰਦੇਸੇ ਧਾਇਆ ਕਹਿੰਦਾ ਲੇਕਿਨ ਛੱਡਣ ਵਾਲੀ ਚੀਜ਼ ਤੇ ਛੱਡੀ ਨਹੀਂ ਕਹਿੰਦਾ ਪੰਚ ਚੰਡਾਲ ਕਾਮ ਕ੍ਰੋਧ ਲੋਭ ਮੋਹ ਹੰਕਾਰ ਕਹਿੰਦਾ ਪੰਚ ਚੰਡਾਲ ਨਾਲੇ ਲੈ ਆਇਆ ਉਹ ਦੇਸ਼ ਛੱਡਣ ਦੀ ਲੋੜ ਨਹੀਂ ਸੀ ਫਿਰ ਦੂਜਾ ਕਹਿੰਦਾ ਬੰਨਤਾ ਛੋੜ ਵੱਧ ਨਦਰ ਪਰ ਨਾਰੀ ਆਪਣੀ ਵੋਟੀ ਛੱਡ ਦਿੱਤੀ ਮੈਂ ਜੀ ਗ੍ਰਸਤ ਦਾ ਤਿਆਗ ਕਰ ਦਿੱਤਾ ਬੰਨਤਾ ਛੋੜ ਵੱਧ ਨਦਰ ਪਰ ਨਾਰੀ ਫਿਰ ਪਰਾਈ ਜਨਾਨੀ ਨੂੰ ਮਾੜੀ ਨਜ਼ਰ ਨਾਲ ਦੇਖਣਾ ਕਹਿੰਦਾ ਵੇਸ ਨਾ ਪਾਈਏ ਮਹਾਂ ਦੁਖਿਆਰੀ ਇਹ ਬੈਰਾਗੀਆਂ ਵਾਲੀ ਵੇਸ ਤੁਸਾ ਧਾਰਨ ਕਰਨ ਦੇ ਨਾਲ ਰੱਬ ਨੇ ਜੇ ਬੈਰਾਗੀਆਂ ਦੀ ਕਿਉਂ ਜੇ ਅਸੀਂ ਕਹਿ ਲਈਏ ਵੀ ਸਾਡੀ ਵੀ ਕੋਈ ਧਾਰਮਿਕ ਵੇਸ ਭੂਸਾ ਹੈ ਤੇ ਉਸ ਵੇਸ ਭੂਸਾ ਦੇ ਨਾਲ ਰੱਬ ਕੁਛ ਨਹੀਂ ਹੁੰਦਾ ਅਸੀਂ ਜੇ ਕਹਿ ਲਈਏ ਵੀ ਸਾਡਾ ਕੋਈ ਚੋਲਾ ਹੈ ਜਾਂ ਸਾਡਾ ਕੋਈ ਪਾਣਾ ਹੈ ਗੁਰਮਤ ਇਹਦੀ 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 ਉਹ ਕਹਿੰਦਾ ਵੀ ਬਾਹਰ ਭੇਖ ਨਾ ਕਾਹੂ ਪੀ
ਉਹਨੇ ਸਭ ਕੁਝ ਜਾਣੇ ਆਤਮ ਕੀ ਰਹਿਤ ਰੱਬ ਜੋ ਦੇਖਦਾ ਪਿਆ ਨਾ ਤੇਰੇ ਅੰਦਰ ਕੀ ਹੈ ਉਹ ਜਿਹੜੇ ਬੈਰਾਗੀ ਨੇ ਉਹ ਕਹਿੰਦਾ ਵੀ ਬੋਲੇ ਨਾਹੀਂ ਕਈ ਮੋਨੀ ਹੋ ਜਾਂਦੇ ਨੇ ਕਹਿੰਦੇ ਬੋਲੇ ਨਾਹੀਂ ਹੋਏ ਬੈਠਾ ਮੋਨੀ ਅੰਤਰ ਕਲਪ ਭਵਾਈਏ ਜੂਨੀ ਉਹ ਗੁਰੂ ਕਹਿੰਦੇ ਵੀ ਇਹ ਵਾਲਾ ਬੈਰਾਗ ਗੁਰੂ ਨਹੀਂ ਮੰਨਦਾ ਕਹਿੰਦੇ ਜੋ ਸ਼ਬਦ ਰਤੇ ਮਹਾਬੈਰਾਗੀ ਜਿਨ੍ਹਾਂ ਨੇ ਮਾਇਆ ਦੇ ਮੋਹ ਦਾ ਤਿਆਗ ਕਰ ਦਿੱਤਾ ਜਿਨ੍ਹਾਂ ਨੇ ਜੀਵਨ ਵਿੱਚੋਂ ਵਿਕਾਰਾਂ ਦਾ ਤਿਆਗ ਕਰ ਦਿੱਤਾ ਜਿਨ੍ਹਾਂ ਦੇ ਜੀਵਨ ਵਿੱਚੋਂ ਭਰਮ ਦਾ ਤਿਆਗ ਕਰ ਦਿੱਤਾ ਜਿਨ੍ਹਾਂ ਦੇ ਜਿਹਨਾਂ ਜਨਮ ਜੀਵਨ ਵਿੱਚੋਂ ਡਰ ਦਾ ਤਿਆਗ ਕਰ ਦਿੱਤਾ ਨਾ ਗੁਰੂ ਉਹਨਾਂ ਨੂੰ ਸੱਚਾ ਬੈਰਾਗੀ ਕਹਿੰਦਾ ਪਿਆ ਗੁਰਮੁਖ ਦੇ ਟਰਮਸ ਜਿਹੜੇ ਨੇ ਨਾ ਗੁਰਮੁਖ ਟਰਮਸ ਉਹ ਹੀ ਲੈਂਦੀ ਪਈ ਹੈ ਬੈਰਾਗੀ ਕਹਿੰਦਾ ਜੇ ਪੰਡਿਤ ਹੈ ਕਹਿੰਦਾ ਕੋਈ ਗੱਲ ਨੀ ਪੰਡਿਤ ਅਖਵਾ ਮੈਨੂੰ ਕੋਈ ਪ੍ਰੋਬਲਮ ਕਹਿੰਦਾ ਸੋ ਪੰਡਿਤ ਜੋ ਮਨ ਪ੍ਰਬੋਧੇ ਕਹੋ ਕਬੀਰ ਜੋ ਬ੍ਰਹਮ ਵਿਚਾਰੇ ਸੋ ਬ੍ਰਾਹਮਣ ਕਹੀਅਤ ਹੈ ਹਮਾਰੇ ਤੂੰ ਬ੍ਰਹਮਣ ਅਖਵਾਉਣਾ ਚਾਹੁੰਦਾ ਕਹਿੰਦੇ ਕਿ ਸਾਡੇ ਉਸ ਬ੍ਰਾਹਮਣ ਕੌਣ ਹੈ ਕਹਿੰਦਾ ਕਹੋ ਕਬੀਰ ਜੋ ਬ੍ਰਹਮ ਵਿਚਾਰੇ ਸੋ ਬ੍ਰਾਹਮਣ ਕਹੀਅਤ ਹੈ ਹਮਾਰੇ ਮੁਸਲਮਾਨ ਮੋਮ ਦਿਲ ਹੋਵੇ ਗੁਰੂ ਆਪਣੇ ਡੈਫੀਨੇਸ਼ਨ ਨਾਲ ਦੇਈ ਜਾਂਦਾ ਪਿਆ ਕਹਿੰਦੇ ਜੋ ਸ਼ਬਦ ਰਤੇ ਮਹਾਬੈਰਾਗੀ ਕਹਿੰਦੇ ਸੋ ਸੱਚ ਸ਼ਬਦੇ ਲਾਹਾ ਹੈ ਉਹ ਸ਼ਬਦ ਦਾ ਅਸਲੀ ਲਾਹਾ ਜਿਹੜੇ ਗੁਰੂ ਦੇ ਗਿਆਨ ਦੇ ਚਾਨਣ ਵਿੱਚ ਕੰਮ ਕਰਦੇ ਨੇ ਨਾ ਜੋ ਬਾਣੀ ਦੀ ਵਿਚਾਰ ਕਰਦੇ ਨੇ ਉਹ ਸੱਚੇ ਸ਼ਬਦ ਦਾ ਲਾਹਾ ਉਹਦਾ ਬੈਨੀਫਿਟ ਉਹਦਾ ਪ੍ਰੋਫਿਟ ਆਪਣੀ ਜ਼ਿੰਦਗੀ ਵਿੱਚ ਖੱਟ ਲੈਂਦੇ ਨੇ ਹਾਂਜੀ ਵੀ ਜੀ ਵੀ ਜੀ ਬੜੇ ਅੱਛੇ ਐਗਜ਼ਾਮਪਲ ਦੇ ਕੇ ਆਪ ਜੀ ਨੇ ਸਮਝਾਉਣਾ ਕੀਤਾ ਵੀ ਜੀ ਜੀ ਭੁਪਿੰਦਰ ਵੀ ਜੀ ਅਗਰ ਆਪ ਜੀ ਸੁਣ ਰਹੇ ਹੋ ਤੇ ਵਿਚਾਰ ਆਰੰਭ ਕਰ ਦੋ ਵੀਜੀ ਉਹਨਾਂ ਨੇ ਕਿਹਾ ਸੀ ਤਿਆਰ ਹੋ ਰਹੇ ਨੇ ਸ਼ਾਇਦ ਸਮਾਂ ਲੱਗੇਗਾ ਸੁਖਵਿੰਦਰ ਵੀਜੀ ਕਰ ਦੇ ਸੁਖਵਿੰਦਰ ਵੀਜੀ ਆਪ ਜੀ ਵਿਚਾਰ ਦੇ ਦੋ ਵੀਜੀ ਇੱਕ ਗੱਲ ਪੁੱਛਣੀ ਸੀ ਕਿ ਹਰਵਿੰਦਰ ਵੀਜੀ ਪੜ੍ਹ ਰਹੇ ਸਨ ਜੋ ਸ਼ਬਦ ਰਤੇ ਇੱਥੇ ਅਸੀਂ ਰਤੇ ਪੜ੍ਹਨਾ ਹੈ ਜਾਂ ਰਾਤੇ ਪੜ੍ਹਨਾ ਹੈ ਉਹ ਥੋੜਾ ਜਿਹਾ ਰਾਤੇ ਮੇਰੀ ਗਲਤੀ ਵੀਜੀ ਯਾ ਵੀਜੀ ਹੈ ਤੇ ਕਲੀਅਰ ਕੱਟ ਸ਼ਬਦ ਰਾਤੇ ਹੈ ਯਾ ਕਿਉਂਕਿ ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ ਰਾਤੇ ਔਰ ਰਤੇ ਵਿੱਚ ਫਰਕ ਵੀ ਬਹੁਤ ਹੈਗਾ ਅੰਤਰ ਅਰਥਾਂ ਵਿੱਚ ਕੋਈ ਬਹੁਤਾ ਫਰਕ ਨਹੀਂ ਹੈਗਾ ਪਹਿਲੀ ਤੁਕ ਵਿਚ ਸਤਿਗੁਰ ਜੀ ਆਖ ਰਹੇ ਨੇ ਕਿ ਬਿਨ ਸਤਿਗੁਰ ਸੇਵੇ ਘੋਰ ਅੰਧਾਰਾ ਤੇ ਇਸ ਦੇ ਅਖੀਰਲੇ ਬੰਦ ਦੇ ਵਿੱਚ ਜਿਹੜੀ ਪਹਿਲੀ ਤੁਕ ਹੈ ਉਹ ਹੈਗੀ ਹੈ ਜੋ ਸ਼ਬਦ ਰਾਤੇ ਇਹ ਅਸੀਂ ਪਹਿਲੀ ਜਿਹੜਾ ਉੱਪਰਲੀ ਤੁਕ ਹੈ ਬਿਨ ਸਤਿਗੁਰ ਸੇਵੇ ਨੂੰ ਤੇ ਜੋ ਸ਼ਬਦ ਰਾਤੇ ਨੂੰ ਅਸੀਂ ਦੋਨਾਂ ਨੂੰ ਧਿਆਨ ਵਿੱਚ ਰੱਖ ਕੇ ਆਪਾਂ ਵਿਚਾਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਦੇਖਣਾ ਬਿਨ ਸਤਿਗੁਰ ਸੇਵੇ ਇੱਕ ਅਵਸਥਾ ਸਤਿਗੁਰੂ ਜੀ ਇਹ ਬਿਆਨ ਕਰ ਰਹੇ ਨੇ ਇਸ ਬੰਦ ਦੇ ਵਿੱਚ ਵੀ ਇੱਕ ਤਾਂ ਉਹ ਮਨ ਹੈ ਜਿਹੜਾ ਸਤਿਗੁਰੂ ਜੀ ਨੂੰ ਨਹੀਂ ਸੇਵ ਰਿਹਾ ਸਤਿਗੁਰੂ ਦੀ ਸ਼ਰਨ ਵਿੱਚ ਨਹੀਂ ਆਇਆ ਤੇ ਸਤਿਗੁਰੂ ਜੀ ਤੋਂ ਗਿਆਨ ਨਹੀਂ ਲੈ ਰਿਹਾ ਜਿਸ ਨੂੰ ਅਗਲੀ ਤੁਕ ਵਿੱਚ ਕਹਿ ਰਹੇ ਨੇ ਬਿਨ ਸ਼ਬਦ ਹੈ ਬਿਨ ਸਤਿਗੁਰੂ ਸੇਵੇ ਸਤਿਗੁਰੂ ਦੀ ਸ਼ਰਨ ਵਿੱਚ ਨਹੀਂ ਆ ਰਿਹਾ ਤੇ ਉਹਦੇ ਨਾਲ ਉਸਦਾ ਕੀ ਹੋ ਗਿਆ ਉਸਨੂੰ ਫਲ ਕੀ ਮਿਲਿਆ ਕਿਉਂਕਿ ਨੀਚੇ ਵਾਲੇ ਬੰਦ ਦੇ ਨੀਚੇ ਵਾਲੀ ਤੁਕ ਵਿੱਚ ਆ ਰਿਹਾ ਸੋ ਸੱਚ ਸ਼ਬਦੇ ਲਾਹਾ ਹੈ ਇੱਥੇ ਸ਼ਬਦੇ ਦੇ ਨਾਲ ਜਿਹੜਾ ਲਾਹਾ ਲਿਖਿਆ ਨਾ ਉੱਥੇ ਇਹ ਦੱਸਿਆ ਕਿ ਜਿਹੜਾ ਸ਼ਬਦ ਦੇ ਵਿੱਚ ਰਾਤੇਗਾ ਉਸਦੀ ਅਵਸਥਾ ਨੂੰ ਇਸ ਅਵਸਥਾ ਨੂੰ ਜਿਹੜਾ ਜਿਸ ਦਾ ਮਨ ਸ਼ਬਦ ਵਿੱਚ ਪੂਰੀ ਤਰ੍ਹਾਂ ਰਤ ਜਾਏਗਾ ਭਾਵ ਜਿਸ ਦੇ ਮਨ ਵਿੱਚ ਪੂਰੀ ਤਰ੍ਹਾਂ ਸ਼ਬਦ ਦਾ ਨਿਵਾਸ ਹੋ ਜਾਏਗਾ ਸ਼ਬਦ ਸਾਨੂੰ ਜੋ ਸਤਿਗੁਰੂ ਜੀ ਸਾਨੂੰ ਸਿੱਖਿਆਵਾਂ ਦਿੰਦੇ ਨੇ ਜੋ ਸਤਿਗੁਰੂ ਜੀ ਸਾਨੂੰ ਨਾਮ ਦਿੰਦੇ ਨੇ ਜੋ ਗੁਰਮਤਿ ਦਿੰਦੇ ਨੇ ਜੋ ਪੂਰੀ ਤਰ੍ਹਾਂ ਜਿਸ ਦਾ ਮਨ ਉਸ ਗੁਰਮਤਿ ਵਿੱਚ ਰਤਾ ਜਾਏਗਾ ਜਿਸ ਦੇ ਮਨ ਵਿੱਚ ਪੂਰਨ ਤੌਰ ਤੇ ਗੁਰੂ ਦੀ ਸਿੱਖਿਆਵਾਂ ਦਾ ਨਿਵਾਸ ਹੋਏਗਾ ਉਸ ਅਵਸਥਾ ਨੂੰ ਮਹਾਬੈਰਾਗੀ ਵਾਲੀ ਅਵਸਥਾ ਸਤਿਗੁਰੂ ਜੀ ਆਖ ਰਹੇ ਨੇ ਔਰ ਉਹਦੇ ਵਿੱਚ ਕਹਿੰਦੇ ਫਲ ਕੀ ਹੋਏਗਾ ਉੱਥੇ ਫਲ ਕੀ ਪ੍ਰਾਪਤ ਹੋਏਗਾ ਸਤਿਗੁਰੂ ਜੀ ਸਾਨੂੰ ਦੱਸਦੇ ਕਿ ਇਹ ਫਲ ਤਾਂ ਕੀ ਅਸੀਂ ਪਹੁੰਚਣਾ ਹੈ ਫਲ ਤੋਂ ਬਿਨਾਂ ਸਤਿਗੁਰੂ ਜੀ ਸਾਨੂੰ ਦੱਸਦੇ ਨੇ ਇਹ ਕੰਮ ਕਰੋਗੇ ਤਾਂ ਇੱਥੇ ਤੱਕ ਜਾਓਗੇ ਅਗਰ ਇਹ ਨਹੀਂ ਕਰੋਗੇ ਤਾਂ ਆਹ ਨੁਕਸਾਨ ਹੁੰਦਾ ਸਤਿਗੁਰੂ ਜੀ ਸਾਨੂੰ ਨਾਲ ਨਾਲ ਲਾਭ ਹਾਨੀ ਦਾ ਵੀ ਦੱਸਦੇ ਰਹਿੰਦੇ ਕਿ ਤੁਹਾਨੂੰ ਆਹ ਫਲ ਮਿਲੇਗਾ ਸ਼ਬਦ ਵਿੱਚ ਰਤੇ ਦਾ ਸਾਨੂੰ ਕੀ ਫਲ ਮਿਲੇਗਾ ਉਹ ਆਖ ਰਹੇ ਨੇ ਸੋ ਸੱਚ ਸ਼ਬਦੇ ਲਾਹਾ ਸ਼ਬਦ ਵਿੱਚ ਰਤਨ ਜਦੋਂ ਮਨ ਰਤੇਗਾ ਤਾਂ ਉਸ ਨੂੰ ਸੱਚ ਦੀ ਪ੍ਰਾਪਤੀ ਹੁੰਦੀ ਹੈ ਜਿਸ ਨੂੰ ਆਖਦੇ ਨੇ ਸੱਚ ਸੰਤਤ ਕਹੋ ਨਾਨਕ ਜੋਗ ਜਦੋਂ ਮਨ ਤੇ ਸੁਰਤ ਦਾ ਜੋਗ ਸਤਿਗੁਰੂ ਜੀ ਦੇ ਸ਼ਬਦ ਦੇ ਨਾਲ ਹੋਏਗਾ ਸਤਿਗੁਰੂ ਜੀ ਦੀ ਸਿੱਖਿਆਵਾਂ ਦੇ ਨਾਲ ਹੋਏਗਾ ਤਾਂ ਉਹਦੇ ਅੰਦਰੋਂ ਸੱਚ ਰੂਪੀ ਪੁੱਤਰ ਪੈਦਾ ਹੋਏਗਾ ਜਿਸ ਨੂੰ ਗੁਰਬਾਣੀ ਆਖਦੀ ਹੈ ਸੋ ਸੱਚ ਸੰਤਤ ਕਹੋ ਨਾਨਕ ਜੋਗ ਜਿਸ ਨੂੰ ਆਖਦੀ ਹੈ ਜੰਮਿਆ ਪੂਤ ਭਗਤ ਇਹੀ ਤੁਕਾਂ ਨੂੰ ਹੀ ਸਤਿਗੁਰੂ ਜੀ ਦੂਸਰੇ ਲਫ਼ਜ਼ਾਂ ਵਿੱਚ ਉਚਾਰਦੇ ਨੇ ਇਹ ਸੱਚ ਰੂਪੀ ਉਸਨੂੰ ਲਾਹਾ ਪ੍ਰਾਪਤ ਹੁੰਦਾ ਹੈ ਸੱਚ ਰੂਪੀ ਪੁੱਤਰ ਪੈਦਾ ਹੁੰਦਾ ਹੈ ਸੱਚ ਰੂਪੀ
ਜਿਸ ਨੂੰ ਆਖਦੇ ਆਪਾਂ ਕੱਲ ਵੀ ਵਿਚਾਰ ਕਰ ਰਹੇ ਸੀ, ਜੰਮਿਆ ਪੂਤ ਭਗਤ, ਇਸੇ ਨੂੰ ਹੀ ਭਗਤ, ਸੱਚ ਨੂੰ ਹੀ ਭਗਤ ਆਖਿਆ ਜਾਂਦਾ ਹੈ। ਇਹ ਅੰਦਰ ਪ੍ਰਗਟ ਹੋ ਜਾਂਦਾ ਹੈ, ਮਨ ਦੇ ਵਿੱਚ ਇਹ ਲਾਹਾ ਪ੍ਰਾਪਤ ਹੋ ਜਾਂਦਾ ਹੈ, ਇਹ ਪੁੱਤਰ ਦੀ ਪ੍ਰਾਪਤੀ ਹੋ ਜਾਂਦੀ ਹੈ। ਪਰ ਕਹਿੰਦੇ ਨੇ ਜਿਹੜਾ ਇਹ ਸਤਿਗੁਰੂ ਦੀ ਸ਼ਰਨ ਦੇ ਵਿੱਚ ਨਹੀਂ ਆਉਂਦਾ, ਗੁਰੂ ਦੀ ਸ਼ਰਨ ਦੇ ਵਿੱਚ ਨਹੀਂ ਆਉਂਦਾ, ਉਹ ਵਾਲਾ ਮਨ, ਉਹ ਮਨ ਆਪਣਾ ਲੇਖਾ ਕੀ ਲਿਖ ਲੈਂਦਾ ਹੈ, ਉਸ ਦਾ ਜੀਵਨ, ਉਸ ਦਾ ਲਾਈਫ ਸਟਾਈਲ, ਉਸਦੇ ਆਉਣ ਵਾਲੇ ਜੀਵਨ ਦੀ ਜੁਗਤ ਕੀ ਹੋ ਜਾਂਦੀ ਹੈ, ਕਹਿੰਦੇ ਘੋਰ ਅੰਧਾਰਾ, ਉਹਦੇ ਆਉਣ ਵਾਲਾ ਰਸਤਾ, ਉਹਦੇ ਅਗਲਾ ਜੀਵਨ ਦੇ ਵਿੱਚ ਕਹਿੰਦੇ ਨੇ ਘੋਰ ਹਨੇਰਾ ਹੋ ਜਾਂਦਾ ਹੈ। ਘੋਰ ਹਨੇਰੇ ਤੋਂ ਭਾਵ ਦਾ ਮਤਲਬ ਇਹ ਹੈ ਵੀ ਕਿ ਅਗਰ ਬੰਦੇ ਕੋਲ ਅੱਖਾਂ ਹੁੰਦੇ ਵੀ ਹੋਣ ਤਾਂ ਇੱਕ ਭਾਵ ਨਾਲ ਉਹ ਬੰਦਾ ਅੰਨਾ ਹੋਵੇ, ਕਿਉਂਕਿ ਹਨੇਰੇ ਵਿੱਚ ਕੁੱਝ ਵੀ ਨਹੀਂ ਦਿਖਦਾ। ਇਸ ਲਈ ਗੁਰਬਾਣੀ ਦੂਸਰੇ ਸ਼ਬਦਾਂ ਵਿੱਚ ਮਨ ਨੂੰ ਸੁਣ ਮਨ ਅੰਧੇ ਕੁੱਤੇ ਕੁੜਿਆਰ ਕਰਕੇ ਵੀ ਉਚਾਰਨ ਕਹਿੰਦੀ, ਕਹਿੰਦੇ ਤੂੰ ਅੰਨਾ ਹੋ ਗਿਆ ਕਿਉਂਕਿ ਤੂੰ ਰਸਤਾ ਸਤਿਗੁਰੂ ਦੀ ਸ਼ਰਨ ਵਿੱਚ ਨਹੀਂ ਆਇਆ, ਤੇਰੇ ਅੰਦਰ ਵਿਕਾਰਾਂ ਦਾ, ਦੁਰਮਤ ਦਾ ਬਹੁਤ, ਪਿਛਲੇ ਬੰਦ ਦੇ ਵਿੱਚ ਜਿਹਨੂੰ ਆਇਆ ਸੀ ਹਉਮੈ ਮਮਤਾ, ਉਹ ਹਉਮੈ ਤੇ ਮਮਤਾ ਦਾ ਘੋਰ ਹਨੇਰਾ ਤੇਰੇ ਅੰਦਰ ਚੁੱਕਿਆ, ਤੂੰ ਉਸ ਮਮਤਾ ਤੇ ਹਉਮੈ ਦੇ ਹਨੇਰੇ ਕਰਕੇ ਤੂੰ ਅੰਨਾ ਹੋ ਗਿਆ ਹੈ, ਉਹ ਮਾਇਆ ਦੇ ਮੋਹ ਵਿੱਚ ਤੂੰ ਅੰਧਾ ਹੋ ਗਿਆ। ਇਕੱਲਾ ਤੂੰ ਹੀ ਨਹੀਂ ਅੰਧਾ ਹੋਇਆ, ਜਿਹੜੇ ਤੇਰੇ ਨਾਲ ਅੰਦਰ ਸਾਥ, ਤੇਰੇ ਸੰਗੀ ਸਾਥੀ ਵਸਦੇ ਸੀ, ਉਹ ਤੇਰੀ ਜਿਹੜੀ ਰਈਅਤ ਸੀ, ਤੇਰੀ ਜਿਹੜੀ ਤੇ ਤੂੰ ਰਾਜ ਕਰਨਾ ਸੀ, ਉਹ ਅੰਧੀ ਰਈਅਤ, ਉਹ ਵੀ ਅੰਧੇ ਹੋ ਗਏ ਨੇ ਇਸ ਹੋਰ ਹਨਾਰੇ ਹਨੇਰੇ ਦੇ ਵਿੱਚ। ਅੰਧੀ ਰਈਅਤ ਗਿਆਨ ਵੀ ਹੋਣੀ, ਕਿਉਂਕਿ ਬਿਨ ਸਤਿਗੁਰੂ ਸੇਵੇ ਦਾ ਭਾਵ, ਜਦੋਂ ਅਸੀਂ ਸਤਿਗੁਰੂ ਦੀ ਸੇਵਾ ਕਰਦੇ ਹਾਂ ਤਾਂ ਸਾਨੂੰ ਸਤਿਗੁਰੂ ਜੀ ਆਪਣਾ ਗਿਆਨ ਬਖਸ਼ਦੇ ਹਨ, ਆਪਣੀ ਸੋਝੀ ਬਖਸ਼ਦੇ ਹਨ, ਉਹ ਗੁਰ ਬਖਸ਼ਦੇ ਹਨ ਜਿਹਦੇ ਨਾਲ ਅਸੀਂ ਚੱਲ ਕੇ, ਜਿਸ ਨੂੰ ਆਖਦੇ ਨੇ ਸੁਣਿਆ ਅੰਧੇ ਪਾਵੇਂ ਰਾਹ, ਅਸੀਂ ਉਹ ਰਾਹ ਪ੍ਰਾਪਤ ਕਰਦੇ ਹਾਂ ਹੁਕਮ ਦਾ, ਨਾਮ ਦਾ, ਉਹ ਸਤਿਗੁਰੂ ਜੀ ਦੀ ਸੇਵਾ ਤੋਂ ਮਿਲਦਾ। ਲੇਕਿਨ ਸਤਿਗੁਰੂ ਜੀ ਦੀ ਸੇਵਾ ਨਹੀਂ ਕਰਦੇ ਹਾਂ, ਗਿਆਨ ਵੀ ਹੁਣੇ ਹੋ ਜਾਂਦੇ ਹਾਂ, ਉਸ ਗਿਆਨ ਵੀ ਹੁਣੇ ਕਰਕੇ ਸਾਡੇ ਅੰਦਰ ਵਿਕਾਰਾਂ ਦਾ, ਹਉਮੈ ਤੇ ਮਮਤਾ ਦਾ ਖੂਬ ਹਨੇਰਾ ਹੋ ਜਾਂਦਾ ਹੈ। ਉਹ ਸਿਰਫ ਅਸੀਂ ਹੀ ਅੰਧੇ ਨਹੀਂ ਹੋ ਜਾਂਦੇ ਹਾਂ, ਸਾਡੇ ਇੰਦਰੇ, ਗਿਆਨ ਇੰਦਰੇ, ਰੋਮ ਰੋਮ ਵਿੱਚ ਵੀ ਉਹ ਹਨੇਰਾ ਛਾਇਆ ਰਹਿੰਦਾ ਹੈ, ਭਾਵ ਸਾਡੀ ਅੰਧੀ ਰਈਅਤ ਗਿਆਨ ਵੀ ਹੋਣੀ, ਮਨ ਆਪ ਵੀ ਦੁਰਮ ਵਿੱਚ ਰੰਗਿਆ ਰਹਿੰਦਾ ਹੈ, ਕਿਉਂਕਿ ਥੱਲੇ ਆ ਰਿਹਾ ਬਿਨ ਜੋ ਸ਼ਬਦ ਰਾਤੇ, ਜੋ ਸ਼ਬਦ ਰਾਤੇ ਵਿੱਚ ਨਹੀਂ ਰੰਗਿਆ ਜਾਂਦਾ ਬਿਨ ਸਤਿਗੁਰ ਸੇਵੇ ਵਾਲੀ ਅਵਸਥਾ ਦਾ, ਭਾਵ ਮਨ ਦੁਰਮਤ ਵਿੱਚ ਰੰਗਿਆ ਰਹਿੰਦਾ ਹੈ, ਮਨ ਵਿਕਾਰਾਂ ਦੇ ਵਿੱਚ ਰੰਗਿਆ ਰਤਿਆ ਰਹਿੰਦਾ ਹੈ, ਮਨ ਸਤਿਗੁਰੂ ਜੀ ਮਤ ਦੇ ਅਨੁਸਾਰ ਆਪਣਾ ਜੀਵਨ ਨਹੀਂ ਜੀਂਦਾ, ਤੇ ਨਾ ਹੀ ਦੂਜਿਆਂ ਨੂੰ ਅੱਗੇ ਆਪਣੇ ਇੰਦਰੇ ਗਿਆਨ ਇੰਦਰਿਆਂ ਨੂੰ ਉਹ ਵਾਲੀ ਸੋਝੀ ਵੰਡਦਾ ਹੈ। ਪਰ ਸਤਿਗੁਰੂ ਜੀ ਅੱਗੇ ਕਹਿੰਦੇ ਨੇ, ਕਹਿੰਦੇ ਬਿਨ ਸ਼ਬਦ ਹੈ ਕੋਈ ਨਾ ਪਾਵੇ ਪਾਰਾ, ਕਹਿੰਦੇ ਨੇ ਜੇ ਤੁਸੀਂ ਇਹ ਹਨੇਰੇ ਤੋਂ ਪਾਰ ਨਿਕਲਣਾ ਚਾਹੁੰਦੇ ਹੋ, ਜਿਸ ਨੂੰ ਆਖਦੇ ਨੇ ਅੰਧੇ ਪਾਵੇਂ ਰਾਹ, ਤੂੰ ਕੋਈ ਰਾਹ ਲੱਭਣਾ ਚਾਹੁੰਦਾ ਹੈ, ਇਹ ਹਨੇਰੇ ਵਾਲਾ ਤੇਰੇ ਅੰਦਰ ਘੁੱਪ ਹਨੇਰਾ ਦੂਰ ਹੋ ਜਾਏ, ਤਾਂ ਕਹਿੰਦੇ ਸ਼ਬਦ ਦੀ ਸ਼ਰਨ ਵਿੱਚ ਆ, ਸ਼ਬਦ ਦੀ ਸ਼ਰਨ ਵਿੱਚ ਆ ਕੇ, ਸ਼ਬਦ ਤੋਂ ਮਤ ਲੈ ਕੇ, ਸ਼ਬਦ ਦੀ ਉਸ ਮਤ ਨੂੰ ਮੰਨ ਕੇ ਸ਼ਬਦ ਵਿੱਚ ਰਤਿਆ ਰਹਿ, ਹਮੇਸ਼ਾ ਸ਼ਬਦ ਦੇ ਵਿੱਚ ਰਤਿਆ ਰਹਿ, ਇਸੇ ਨੂੰ ਮਹਾਂ ਵੈਰਾਗ ਵਾਲੀ ਅਵਸਥਾ ਆਖਦੇ ਨੇ। ਕਹਿੰਦੇ ਪ੍ਰਾਪਤ ਕੀ ਹੋਏਗਾ, ਸੱਚ ਰੂਪੀ ਪੁੱਤਰ ਤੈਨੂੰ ਪ੍ਰਾਪਤ ਹੋਵੇਗਾ, ਸੱਚ ਰੂਪੀ ਗੁਰੂ ਤੈਨੂੰ ਪ੍ਰਾਪਤ ਹੋਵੇਗਾ, ਤੇਰੇ ਅੰਦਰੋਂ ਜਿਨ ਗੁਰੂ ਜਣਿਆ ਮਾਏ ਸੱਚ ਰੂਪੀ ਗੁਰੂ, ਕਿਉਂਕਿ ਸੱਚ ਹੀ ਗੁਰੂ ਹੈ, ਸੱਚ ਹੀ ਪਰਮਾਤਮਾ ਹੈ, ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਸੱਚ ਹੀ ਗੁਰੂ ਹੈ, ਤੇ ਉਹ ਗੁਰੂ, ਉਹ ਗੁਰੂ ਦੀ ਪ੍ਰਾਪਤੀ ਸਾਨੂੰ ਉਸ ਮਨ ਨੂੰ ਹੋ ਜਾਏਗੀ, ਜਿਸ ਨੂੰ ਇਸੇ ਆਖਦੇ ਨੇ ਸੋ ਸੱਚ ਸ਼ਬਦੇ ਲਾਹਾ ਹੈ, ਦੂਸਰੇ ਸ਼ਬਦ ਵੀ ਜਿਸ ਨੂੰ ਆਖਦੇ ਸਨ, ਤਨ ਤਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ, ਉਹ ਸੱਚ ਰੂਪੀ ਗੁਰੂ ਸਾਡੇ ਅੰਦਰੋਂ ਪ੍ਰਕਾਸ਼ ਹੋ ਜਾਂਦਾ ਹੈ, ਉਸ ਗੁਰੂ ਦਾ, ਸੱਚ ਰੂਪੀ ਪੁੱਤਰ ਦਾ, ਸਾਡੇ ਮਨ ਨੂੰ, ਸਾਡੇ ਮਨ ਦੇ ਅੰਦਰ ਸੱਚ ਰੂਪੀ ਪੁੱਤਰ ਜਨਮ ਲੈ ਲੈਂਦਾ ਹੈ, ਜਿਸ ਨੂੰ ਆਖਦੇ ਹਨ ਜੰਮਿਆ ਪੂਤ ਭਗਤ, ਇਹ ਸੱਚ ਰੂਪੀ ਲਾਭ ਸਾਨੂੰ ਪ੍ਰਾਪਤ ਹੋ ਜਾਂਦਾ ਹੈ। ਹਾਂਜੀ, ਭੁਪਿੰਦਰ ਵੀਰ ਜੀ ਨੇ ਸ਼ਾਇਦ ਅਜੇ ਜੁਆਇਨ ਨਹੀਂ ਕੀਤਾ, ਭੁਪਿੰਦਰ ਵੀਰ ਜੀ ਅਗਰ ਆਪ ਜੀ ਰੇਡੀ ਹੋ ਤਾਂ ਪਲੀਜ਼ ਔਨ ਕਰਕੇ ਵਿਚਾਰ ਦੇ ਦਿਓ। ਤਿਆਰੀ ਕਰੀ ਜਾ ਰਿਹਾ ਸੀ ਨਾਲ ਨਾਲ, ਸਾਰਿਆਂ ਨੂੰ ਮੈਂ ਸੁਣਿਆ, ਥੈਂਕ ਯੂ। ਜਦੋਂ ਅਸੀਂ ਇਸ ਸ਼ਬਦ ਦੀ ਵਿਚਾਰ ਸਾਂਝ ਕਰਾਂਗੇ ਤਾਂ ਅਸੀਂ ਇਹ ਮੰਨਾਂਗੇ ਕਿ ਮੇਰੇ ਮਨ ਅੰਦਰ ਹਨੇਰਾ ਹੈ, ਕਿਉਂਕਿ ਮੇਰੇ ਮਨ ਨੇ ਅੰਦਰ ਦੇ ਸਤਿਗੁਰ ਦੀ ਮੱਤ ਲਈ ਨਹੀਂ, ਜਿਹਦੇ ਕਾਰਨ ਸਾਂਝ ਭਰੀ ਦੈਦੀ ਸੰਧਿਹਾਰਾ, ਦੈਦੀ ਸੰਧਿਹਾਰਾ ਦਾ ਮਤਲਬ ਹੁੰਦਾ ਮੇਰੇ ਸਾਰੇ ਇੰਦਰੀ ਗਿਆਨ ਇੰਦਰੀ ਨੇ ਨਾ, ਜਿਹੜੇ ਅੰਗ ਨੇ ਉਹਨਾਂ 'ਚ ਵੀ ਹਨੇਰਾ ਛਾ ਗਿਆ, ਭਾਵ ਸਾਰੇ
ਵਿਦਆਊਟ ਵਿਜ਼ਡਮ ਵਾਲਾ ਜੀਵਨ ਜੀਂਦੇ ਨੇ। ਸੋ ਬਿਨ ਸਤਿਗੁਰ ਸੇਵੇਂ ਘੋਰ ਅੰਧਾਰਾ, ਅੰਦਰ ਹਨੇਰਾ ਹੋ ਜਾਂਦਾ ਹੈ। ਹੁਣ ਸਾਡੇ ਸਭ ਦੇ ਅੰਦਰ ਤੇ ਸਤਿਗੁਰ ਹੈ, ਫਿਰ ਹਨੇਰਾ ਕਿਸ ਤਰ੍ਹਾਂ ਹੈ? ਸੋ ਇਸੀ ਅਵਸਥਾ ਨੂੰ ਕਹਿੰਦੇ ਨੇ ਬਿਨ ਸਤਿਗੁਰ ਸੇਵੇਂ ਬਹੁਤਾ ਦੁੱਖ ਲਾਗਾ, ਜੁਗ ਚਾਰੇ ਪਰਮਾਈ। ਅੰਦਰ ਤੇ ਹੈ ਸਤਿਗੁਰ, ਪਰ ਅਸੀਂ ਰਿਲਾਈਜ਼ ਇਹ ਨਹੀਂ ਕਰ ਰਹੇ ਕਿ ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਤਾਂ ਅਸੀਂ ਬਾਹਰ ਭਟਕਦੇ ਹਾਂ ਨਾ। ਮਨ ਅਤੇ ਇੰਦਰੇ ਗਿਆਨਿੰਦਰੇ ਇਹ ਸਾਰੇ ਨਿਯੰਤਰਿਤ ਨਹੀਂ ਰਹਿੰਦੇ ਨੇ। ਸੋ ਜਦੋਂ ਅੰਦਰ ਵਾਲੇ ਰੱਬ ਦੀ ਗੱਲ ਮੇਰੇ ਮਨ ਨੂੰ ਭਟਕਣਾ ਦੇਖ ਕੇ, ਸਾਰੇ ਇੰਦਰਿਆ ਗਿਆਨਿੰਦਰਿਆਂ ਦੀ ਵੀ ਬੇਨਤੀ ਸੁਣ ਕੇ ਕਿ ਵੀ ਉਹ ਵੀ ਸਾਰੇ ਚਾਹ ਰਹੇ ਨੇ ਕਿ ਅਸੀਂ ਭਟਕੇ ਹੋਏ ਹਾਂ, ਤਾਂ ਇਹ ਆਪਣਾ ਮਾਰਗ ਸੰਭਾਲਦਾ ਹੈ, ਤਾਂ ਸਤਿਗੁਰ ਦੀ ਮੱਤ ਲੈਂਦਾ ਹੈ, ਸਾਹਿਬ ਸੰਭਾਲੇ ਪੰਥ ਨਿਹਾਲੇ। ਫਿਰ ਸਾਰੇ ਇੰਦਰੇ ਗਿਆਨ ਇੰਦਰੇ ਵੀ ਕਹਿੰਦੇ ਨੇ ਅਸਾਂ ਵੀ ਉੱਥੇ ਜਾਵਾਂ। ਅਲਟੀਮੇਟਲੀ ਇਹਨੂੰ ਸਾਡੇ ਸਭ ਦੇ ਅੰਦਰ ਰੱਬ ਜੀ ਰਹਿੰਦੇ ਨੇ, ਸਾਡੇ ਸਭ ਦੇ ਅੰਦਰ ਰੱਬ ਜੀ ਦਾ ਚਾਨਣ ਤੇ ਹੈ। ਸਭ ਮੈਂ ਜੋ ਜੋਤ ਹੈ ਸੋਏ ਦਿਸ ਦਾ ਚਾਨਣ, ਸਭ ਮੈਂ ਚਾਨਣ ਹੋਏ, ਪਰ ਗੁਰਸਾਖੀ ਜੋਤ ਪ੍ਰਗਟ ਹੋਏ। ਜਿਹੜਾ ਗੁਰੂ ਦੀ ਸਿੱਖਿਆ ਨੂੰ ਮੰਨਦਾ ਹੈ ਉਹਦੇ ਅੰਦਰ ਦੀ ਜੋਤ ਪ੍ਰਗਟ ਹੋ ਜਾਂਦੀ ਹੈ, ਵਰਨਾ ਘੋਰ ਅੰਧਾਰ ਰਹਿੰਦਾ ਹੈ। ਉਹ ਜਿਸ ਤਰ੍ਹਾਂ ਉਹਨੇ ਸਾਰੇ ਬੋਲ ਰਹੇ ਸਨ ਕਿ ਬਾਹਰ ਵਾਲੇ ਕਰਮ ਕਾਂਡ ਪਾਖੰਡ ਜਿਹੜੇ ਅਸੀਂ ਕਰਦੇ ਹਾਂ ਉਹ ਹਨੇਰਾ ਹੀ ਰਹਿੰਦਾ ਹੈ, ਮਾਨੋ ਹਨੇਰਾ ਹੀ ਹੈ। ਜਿਵੇਂ ਕਰਮਾਂ ਕਾਂਡਾ ਪਾਖੰਡ ਵਿੱਚ ਮਸਤ ਹਾਂ, ਬਾਹਰ ਦੀਆਂ ਜੋਤਾਂ ਬਾਲਦਾ, ਬਾਹਰ ਦੀਆਂ ਲਾਈਟਾਂ ਬਾਲਦਾ ਹਾਂ, ਬਾਹਰ ਦੀਆਂ ਲੜੀਆਂ ਬਾਲਦਾ ਹਾਂ, ਨਿੱਕੇ ਬੱਚੇ ਨੂੰ ਹੀ ਅਸੀਂ ਗੁੰਮਰਾਹ ਕਰਨਾ ਸ਼ੁਰੂ ਕਰ ਦਿੰਦੇ ਹਾਂ। ਆ ਜਾ ਬੇਟਾ ਅੱਜ ਗੁਰਪੁਰਬ, ਆ ਜਾ ਬੇਟਾ ਅੱਜ ਦੀਵਾਲੀ ਹੈ, ਚੱਲ ਗੁਰਦੁਆਰੇ ਚੱਲੀਏ ਮੋਮਬੱਤੀਆਂ ਬਾਲਾਂਗੇ, ਚੱਲ ਆਪਣੇ ਘਰ ਦੇ ਬਾਹਰ ਲੜੀਆਂ ਲਾਉਂਦੇ ਹਾਂ, ਚੱਲ ਮੋਮਬੱਤੀਆਂ ਦੀਵੇ ਬਾਲਦੇ ਹਾਂ। ਉਹ ਬਸ ਬਾਹਰ ਦਿਸੇ ਚਾਨਣਾ, ਦਿਲ ਅੰਧਿਆਰੀ ਰਾਤ ਰਹਿੰਦੀ ਹੈ। ਬੱਚਾ ਵੀ ਤਾਂ ਤੋਂ ਇਹੀ ਸਮਝ ਜਾਂਦਾ ਕਿ ਬਾਹਰਲੇ ਪਖੰਡਾਂ ਨਾਲ ਚਾਨਣ ਕਰ ਲਵੋ, ਅੰਦਰ ਦੇ ਚਾਨਣ ਦੀ ਲੋੜ ਕੋਈ ਨਹੀਂ। ਗੁਰੂ ਸਾਹਿਬ ਕਹਿ ਰਹੇ ਨੇ ਜੇ ਸੌ ਚੰਦਾ ਉਗਵੇ ਸੂਰਜ ਚੜੇ ਯਾਰ, ਇਹਤੇ ਚਾਨਣ ਹੁੰਦਿਆਂ ਗੁਰਬਿਨ ਕੋਰਿੰਦਾਰ। ਹੁਣ ਜੇ ਗੁਰੂ ਬਾਹਰ ਵਾਲਾ ਹੋਵੇ ਤਾਂ ਹਨੇਰਾ ਵੀ ਬਾਹਰ ਹੋਣਾ ਚਾਹੀਦਾ। ਪਰ ਹਨੇਰਾ ਨਾ ਅੰਦਰ ਦੀ ਗੱਲ ਚੱਲ ਰਹੀ, ਇਹਤੇ ਚਾਨਣ ਆਉਂਦੇ ਆ, ਬਾਹਰ ਜਿੰਨੇ ਮਰਜ਼ੀ ਚਾਨਣ ਕਰ ਲਓ ਤੇਰੇ ਅੰਦਰ ਹਨੇਰਾ ਰਹਿੰਦਾ। ਅੰਦਰ ਤੇਰੇ ਸਤਿਗੁਰੂ ਵਸਦਾ, ਦੀਵਾ ਬਲੇ ਅੰਧੇਰਾ ਜਾਏ, ਅੰਦਰ ਤੇਰੇ ਸਤਿਗੁਰੂ ਵਸਦਾ, ਹੱਥ ਦੀ ਪੂਏ ਭਰੇ, ਤੇਰੇ ਕੋਲ ਚਾਨਣ ਹੈ ਪਰ ਤੂੰ ਉਸ ਚਾਨਣ ਨੂੰ ਲੈਣਾ ਨਹੀਂ ਚਾਹੁੰਦਾ। ਬਿਨ ਸਤਿਗੁਰ ਸੇਵੇਂ ਘੋਰ ਅੰਧਾਰਾ, ਬਿਨ ਸ਼ਬਦ ਹੈ ਕੋਈ ਨਾ ਪਾਵੇ ਪਾਰਾ। ਪਾਰ ਪਾਉਣ ਦਾ ਮਤਲਬ ਕੀ ਹੁੰਦਾ? ਵਿਕਾਰਾਂ ਦੇ ਸਮੁੰਦਰ ਤੋਂ ਪਾਰ ਲੰਘਣਾ। ਜਦੋਂ ਜਦੋਂ ਸਾਨੂੰ ਵਿਕਾਰ ਸਤਾਉਣ, ਉਸ ਵੇਲੇ ਅਸੀਂ ਉਹਦੇ ਡਰਾਊਨ ਹੋ ਜਾਂਦੇ ਹਾਂ, ਅਸੀਂ ਡੁਐਲਿਟੀ 'ਚ ਫਸ ਜਾਂਦੇ ਹਾਂ। ਭਵ ਜਲ ਬਿਨ ਸ਼ਬਦ ਹੈ ਕਿਉਂ ਤਰੀਏ, ਨਾਮ ਬਿਨਾਂ ਜਗ ਰੋਗ ਵਿਆਪਿਆ, ਡੁੱਬਦਾ ਡੁੱਬ ਡੁੱਬ ਮਰੀਏ। ਫਿਰ ਅਸੀਂ ਪਲ ਪਲ ਉਸ ਹਰ ਜਿਹੜਾ ਜਿਹੜਾ ਅਵਗੁਣ ਸਾਡੇ ਸਾਹਮਣੇ ਆਉਂਦਾ, ਟੈਂਪਟਿੰਗ ਕਰਦਾ ਸਾਨੂੰ, ਅਸੀਂ ਡੁਐਲਿਟੀ 'ਚ ਫਸ ਕੇ ਉਸ ਵੇਲੇ ਡੁੱਬਦਾ 'ਚ ਡੁੱਬ ਡੁੱਬ ਕੇ ਮਰਦੇ ਹਾਂ। ਹਾਂ, ਉਸ ਪੁਆਇੰਟ 'ਤੇ ਉਸ ਵੇਲੇ ਮੈਂ ਉਹਨੂੰ ਪਾਰ ਲੰਘ ਜਾਵਾਂ ਤਾਂ ਇਹ ਸਮੁੰਦਰ ਪਾਰ ਜਾਣਾ ਹੀ ਹੁੰਦਾ। ਸੋ ਸਾਡੀ ਜ਼ਿੰਦਗੀਆਂ ਦਾ ਅਨੇਕਾਂ ਅਵਗੁਣ ਨੇ, ਹਰ ਅਵਗੁਣ ਨੂੰ ਪਾਰ ਕਰੀ ਜਾਣਾ ਸਮੁੰਦਰ ਪਾਰ ਹੋਣ ਵਾਲੀ ਗੱਲ ਪ੍ਰਤੀਕ ਹੈ। ਬਿਨ ਸ਼ਬਦ ਹੈ ਕੋਈ ਨਾ ਪਾਵੇ ਪਾਰ। ਸ਼ਬਦ ਹੈ ਤਾਂ ਮੈਨਾ ਵੀ ਅਸੀਂ ਇੱਕ ਲਫਜ਼ ਰੱਖ ਲਿਆ, ਜਾਂ ਸ਼ਬਦ ਹੈ ਤਾਂ ਮੈਨਾ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਇੱਕ ਸ਼ਬਦ ਰੱਖ ਲਿਆ। ਸ਼ਬਦ ਹੈ ਤਾਂ ਮੈਨਾ ਹੈ ਉਹ ਵਾਲੀ ਸੁਮਤ ਪ੍ਰਾਪਤ ਕਰਨੀ ਜਿਹਦੇ ਨਾਲ ਮੇਰੇ ਅੰਦਰ ਪਿਛਲੀ ਪੰਕਤੀ ਵਾਂਗੂ ਹਨੇਰੇ ਦੇ ਬਦਲੇ ਚਾਨਣ ਹੋ ਜਾਏ। ਚਾਨਣ ਹੋ ਗਿਆ, ਮਨੂੰ ਕੰਡਿਆਲਾ ਰਸਤਾ ਲੰਘਣਾ ਆ ਗਿਆ। ਜੈ ਪੈਂਡੇ ਮਹਾਂ ਅੰਧ ਗੁਬਾਰਾ, ਮੇਰੀ ਜ਼ਿੰਦਗੀ ਦੇ ਰੋਜ਼ ਰੋਜ਼ ਅਨੇਕਾਂ ਖਿਆਲ, ਅਨੇਕਾਂ ਆਸਪੈਕਟਸ 'ਤੇ ਮੈਨੂੰ ਵਰਤਣਾ ਹੀ ਨਹੀਂ ਆਉਂਦਾ, ਮੈਨੂੰ ਜੀਣਾ ਹੀ ਨਹੀਂ ਆਉਂਦਾ, ਮੈਂ ਹਨੇਰੇ 'ਚ ਰਹਿੰਦਾ, ਮੈਂ ਭਟਕ ਜਾਂਦਾ ਹਾਂ, ਮੈਂ ਕ੍ਰੋਧ ਵੀ ਕਰ ਲੈਂਦਾ, ਮੈਂ ਕਾਮੀ ਵੀ ਹੋ ਜਾਂਦਾ, ਮੈਂ ਗਾਲਾਂ ਵੀ ਕੱਢ ਲੈਂਦਾ, ਮੈਂ ਅੱਖਾਂ ਨਾਲ ਵੀ ਕਿਸੇ ਨੂੰ ਗੁੱਸਾ ਕਰ ਹੀ ਲੈਂਦਾ ਹਾਂ, ਮੈਂ ਕਿਸੇ ਨਾਲ ਰੁੱਸ ਵੀ ਜਾਂਦਾ ਹਾਂ, ਮੈਂ ਕਿਸੇ ਕੋਲੋਂ ਮਾਫ਼ੀ ਵੀ ਮੰਗਵਾ ਕੇ ਬੜਾ ਖੁਸ਼ ਹੁੰਦਾ ਹਾਂ, ਫਿਰ ਵੀ ਉਹਨੂੰ ਪੂਰੀ ਤਰ੍ਹਾਂ ਮਾਫ਼ ਨਹੀਂ ਕਰਦਾ। ਇਸ ਤਰੀਕੇ ਦੇ ਨਾਲ ਜਾਂ ਪੈਂਡੇ ਮਾਂ ਅੰਧ ਗੁਬਾਰਾ, ਹਰ ਕਾ ਨਾਮ ਸੰਘ ਉਜਿਆਰਾ, ਉਹ ਮੈਨੂੰ ਅੰਦਰ ਚਾਨਣ ਦੇ ਸਕਦਾ, ਮੈਨੂੰ ਸੋਚ ਬਖਸ਼ ਸਕਦਾ। ਜੇ ਮੈਂ ਕੌੜਾ ਬੋਲ ਰਿਹਾ ਤੇ ਮੈਨੂੰ ਸੋਚ ਬਖਸ਼ਦਾ, ਹਨੇਰੇ 'ਚ ਡੁੱਬ ਰਿਹਾ, ਨਾਨਕ ਫਿੱਕੇ ਬੋਲਿਆ ਤਾਂ ਉਹਨਾਂ ਨੂੰ ਫਿੱਕਾ ਹੋਏ।
बस जो ही मैंने समझाया वो अच्छा है फिक्को चाहिए फिक्को फिक्के से दिया फिक्के फिक्की सोए फिर का फिक्का दरगाह सट्टी है मैं अंदर की दरगाह नहीं जा सकता इंज वो उस वेले बिठे बोल बोलने शुरू कर देगा सो जहां पेंडे मां अंध गुबारा मरण तो बाद वाले डेड बॉडी के बाद एक आत्मा निकल जाएगी नेरियां जाएगी वो शब्द वो सारे कॉन्सेप्ट उस बारे नहीं ने मेरे जिंदगी दे हर पल दे हनेरे वास्ते ने जे मैं अंदर दे सतगुरु दी मत लैंदा ही नहीं ना बिन शब्द कोई ना पावे पारा जो शब्द राते सो जदों असी सतगुरु दी मत लैंदे जांदे हां महा बैरागी फिर साडा हर अवगुण तो हर अनेरे वाले कालख दे काम तो राग अटैचमेंट खत्म हो जांदी है बैरागी हो गए बैराग हो गए विदाउट राग हो गए विदाउट अटैचमेंट हो गए जो शब्द राते मां बैरागी राते दा मतलब जिन्हां दे उते शब्द दा रंग चढ़ गया जे मेरा बच्चा गली विच खेडण जांदा है ना तो वो बार बार आके क्रिकेट दी गल करदा है तो सारे बुजुर्ग कहंदे ने इहदे तां अजकल ना क्रिकेट दा रंग चढ़िया होया है बस हर वेले क्रिकेट क्रिकेट करदा है जे मेरा बच्चा बाहरों फैशन देख के आया तो फैशन का रंग चढ़िया होया जे मेरा बच्चा शराबिया नाल बह के आया तो शराब का रंग चढ़िया होया जे मेरा बच्चा स्कॉट की कहंदे ने स्टॉक मार्केट के रंग विच आया तो उहदे च रहेगा इंज जे सतगुर की मत का रंग चढ़ जाए ओनू राते कहंदे ने जिहदा जिहड़ा रंगिया जांदा है ना रत्या जांदा है ना ओ फिर सच दे मार्ग तो मुंह नहीं मोड़दा उन्हूं कहंदे ने रत्ते से ही जे मुख ना मोड़न फिर ओ सच तो मुंह मोड़दा ही नहीं जिन्हें समझाता साई ये साई कौन है अंदर दा ओ सच नाल रंगे जांदे ने उन्हां नूं सच दा रंग चढ़ गया फिर राम रंग कदे उतर ना जाए जो शब्द रत्ते जो रंगे गए महाबैरागी सो सच शब्दे लाहा है वो फिर पूरा इस चानण दा फायदा चुक सकते ने अंदर दा हनेरा दूर कर सकते ने हाँ जी हाँ जी जी बड़ी सतबीर जी जी सुखविंदर जी विधि ने ना शुरू च एक ना तुक कोट कीती सी मैं एक सैकेंड ओहदे ते थोड़े विचार करने सी गुरु विधि ने ना एक तुक कोट कीती सी सांझ परी दा दे संध्यारा गुरबाणी दे विच सवेरा ते सांझ दा ना सतगुरु जी ने इस दो तुकां दे विच ना सिद्धांत क्लीयर कीता कि जिहड़ा जिवें बाहरली कुदरत दे विच रात पैंदी है ते सवेरे सवेर चढ़दी है ते असीं उठ जांदे आ हैना उस तरह ही कहिंदे ने अंदर वाली जिहड़ी सृष्टि दे विच रात पैनी है ते सवेरा होना है ये कहिंदे मन दे हथ विच है बाहर वाली सृष्टि विच जदों असीं सवेरे उठदे आ ते उसनूं असीं कहिंदे आ वी इह साडा अमृत वेला जा पहला पहर स्टार्ट हो गया गुरबाणी इत्थे कहिंदी जदों हिरदय नाम समार जदों मन अंदर हिरदे विच नाम नूं समारदा है नाम नूं याद रखदा है ना कहिंदा उदों सवेरा इह सवेरे दी डेफिनेशन है गुरबाणी च उसनूं उस वेले नूं कहिंदे ने तेरा पहला पहर स्टार्ट हो गया तेरा सवेरा स्टार्ट हो गया जदों मन नाम नूं बिन सतगुर सेवे करदा है सतगुरु जी नूं नहीं सेवदा नाम नूं नहीं याद करदा तां इहदे अंदर सांझ परी सांझ शाम रात पैनी स्टार्ट हो जाती है सांझ पै जाती है रात स्टार्ट हो जाती है जिंदगी विच हनेरा स्टार्ट हो जाता है पाव शाम सांझ वेला स्टार्ट हो जाता है जदों ये नाम जपना स्टार्ट करता है हर के उसी शब्द विच है कर बंदगी छाड़ मैं मेरा हिरदय नाम समार जदों ये मन हिरदे विच नाम नूं समारन लग जांदा नाम नूं याद करके नाम दे अकॉर्डिंग काम करन लग जांदा कहिंदे सवेरा हो गया उस वक्त सवेरा होंदा है साडे अंदरले मन का उस वक्त नूं कहंदे ने कहंदे तेरे सवेर वेला तेरा स्टार्ट हो गया ओ वेला अमृत वेला ओ अच्छा उस सवेरा स्टार्ट किदे होया सी पहला नाम समारिया सी साडे अंदर वेला वेला ए नहीं होंदा वी पहला साडा कोई अमृत वेला बनेगा ते फिर उस वेले असीं उठ के नाम समारांगे नाम दी वडेई करांगे नहीं गुरबाणी दे अंदर वाला वेला कहंदे ने पहला मन हिरदे विच नाम नूं समारे नाम नूं याद करे फिर अमृत उस वेल जो वेला बनेगा फिर सवेरा स्टार्ट होगा पहला अमृत वेला ताई स्टार्ट होगा पहला नाम समारना पेगा सानू
ਹਿਰਦੈ ਨਾਮ ਸਮਾਰ ਕਹਿੰਦੇ ਤਾਂ ਸਵੇਰਾ ਹੋਏਗਾ, ਅੰਮ੍ਰਿਤ ਵੇਲਾ ਹੁੰਦਾ ਹੀ ਨਹੀਂ ਉਸ ਤੋਂ ਪਹਿਲਾਂ, ਪਹਿਲਾ ਪੈਰ ਸਟਾਰਟ ਹੀ ਨਹੀਂ ਹੁੰਦਾ। ਮਨ ਨਾਮ ਸਮਾਰਨ ਨਾਮ ਨੂੰ ਯਾਦ ਕਰਨਾ ਸ਼ੁਰੂ ਕਰੇਗਾ, ਸਵੇਰਾ ਸਾਡੇ ਅੰਦਰਲਾ ਸਟਾਰਟ ਹੋ ਜਾਏਗਾ। ਹਾਂਜੀ ਜੀ, ਬਹੁਤ ਅੱਛੇ ਤਰੀਕੇ ਨਾਲ ਸਮਝਾਉਣਾ ਕੀਤਾ ਭੁਪਿੰਦਰ ਵੀਰ ਜੀ, ਆਪ ਜੀ ਸ਼ਾਇਦ ਕੁਝ ਕਹਿਣਾ ਚਾਹ ਰਹੇ ਜੀ। ਤੁਸੀਂ ਬਰੀਕ ਪੁਆਇੰਟ ਨੂੰ ਟੱਚ ਕੀਤਾ ਹੈ, ਜਦੋਂ ਉਹਦਾ ਸਾਂਝ ਪੈ ਜਾਂਦੀ ਹੈ ਤਾਂ ਉਹ ਪ੍ਰਤੀਕ ਹੈ, ਫਿਰ ਨੀਂਦਰ ਆਉਣੀ ਸ਼ੁਰੂ ਹੋ ਜਾਂਦੀ ਹੈ, ਗਫਲਤ ਦੀ ਨੀਂਦ, ਮਾਇਆ ਦੀ ਨੀਂਦ, ਦੈਦੀ ਸੰਧਿਆਰਾ ਹੋਇਆ ਨਾ, ਉਸ ਅਵਸਥਾ ਨੂੰ ਹੀ ਤੇ ਕਹਿੰਦੇ ਨੇ ਜਿੰਨਾ ਨੈਣ ਨਿੰਦਰਾਵਲੇ ਤਿੰਨਾ ਮਿਲਣ ਕੋ ਆਓ। ਬਹੁਤ ਵਧੀਆ, ਨੈਣ ਨਿੰਦਰਾਵਲੇ ਸਾਡੀ ਸੋ ਕਾਰਡ ਘੜੀ ਦੇ ਹਿਸਾਬ ਦੇ ਨਾਲ ਈਵਨਿੰਗ ਹੋ ਕੇ ਰਾਤੀ ਸੌਣ ਵਾਲੀਆਂ ਉਂਗਲਾਂ ਲੈਣ ਵਾਲੇ ਨੈਣ ਨਿੰਦਰਾਵਲੇ ਦੀ ਗੱਲ ਨਹੀਂ ਚੱਲ ਰਹੀ। ਜਦੋਂ ਸਾਂਝ ਭਰੀ ਦੈਦੀ ਸੰਧਿਆਰਾ ਹੋ ਜਾਂਦਾ ਨਾ, ਸਾਂਝ ਪੈ ਜਾਂਦੀ ਹੈ, ਹਨੇਰਾ ਹੋ ਗਿਆ, ਤਾਂ ਨੈਣ ਨਿੰਦਰਾਵਲੇ ਹੋ ਗਏ, ਮਾਨੋ ਸੋਚਣੀ ਦਾ ਢੰਗ ਮਾਇਆ ਦੀ ਨੀਂਦ ਵਿੱਚ ਸੌਣ ਵਾਲਾ ਹੋ ਗਿਆ। ਉਹਨੂੰ ਕਹਿੰਦੇ ਨੇ ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿ ਕੁਫਕੜੇ ਸਭ ਮੁਕਦੀ ਚੱਲੀ ਰਹਿਣ। ਇਹ ਰਹਿਣ ਦਾ ਮਤਲਬ ਸੋ ਕਾਰਡ ਸੂਰਜ ਚੰਦਰਮਾ ਵਾਲੇ ਦਿਨ ਰਾਤ ਵਾਲੀ ਰਹਿਣ ਨਹੀਂ ਹੈ, ਇਹ ਜ਼ਿੰਦਗੀ ਰੂਪੀ ਰਹਿਣ ਹੈ। 24 ਘੰਟੇ ਸੱਤੋ ਦਿਨ, ਜੇ ਮੈਂ 70-80 ਸਾਲ ਜੀਆਂਗਾ ਤਾਂ 70-80 ਸਾਲ ਦੇ ਹਰ ਪਲ ਨੂੰ ਰਹਿਣ ਕਹਿੰਦੇ ਪਏ ਨੇ ਗੁਰੂ ਸਾਹਿਬ। ਸਭ ਮੁਕਦੀ ਚੱਲੀ ਰਹਿਣ, ਤੇਰੀ ਸਾਰੀ ਜ਼ਿੰਦਗੀ ਨੈਣ ਨਿੰਦਰਾਵਲੇ ਦੀ ਨੀਂਦਰ ਹੀ ਸੁੱਤੀ ਹੋ ਗਈ ਹੈ, ਹਨੇਰਾ ਹੋ ਗਿਆ। ਜੀ ਜੀ, ਬੜੀ ਖੂਬਸੂਰਤੀ ਨਾਲ ਜਿਹੜਾ ਹੈ ਆਪ ਜੀ ਨੇ ਸਮਝਾਉਣਾ ਕੀਤਾ ਹੈਗਾ, ਸੁਖਮਿੰਦਰ ਵੀਰ ਜੀ ਨੇ ਵੀ, ਆਪ ਜੀ ਨੇ ਵੀ। ਬਾਹਰਲੇ ਉਦਾਹਰਨ ਜਿਹੜੇ ਗੁਰੂ ਸਾਹਿਬ ਦੇ ਰਹੇ ਹੈਗੇ, ਬਿਲਕੁਲ ਅੰਦਰ ਸੁਧਾਰਨਾ ਹੈ ਅਸੀਂ। ਬਾਹਰਲੀਆਂ ਗੱਲਾਂ ਵੀ ਜਿਹੜੀਆਂ ਕੀਤੀਆਂ ਉਹ ਅੰਦਰ ਦੇ ਸੁਧਾਰਨ ਲਈ ਹੀ ਕੀਤੀਆਂ ਹੈਗੀਆਂ, ਕਿ ਬਾਹਰਲੇ ਉਦਾਹਰਨ ਤੋਂ ਸਾਨੂੰ ਸੌਖਾ ਸਮਝ ਆ ਜਾਂਦਾ ਹੈਗਾ। ਅਸੀਂ ਬਾਹਰਲੇ ਉਦਾਹਰਨ ਇਸਤੇਮਾਲ ਕੀਤੇ ਗੁਰੂ ਸਾਹਿਬ ਨੇ। ਦੁੱਖ ਸੁੱਖ ਕਰਤੈ ਤੁਰ ਲਿਖ ਪਾਇਆ, ਦੂਜਾ ਪਾਓ ਆਪ ਵਰਤਾਇਆ, ਗੁਰਮੁਖ ਹੋਵੇ ਸੋ ਅਲਿਪਤੋ ਵਰਤੈ, ਮਨਮੁਖ ਕਾ ਕਿਆ ਵਿਸਾਹਾ ਹੈ। ਦੁੱਖ ਸੁੱਖ ਕਰਤੈ ਤੁਰ ਲਿਖ ਪਾਇਆ, ਜੇ ਸ਼ਬਦ ਤੋਂ ਹੀ ਇਹਦੇ ਅਰਥ ਸ਼ਬਦ ਦੇ ਮੁਤਾਬਿਕ ਸਮਝਾਂਗੇ ਨਾ, ਜੇ ਸਿੱਧਾ ਸਿੱਧੇ ਅਰਥ ਸਮਝਾਂਗੇ ਤੇ ਦੁੱਖ ਤੇ ਸੁੱਖ ਕਰਤੇ ਨੇ ਤੁਰ ਤੋਂ ਹੀ ਆਪ ਲਿਖ ਕੇ ਪਾ ਦਿੱਤਾ ਹੈਗਾ, ਫਿਰ ਤੇ ਸਾਨੂੰ ਕੁਛ ਕਰਨ ਦੀ ਲੋੜ ਹੀ ਨਹੀਂ। ਜਦੋਂ ਦੁੱਖ ਆਉਣਾ, ਜਦੋਂ ਸੁੱਖ ਆਉਣਾ, ਆਪੇ ਹੀ ਆਉਂਦਾ ਰਹੇਗਾ। ਫਿਰ ਤੇ ਅਸੀਂ ਆਪਣੀ ਮੌਜ ਮਸਤੀ ਕਰਦੇ ਰਹੀਏ, ਜਦੋਂ ਸੁੱਖ ਆਉਣੇ ਨਾ ਜਾਣਗੇ, ਜਦੋਂ ਦੁੱਖ ਆਉਣੇ ਆ ਜਾਣਗੇ। ਕਿਉਂਕਿ ਅਗਲੀ ਪੰਕਤੀ ਵੀ ਜਿਹੜੀ ਹੈ ਨਾ, ਦੂਜਾ ਭਾਉ ਆਪ ਵਰਤਾਇਆ, ਜੇ ਅਸੀਂ ਉਹਦੇ ਅਰਥ ਵੀ ਇਹ ਲਵਾਂਗੇ ਕਿ ਦੂਜਾ ਭਾਉ, ਦੂਜੇ ਦਾ ਪ੍ਰੇਮ ਵੀ ਪ੍ਰਮਾਤਮਾ ਨੇ ਵਰਤਾਇਆ ਹੈਗਾ, ਤੇ ਕਿਧਰੇ ਨਾ ਕਿਧਰੇ ਅਸੀਂ ਭੁਲੇਖਾ ਖਾ ਜਾਂਗੇ। ਅਸੀਂ ਧਿਆਨ ਦੇਈਏ ਨਾ, ਜਪਜੀ ਸਾਹਿਬ ਵਿੱਚ ਅਸੀਂ ਪਾਠ ਕਰਦੇ ਹਾਂ ਹੁਕਮੀ ਉੱਤਮ ਨੀਚ। ਪਹਿਲਾਂ ਇਹੀਓ ਸਮਝ ਵਿੱਚ ਆਉਂਦਾ ਸੀਗਾ ਕਿ ਉਸਦੇ ਹੁਕਮ ਵਿੱਚ ਹੀ ਕੋਈ ਚੰਗਾ ਹੈ, ਤੇ ਹੁਕਮ ਵਿੱਚ ਹੀ ਉਸਨੇ ਪਰਮਾਤਮਾ ਨੇ ਆਪ ਹੀ ਕਿਸੇ ਨੂੰ ਨੀਚ ਬਣਾ ਦਿੱਤਾ ਹੈਗਾ। ਪਰ ਸ਼ਬਦ ਦੀ ਡੂੰਘਿਆਈ ਵਿੱਚ ਆਇਆ ਪਤਾ ਲੱਗਦਾ ਹੈ ਬਿਲਕੁਲ ਉਸਦੇ ਹੁਕਮ ਦੇ ਮੁਤਾਬਿਕ ਹੀ ਸਭ ਕੁਛ ਵਰਤ ਰਿਹਾ ਹੈਗਾ। ਪਰ ਜੋ ਉਸਦੇ ਹੁਕਮ ਨੂੰ ਬੁੱਝ ਕੇ ਉਹਦੀ ਰਾਹ ਦੇ ਉੱਤੇ ਟੁਰ ਪੈਂਦਾ ਹੈ, ਉੱਤਮ ਹੋ ਜਾਂਦਾ। ਜੋ ਉਸਦੇ ਹੁਕਮ ਵੱਲੋਂ ਪਿੱਠ ਕਰ ਲੈਂਦਾ ਹੈਗਾ, ਜਿਹੜਾ ਉਸਦੇ ਹੁਕਮ ਨੂੰ ਨਹੀਂ ਬੁੱਝ ਪਾਉਂਦਾ, ਉਹ ਨੀਚ ਹੋ ਜਾਂਦਾ ਹੈਗਾ। ਹੁਣ ਦੁੱਖ ਸੁੱਖ ਕਰਕੇ ਧੁਰ ਲਿਖ ਪਾਇਆ, ਬਿਲਕੁਲ ਦੁੱਖ ਤੇ ਸੁੱਖ ਉਹਦੇ ਹੁਕਮ ਵਿੱਚ ਹੀ ਵਰਤ ਰਹੇ ਹੈਗੇ ਹਨ, ਪਰ ਅਸੀਂ ਕਿਧਰੇ ਨਾ ਕਿਧਰੇ ਭੁਲੇਖਾ ਕਰ ਰਹੇ ਹਾਂ, ਦੂਜਾ ਪਾਓ ਆਪ ਵਰਤਾਇਆ। ਇਹਦੇ ਲਈ ਨਾ ਦੋ ਸ਼ਬਦਾਂ ਦੀ ਅਸੀਂ ਅਮੂਮਨ ਕਈ ਵਾਰੀ ਇਸ ਗੁਰਬਾਣੀ ਵਿਚਾਰਾਂ ਵਿੱਚ ਵੀ ਕਈ ਵਾਰੀ ਸਾਂਝ ਬਣ ਚੁੱਕੀ ਹੈ। ਰਾਹ ਦੋਵੇ ਖਤਮ ਏਕੋ ਜਾਣ, ਗੁਰ ਕੈ ਸ਼ਬਦ ਹੁਕਮ ਪਛਾਣ, ਤੇ ਦੂਜਾ ਸ਼ਬਦ ਆਉਂਦਾ ਵੀ ਕਮ੍ਰਿਤ ਕਰਤਾਰ ਉਪਾਏ, ਸੰਸਾਰ ਵਿਰਤ ਕੋ ਦੋਏ ਫਲ ਲਾਏ। ਹੁਣ ਦੋ ਫਲ ਕਿਹੜੇ ਲਗਾਏ ਹੈਗੇ? ਅਸੀਂ ਕਹਿੰਦੇ ਹਾਂ ਇੱਕ ਸੱਚ ਦਾ ਤੇ ਇੱਕ ਝੂਠ ਦਾ, ਇੱਕ ਸੱਚ ਵਾਲੀ ਰਾਹ ਤੇ ਇੱਕ ਗੁਰਮੁਖ ਵਾਲੀ ਰਾਹ ਤੇ ਇੱਕ ਮਨਮੁਖ ਵਾਲੀ ਰਾਹ। ਅਸੀਂ ਕਿਧਰੇ ਨਾ ਕਿਧਰੇ ਗਲਤੀ ਖਾ ਰਹੇ ਹਾਂ ਜਦੋਂ ਇੰਨੀ ਸ਼ਬਦਾਂ ਦੇ, ਜਦੋਂ ਅਸੀਂ ਰਾਹਾਂ ਦੇ ਪਦੇ ਨੂੰ ਜਦੋਂ ਪੜ੍ਹਨਾ ਕਰੀਏ ਨਾ,
ਪਹਿਲਾਂ ਬਿਖ ਅੰਮ੍ਰਿਤ ਕਰਤਾਰ ਉਪਾਏ ਸੰਸਾਰ ਬਿਰਖ ਤੋਂ ਦੋਏ ਫਲ ਲਾਏ। ਜਦੋਂ ਰਾਹੋ ਦੇ ਪਦੇ ਦੀ ਅਸੀਂ ਪੜਨਾ ਕਰੀਏ ਨਾ ਤੈ ਸਾਹਿਬ ਕੀ ਕਰੇ ਸੇਵ, ਪਰਮ ਸੁਖ ਪਾਵੇ ਆਤਮ ਦੇਵ ਰਾਹੋ। ਜੋ ਉਹ ਸਾਹਿਬ ਦੀ ਸੇਵ ਕਰਦੇ ਹਨ ਉਹ ਪਰਮ ਸੁਖ ਪਾ ਲੈਂਦੇ ਹੈਗੇ। ਹੁਣ ਕਰਤਾਰ ਨੇ ਸੱਚ ਰੂਪ ਰਾਹ ਬਣਾ ਦਿੱਤੀ ਹੈਗੀ ਹੈ। ਦੂਜੀ ਪੰਕਤੀ ਦੂਜਾ ਸ਼ਬਦ ਆਉਂਦਾ ਨਾ, ਰਾਹ ਦੋਵੇ ਕਸਮ ਇੱਕੋ ਜਾਣ, ਗੁਰ ਕੇ ਸ਼ਬਦ ਹੁਕਮ ਪਛਾਣ। ਇੱਕੋ ਖਸਮ ਤੋਂ ਉਤਪਤੀ ਹੋਈ ਹੋਣ ਦੇ ਬਾਵਜੂਦ ਵੀ ਦੋ ਰਾਹ ਬਣ ਗਏ। ਦੋ ਰਾਹ ਕਿਸ ਤਰ੍ਹਾਂ ਬਣ ਗਏ? ਇੱਕ ਰਾਹ ਜਿਹੜੇ ਖਸਮ ਨੇ ਰਾਹ ਸੱਚ ਦਾ ਹੀ ਬਣਾਇਆ ਕੇਵਲ, ਜਿਹੜੇ ਉਸ ਵੱਲ ਮੁੱਖ ਕਰਕੇ ਉਸ ਰਾਹ ਤੇ ਤੁਰਦੇ ਹੈਗੇ ਹਨ ਉਹ ਸੱਚ ਦੀ ਰਾਹ ਤੇ ਤੁਰ ਰਹੇ ਹਨ। ਹੋਰ ਇੱਕ ਜਿਹੜੇ ਖਸਮ ਦੇ ਰਾਹ ਨੂੰ ਨਾ ਸਮਝਣ ਦੀ ਵਜ੍ਹਾ ਕਰਕੇ ਪਿੱਠ ਕਰਕੇ ਤੁਰ ਰਹੇ ਹੈਗੇ, ਮਾਨੋ ਉਹ ਦੂਜੀ ਰਾਹ ਵਾਲੇ ਪਾਸੇ ਤੁਰ ਪਏ ਹੈਗੇ। ਇਹਨੂੰ ਇੰਜ ਨਾ ਸਮਝੀਏ ਕਿ ਖਸਮ ਨੇ ਦੋ ਰਾਹ ਬਣਾ ਦਿੱਤੇ। ਜੇ ਖਸਮ ਨੇ ਦੋ ਫਲ ਲਾ ਦਿੱਤੇ ਤੇ ਸਾਡੇ ਵਿੱਚ ਤੇ ਸਮਝ ਨਹੀਂ, ਫਿਰ ਤੇ ਅੰਮ੍ਰਿਤ ਫਲ ਖਾਣਾ ਵੀ ਪ੍ਰਵਾਨ ਹੈ ਤੇ ਫਿਰ ਤੇ ਜ਼ਹਿਰ ਵੀ ਖਾਣਾ ਪ੍ਰਵਾਨ ਹੋਣਾ ਚਾਹੀਦਾ ਸੀਗਾ, ਕਿਉਂਕਿ ਕਰਤਾਰ ਨੇ ਦੋ ਫਲ ਲਾ ਦਿੱਤੇ ਹੈਗੇ। ਤੇ ਕਰਤਾਰ ਨੇ ਫਲ ਇੱਕੋ ਹੀ ਲਾਇਆ ਹੈਗਾ, ਅਸੀਂ ਉਸਨੂੰ ਬੁੱਝ ਨਹੀਂ ਪਾ ਰਹੇ, ਜਿਸ ਵਜ੍ਹਾ ਕਰਕੇ ਅਸੀਂ ਜਿਹੜਾ ਹੈਗਾ ਝੂਠ ਦੀ ਰਾਹ ਵਾਲੇ ਪਾਸੇ ਤੁਰ ਪਾਤੇ ਹੈਗੇ। ਹੁਣ ਜਿਹੜਾ ਦੂਜਾ ਹੈਗਾ ਨਾ ਰਾਹ ਦੋਵੇ ਕਸਮ ਇੱਕੋ ਜਾਣ, ਉਹਦਾ ਵੀ ਰਾਹ ਵਾਲਾ ਬੰਦ ਪੜੀਏ ਨਾ, ਦੂਜੀ ਮਾਇਆ ਜਗਤ ਚਿੱਤ ਵਾਸ ਕਾਮ ਕ੍ਰੋਧ ਅਹੰਕਾਰ ਵਿਨਾਸ਼, ਦੂਜਾ ਕੌਣ ਕਹਾ ਨਹੀਂ ਕੋਈ, ਸਭ ਮੈਂ ਏਕ ਨਿਰੰਜਨ ਸੋਈ। ਸਾਰਿਆਂ ਵਿੱਚੋਂ ਇੱਕੋ ਨਿਰੰਜਨ ਵਰਤ ਰਿਹਾ ਹੈਗਾ, ਪਰ ਅਸੀਂ ਜਿਹੜੇ ਹਨ ਉਸਦੇ ਹੁਕਮ ਨੂੰ ਨਾ ਬੁੱਝਣ ਦੀ ਵਜ੍ਹਾ ਕਰਕੇ, ਅਸੀਂ ਜਿਹੜਾ ਹੈ ਉਸ ਸੱਚ ਨੂੰ ਨਾ ਬੁੱਝਣ ਦੀ ਵਜ੍ਹਾ ਕਰਕੇ ਉਸਦੇ ਵੱਲ ਪਿੱਠ ਕਰਕੇ ਤੁਰਦੇ ਹਾਂ, ਤੇ ਮਾਨੋ ਦੂਜੇ ਪਾਸੇ ਅਸੀਂ ਤੁਰ ਪੈਂਦੇ ਹੈਗੇ ਹਾਂ। ਦੁੱਖ ਸੁੱਖ ਕਰਤੇ ਤੁਰ ਲਿਖ ਪਾਇਆ, ਤੁਰ ਤੋਂ ਹੀ ਬਿਲਕੁਲ ਉਸਦੇ ਹੁਕਮ ਵਿੱਚ ਹੀ ਹੋ ਰਿਹਾ, ਬਿਲਕੁਲ ਇਸ ਤੋਂ ਕੋਈ ਝੂਠ ਨਹੀਂ ਹੈ ਕਿ ਉਸਦੇ ਹੁਕਮ ਵਿੱਚ ਸਾਨੂੰ ਦੁੱਖ ਤੇ ਉਸਦੇ ਹੁਕਮ ਵਿੱਚ ਸੁੱਖ ਨਹੀਂ ਮਿਲ ਰਿਹਾ, ਬਿਲਕੁਲ ਉਸਦੇ ਹੁਕਮ ਦੇ ਵਿੱਚ ਹੀ ਮਿਲ ਰਹੇ ਹੈਗੇ। ਲੇਕਿਨ ਉਸਦੇ ਜਿਹੜੇ ਹੁਕਮ ਨੂੰ ਬੁੱਝ ਲੈਂਦੇ ਹਨ, ਸੁੱਖ ਪ੍ਰਾਪਤ ਕਰ ਲੈਂਦੇ ਹਨ, ਜਿਹੜੇ ਬੁੱਝ ਕੇ ਉਸ ਰਾਹ ਤੇ ਨਹੀਂ ਤੁਰ ਪਾਉਂਦੇ ਸੱਚ ਵਾਲੀ ਰਾਹ ਤੇ, ਉਹ ਦੁੱਖ ਵਾਲੀ ਜ਼ਿੰਦਗੀ ਬਤੀਤ ਕਰਦੇ ਰਹਿੰਦੇ ਹੈਗੇ। ਦੂਜਾ ਭਾਉ, ਦੂਜਾ ਭਾਉ ਕੀ ਹੈ? ਦੂਜੇ ਦਾ ਪ੍ਰੇਮ ਆਪ ਵਰਤਾਇਆ, ਮਨੁੱਖ ਸੱਚ ਨੂੰ ਨਾ ਸਮਝਣ ਦੀ ਵਜ੍ਹਾ ਕਰਕੇ ਦੂਜੇ ਦੇ ਪ੍ਰੇਮ ਵਿੱਚ ਭਟਕ ਗਿਆ ਹੈਗਾ। ਦੇਖੋ ਇੱਥੇ ਜਿਸ ਤਰੀਕੇ ਦੇ ਨਾਲ ਭੁਪਿੰਦਰ ਵੀਰ ਜੀ ਤੇ ਸੁਖਵਿੰਦਰ ਵੀਰ ਜੀ ਕਹਿੰਦੇ ਸਮਝਾਉਣਾ ਕਰਦੇ ਹੈਗੇ ਨਾ, ਮੈਂ ਅਲਫਾਜ਼ ਮਨੁੱਖ ਦੀ ਗੱਲ ਕਰ ਰਿਹਾ, ਉਹ ਮਨ ਦੀ ਅਲਫਾਜ਼ ਇਸਤੇਮਾਲ ਕਰਦੇ ਨੇ, ਅਰਥ ਦੋਨੋਂ ਤਕਰੀਬਨ ਇੱਕੋ ਹੀ ਹੈਗੇ, ਕੋਈ ਭੇਦ ਨਹੀਂ ਨਜ਼ਰ ਆ ਰਿਹਾ, ਕਿਉਂਕਿ ਜਿਸਦੇ ਮਨ ਵਿੱਚ ਅੰਧੇਰਾ ਹੈ ਨਾ ਤੇ ਤਨ ਵੀ ਅੰਧੇਰੇ ਵਿੱਚ ਹੀ ਭਟਕੇਗਾ। ਜੇ ਤਨ ਅੰਧੇਰੇ ਵਿੱਚ ਭਟਕ ਰਿਹਾ ਇਹਦਾ ਮਤਲਬ ਹੈ ਕਿ ਮਨ ਅੰਧੇਰੇ ਵਿੱਚ ਹੈ। ਦੂਜਾ ਭਾਵ ਆਪ ਵਰਤਾਇਆ, ਗੁਰਮੁਖ ਹੋਵੇ ਸੋ ਅਲਿਪਤੋ ਵਰਤੇ, ਕਹਿੰਦੇ ਜੋ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ, ਗੁਰ ਵੱਲ ਮੂੰਹ ਕਰ ਲੈਂਦਾ, ਸੋ ਅਲਿਪਤੋ ਵਰਤੇ, ਉਹ ਫਿਰ ਨਿਰਲੇਪ ਹੋ ਕੇ ਵਰਤਦਾ, ਉਹ ਸੰਸਾਰ ਦੇ ਵਿੱਚ ਝੂਠ ਵਿੱਚ ਰਹਿੰਦੇ ਹੋਏ ਸੱਚ ਵਾਲਾ ਜੀਵਨ ਬਤੀਤ ਕਰਦਾ, ਝੂਠ ਵਿੱਚ ਡੁੱਬਦਾ ਨਹੀਂ ਹੈ। ਅਸੀਂ ਧਿਆਨ ਦੇਈਏ ਅਗਰ ਤੇ ਅਸੀਂ ਕਹਿੰਦੇ ਹਾਂ ਉਹ ਪਰਮਾਤਮਾ ਜਿਹੜਾ ਹੈ ਹੁਕਮ ਰੂਪ ਵਿੱਚ ਵਰਤ ਰਿਹਾ ਹੈ, ਮਾਇਆ ਵਿੱਚ ਰਹਿੰਦੇ ਹੋਏ ਮਾਇਆ ਦੇ ਵਿੱਚੋਂ ਨਿਰਲੇਪ ਹੈ, ਮਾਇਆ ਦੇ ਪ੍ਰਭਾਵ ਵਿੱਚ ਨਹੀਂ ਹੈ। ਅਸੀਂ ਬਾਰ ਬਾਰ ਇਹ ਅਲਫਾਜ਼ ਇਸਤੇਮਾਲ ਕਰਦੇ ਹਾਂ, ਇੱਥੇ ਵੀ ਗੁਰੂ ਸਾਹਿਬ ਕਹਿ ਰਹੇ ਉਹ ਗੁਣ ਮਾਨੋ ਉਸ ਮਨ ਵਿੱਚ, ਉਸ ਮਨੁੱਖ ਦੇ ਮਨ ਵਿੱਚ ਪ੍ਰਗਟ ਹੋ ਜਾਂਦੇ ਹਨ ਜੋ ਗੁਰੂ ਦਾ ਓਟ ਆਸਰਾ ਲੈਂਦਾ ਹੈ, ਮਾਇਆ ਵਿੱਚ ਰਹਿੰਦੇ ਹੋਏ ਮਾਇਆ ਤੋਂ ਨਿਰਲੇਪ ਹੋਣ ਵਾਲਾ ਗੁਣ ਗੁਰਮੁਖ ਹੋਵੇ ਸੋ ਅਲਿਪਤੋ ਵਰਤੇ। ਵਰਤੇ ਤੋਂ ਕੀ ਪਾਵੇ? ਸੰਸਾਰ ਦੀ ਕਾਰ ਵਿਹਾਰ ਕਰਨਾ ਵਰਤੇ, ਵਰਤ ਰਿਹਾ। ਜਿਸ ਤਰ੍ਹਾਂ ਪਰਮਾਤਮਾ ਅਲਿਪਤ ਹੋ ਕੇ ਵਰਤ ਰਿਹਾ, ਉਸੀ ਤਰੀਕੇ ਦੇ ਨਾਲ ਉਹ ਮਨੁੱਖ ਜਿਹੜਾ ਅਲਿਪਤ ਹੋ ਕੇ ਵਰਤਦਾ ਸੰਸਾਰ ਦੇ ਅੰਦਰ, ਮਨਮੁਖ ਕਾ ਕਿਆ ਵੇਸਾ ਹੈ, ਜਿਹਨੇ ਸੱਚ ਨੂੰ ਨਹੀਂ ਬੁੱਝਿਆ, ਕਹਿੰਦੇ ਉਸ ਮਨਮੁਖ ਦਾ ਕੀ ਭਰੋਸਾ ਹੈ? ਵਿਸਾਹ ਤੋਂ ਪਾਵੇ ਭਰੋਸਾ, ਉਸ ਮਨਮੁਖ ਦਾ ਕੀ ਇਤਬਾਰ ਹੈ, ਕੀ ਭਰੋਸਾ ਹੈਗਾ? ਉਹਦੀ ਜੀਵਨ ਜਿਹੜੀ ਹੈ, ਉਹਦਾ ਜੀਵਨ ਜਿਹੜਾ ਅੰਧੇਰੇ ਵਿੱਚ ਹੀ ਭਟਕ ਰਿਹਾ ਹੈਗਾ, ਅੰਧਿਆਰੇ ਵਾਲੇ ਹੀ ਕਾਰ ਵਿਹਾਰ ਕਰ ਰਿਹਾ, ਤੇ ਉਹਦਾ ਕੀ ਭਰੋਸਾ ਕਰੀਏ? ਪਾਓ ਅੰਧੇਰੇ ਵਿੱਚ ਹੀ ਉਹ ਠੋਕਰਾ ਖਾਂਦਾ ਰਹਿੰਦਾ ਹੈ। ਜੀ ਹਰਿੰਦਰ ਵੀਰ ਜੀ, ਪੰਕਤੀ ਆ ਰਹੀ ਹੈ, ਦੁੱਖ ਸੁੱਖ ਕਰਤੈ ਧੁਰ ਲਿਖ ਪਾਇਆ,
परमात्मा ने दुख वाले कर्म केड़े ने, तेरी जिंदगी विच दुख लियाउण वाले कर्म केड़े ने, ते तेरी जिंदगी विच सुख लियाउण वाले कर्म केड़े बनणगे, ए उसने पहला तो डिफाइन कर दिता होया है। परका बुरा ना राखो चीत, तुमको दुख नाही भाई मीत। हुण ए उहदा हुक्म हो चुका होया, कहिंदा परका बुरा ना राखो चीत, जे तू किसी पराए दा बुरा नहीं चितवदा, कहिंदा तुमको दुख नाही भाई मीत। हुण ए धुरो, और जदों कहिंदा आपी ने आप साजो, आपी ने रचियो नाउ, जदों उस परमात्मा ने सृष्टि बनाई है ना, उस सृष्टि नूं चलाण दे नियम, पाओ तू किहड़े कर्मां दे कारण अपने जिंदगी विच दुख भोगेगा, किहड़े कर्मां दे कारण अपने अपनी जिंदगी विच सुखी रह सकना है, ए नियम जिहड़े ने ना, कहिंदे दुख सुख करता है, भी दुख दे लेख किहड़े ने, दुख दे कर्म किहड़े ने जिहदे कारण तेरा जीवन दुखी होएगा, ते ओह कर्म किहड़े ने जिन्हां दे कारण तेरा जीवन सुखी हो सकता है, ए उस मालक ने शुरू तो ऑर्डेन कीता होया है। कहिंदे दूजा भाव आप वरताया, दूजा भाव असीं जो एक एक ना भी एक एक गुरु के नाम के नाल प्यार, और एक ना भी जे रब ने सृष्टि बनाई है ना, वो दूजा शब्द जी कहते माया ममता करता लाई, ए हुक्म कर सृष्ट उपाई, ए माया दा असी कहने भी वह जरा कहना भी वह असी कहने भी वह कहते नानक जी उपाय कह, या कह लो कहते भी ए शरीरा मेरिया, हर तू मैं जोत रखी ता तू जग में आया। शरीर नूं कहिंदे पे ने शरीरा मेरिया, हर तुम मैं जोत रखी, फिर कहिंदे पे ने मन तू जोत स्वरूप है अपना मूल पछाण, मन तो वो मन नूं कह रहे ने कि तू परमात्मा दा पुत्तर है। सारे सिस्टम थोड़ा जा तो असी जे देखण दी कोशिश करिए ना, बई रब ने मनो अपना पुत्तर उन्हें दुनिया विच भेजिया, वह पुत्तर है रब दा, लेकिन वह है किवें, कहिंदा राजा बालक नगरी काची दुष्टा नाल प्यारो, काया कमली हंस एयाना, है वो बहु कबीर हम राम की अंशी है, लेकिन काया कमली हंस एयाना मेरी मेरी करत बिहानी था। उन्हो मालक ने खेड़ा सा रचा होया, कहने फिर उसने उन्होंने एक गुरु भी दिता होया। हुण जे असी बच्चे नूं असी किसे भेजिए, किसी बोर्डिंग स्कूल विच भेजिए, तो किसे किसे टीचर कोल जाएगा, और एक देखो होर शब्द आंदे, कहिंदे नानक जी उपाय कह लिख नावै धर्म बहा लिया। जदों रब ने जी पैदा किया ना, उन्हें किहड़े हुक्म लिख नावै, उन्हें जिहड़े हुक्म दे अनुकूल जिहड़ा जीवन रब नूं पसंद है ना, उन्होंने मानो एक एग्जामीनेशन सिस्टम भी पैदा कर दिता, धर्म बहा लिया। धर्म का काम की है, धर्म कसौटी लगा के देखता है, कर्म जिहड़े ने और धर्म नूं प्रवान होंदे या नहीं प्रवान, रब की प्रवानगी वाले कर्म है या नहीं ने, यह काम जिहड़ा है ना, मानो एक रब का पुत्र रब ने शरीर में भेजा, फिर वो मन जड़ा है जो रब का पुत्र है, वह है रब की जोत, लेकिन वह है बालक है याना। फिर कहिंदा गुरबिन किन समझाइए मन राजा सुल्तान, गुरु तो बिना कोई मन समझाने वाला है नहीं, और जे मन नहीं समझिया कहिंदा मन अंधे को मिले सजाए, जे मन ना समझिया मन गुरु को ना गया, कहिंदा फिर मन अंधे को मिले सजाए, उस मन सजाव भुगतनिया पैन गिया। कहते भी अच्छा अच्छा असं यह कह लीए कि जेडे यूनिवर्सिटी जो औखे औखे सवाल आते हैं कि तो उन्होंने कोई दुश्मनी है किसी के नाल, जे अज आई आई टी के एग्जाम वास्ते जाते हो तो जो तो औखे औखे सवाल पूछे जाते हैं, तुम्हें पहले टीचर पढ़ाता है, तुम्हें स्कूल विच कॉलेज विच टीचर पढ़ाता है, फिर तुम्हें औखे औखे सवाल करता है, वह टीचर थोड़ा दुश्मन है, वह दुश्मन नहीं है थोड़ा, उसने तो तुहानू पढ़ाया सी, लेकिन जिन्होंने पढ़ाई नू अपनी सुरत विच नहीं टिकाया, उन्होंने फिर फेल होने का दुख, उन्होंने क्लास रिपीट करन दा दुख उन्होंने भोगना पेगा। भी दूजा जो उन्हें गुरु भी दिता है ना, तुहानू उन्हें तुहानू नियम भी दसे ने, तुहानू हुण जिहड़े बंदे नियमां दे अनुकूल नहीं चलते, कहिंदा माया ममता करते लाई, उन्हें रब ने औखे औखे सवाल भी किए होने, तेन जे तेनू गुरु मिल गया, जिस बंदे ने मैथ्स नहीं पढ़ी उन्होंने अज कौन लिमिट्स डेरिवेशन करके दिखाओ पेगा, वह सिर्फ पढ़ लो नहीं सॉल्व कर सकता, तो जरा अच्छे टीचर को गया जिसे कंसैप्ट मैथ्स के क्लीयर हो गए, तो उन्होंने कोई काम ही नहीं, वह तो कहते बड़ा बड़ा सौखा है, अंदर कुछ औखा है ही नहीं है, और रब ने दोनों भाव वरताए हुए ने, उन्हें तेन एक गुरु भी दिता होया है,
उन्हें एक एग्जामिनर भी बिठाया होता है धर्मराज के नाम का, वह देखता पे कि जीवन प्रवान होने वाला जीवन बनता पाया या नहीं बनता पाया। कहिंदा इस विचों जिहड़े बंदे गुरमुख बन जाते हैं, जिहड़े गुरु को अगवाई लैनी शुरू कर देंदे ने, जो टीचर को जाते हैं, टीचर की मनते हैं, सुनते हैं, जो प्रैक्टिस करने कहिंदा वह सब करते हैं, कहिंदे सो अलिपतो रहे। वह दुखां जिहड़े जिहड़े कर्म उहदे जीवन में दुख लैके आने वाले ने ना, उन्हां तों अछो रह जाता, वह उन्हां वाले पासे नहीं जाता। भी जे पता चल जाए भी परका बुरा ना राखो चीज तुमको दुख ना ही पाई मीत, भी जिस अंतर तात पराई हो कदे ना हुई भला, फिर मैं तात पराई रखा क्यों? फिर ते मैं तात पराई तो अपने आप को अलिप्त कर लेना ही चाहिए, यह ही मेरे वास्ते भले का कर्म है। कहिंदा जिहड़ा जिस बंदे नूं गुरु मिल जाता है, जो गुरु को चले जाता है, गुरु की अगवाई लेना शुरू कर देता है, कहिंदा गुरमुख होवे सो अलिप्तो वरता है, वह इना है दुख करता तुर लिख पाया, उन्हें मालिक ने यह शुरू तो ऑर्डेन किया होया, यह काम करेगा जीवन दुखी होएगा, यह काम करेगा तेरा जीवन सुखी रहेगा। हूँ जिन्होंने जो गुरु को जो गुरमुख हो जाता है, वह फिर वह कड़म कहिंदा ऐसा काम मूले ना खींचे जित अंत पछोताइए। जे तू अकल लतीफ काले लिख ना लेख, लेखा देना सोहिला जो दिन सूची होए, तिस सच्चे दरबार में पला ना पकड़े कोई। एग्जाम का पेपर जे तू गलत लिख दिता ना, फिर एग्जामिनर को उम्मीद ना करी कि जो पेपर चेक करने वाला है वह तेनों कोई मार्क्स देगा, वो उम्मीद ना रखी। कहना गुरमुख होवे सो अलिप्त वरत है, वह इन्हों विकारा तो भरमा तो डर तो अलिप्त वाला जीवन जे ना वह बतीत करता है। कहना मनमुख का की भरोसा, मनमुख जो बंद जिन्हें गुरु को गया ही नहीं, मन तो सी है ना, मन का बेसिक सुभा जरा है ना वह आना सी, जो ये शरीर आ मेरे हाथ में जोत रखी ना, वह जोत जी है ना काया कमली हंस ये आना वाली ही है, उन्हों गुरु ही समझा सकता है, जे गुरु मिल जाएगा तो समझ जाएगा। लेकिन मनमुख बंदा जिन्हें गुरु को जो गुरु को गया ही नहीं, गुरु की अगवाई नहीं लिती, कहता कोई भरोसा नहीं, वह पास होएगा ओदा कोई भरोसा नहीं, मनमुख का क्या वेसा है, ओदा कोई भरोसा नहीं किया जाता, वह पास होना ओदा बहुत मुश्किल। हाँ जी हाँ जी वीर जी, बड़े अच्छे तरीके नाल समझा रहे हो आज जी। भुपिंदर वीर जी, सुखविंदर वीर जी, आप जी आराम कर दो। हाँ जी वीर जी, इत्थे लेखे दी गल चल रही है, पहले तुक दे विच दुख सुख करता है तुर लिख पाया, लेखे दी गल चल रही है। वो लेखे दा एक सिद्धांत गुरबाणी दे विच सतगुरु जी ने बिल्कुल शुरू तो अंदर बैठ जो लॉ बनिया वो कदी भी नहीं चेंज हो सकता, यूनिवर्सल ट्रुथ है जो गुरबाणी दे विच लेखा लिखण दा एक लॉ दस्या होया। गुरबाणी दे विच तुक आंदी है लेखा लिखी है मन कह पाए, यह जड़ा हुक्म है ना यह कदी चेंज नहीं हो सकता, यह सिद्धांत सतगुरु जी का अपना है, दिता हुआ है पूरी दुनिया वास्ते, दुनिया के हर इंसान वास्ते, कि जड़ा लेखा है ना, लेखा लिखना किसने है, तो लेखे का लेखे नू दुख और लेखे विच दुख है या सुख, दुख सुख भोगना किसने है, वह भी मन ने, अंदर वाला लेखा मन ही लिखेगा। यह हुक्म सतगुरु जी ने बनाया कि लेखा लिखी है मन कह पाए। सतगुरु जी कहते ने मन तेनू मैं पैदा जरूर किया है, बट तेरे हाथ तेरा लेखा दिता है, तू अपने अपने जीवन दे विच दुख लिखना चाहना है तू लिख लै, जो तेनू पसंद है वो तेरा लेखा लिखा जाएगा। लेखा लिखी है मन कह पाए, मन जो पसंद करेगा वो उदा जीवन का लेखा लिखा जाएगा। इत्थे जो सतगुरु आखर ने पिछले शब्द विच जिहड़े लिख दो गल्लां पिछे कह रहे से, बिन सतगुर सेवे ते जो शब्द राते वाला लेखा वै, इन्हां नूं सतगुरु जी सुखा वाला आखदे ने। बिन सतगुर सेवे इस नूं दुख वाला, बिन सतगुर सेवे नाल की होएगा, दूजा पाव मन नूं प्राप्त होया, मन विच जिहड़ा अंध वर्तारा घोर अंधारा सी ना बिन सतगुर सेवे वाला, उसे नूं ही दूजा भाव आख रहे ने। हुण मन दे कोल है ही दूजा भाव, उसने अपने लेखां विच लिखिया ही दूजा भाव है, ये उन्हें पसंद किया बिन सतगुर सेवे करके। जो मन ने पसंद किया, मन ने सतगुरु की शरण विच आना नहीं पसंद किया, सतगुरु जी की सिक्ख्या नूं लैणा नहीं पसंद किया, सतगुरु जी सिक्ख्या नूं ओह नहीं लैंदा, अपनी मत दे मुताबक वह चलदा है, उसनूं पसंद सी उदा लेखा की लिखा गया दूजा पाओ। इसी बंद विच दूसरी तुक भी सतगुरु आखने ने दूजा पाओ, उदे ए लेखे विच लिखा गया, ए कौन लेखे च लिखा गया, जिस जेड़ा अंदर वाले सृष्टि का करता है ना मन, ए उसने खुद अपना लेखा लेख लिखा, क्यों सतगुरु की शरण च नहीं आया,
ਇਹ ਕੰਮ ਮਨ ਨੇ ਕੀਤਾ, ਮਨ ਦੀ ਪਸੰਦ ਸੀ, ਇਹਦੇ ਅਕੋਰਡਿੰਗ ਹੀ ਉਹਦਾ ਨਾਂ ਉਹਦਾ ਲੇਖਾ ਕੀ ਲਿਖਿਆ, ਉਹਨੂੰ ਕੀ ਚੀਜ਼ ਪ੍ਰਾਪਤ ਹੋਈ। ਕਹਿੰਦੇ ਨੇ ਜੋ ਤੂੰ ਲੇਖਾ ਲਿਖੇਗਾ ਤੈਨੂੰ ਪ੍ਰਾਪਤ ਹੋ ਜਾਏਗਾ, ਤੁਰ ਲਿਖ ਪਾਇਆ ਪ੍ਰਾਪਤ ਹੋ ਜਾਏਗਾ, ਕਿਉਂਕਿ ਪਿੱਛੇ ਇੱਕ ਫਲ ਦੀ ਗੱਲ ਹੈ ਸੱਚ, ਸੋ ਸੱਚ ਸ਼ਬਦੇ ਲਾਹਾ। ਦੂਸਰਾ ਲੇਖਾ ਹੈ ਜਿਹੜਾ ਸਤਿਗੁਰੂ ਜੋ ਸ਼ਬਦ ਰਾਤੇ ਵਾਲਾ, ਜਿਹੜੇ ਮਨ ਨੂੰ ਸ਼ਬਦ ਦੀ ਸ਼ਰਨ ਪਸੰਦ ਆਉਂਦੀ ਹੈ, ਸਤਿਗੁਰੂ ਜੀ ਦੀ ਸਿੱਖਿਆ ਪਸੰਦ ਆਉਂਦੀ ਹੈ, ਸਤਿਗੁਰੂ ਜੀ ਦੀ ਸਿੱਖਿਆ ਵਿੱਚ ਚੱਲਣਾ ਪਸੰਦ ਆਉਂਦਾ ਹੈ, ਉਸਨੂੰ ਕਿਹੜਾ ਲੇਖਾ ਵਿੱਚ ਲੇਖੇ ਦੀ ਪ੍ਰਾਪਤੀ ਹੋਏਗੀ, ਉਸਨੂੰ ਪ੍ਰਾਪਤੀ ਹੋਏਗੀ ਸੋ ਸੱਚ ਸ਼ਬਦੇ ਲਾਹਾ ਹੈ, ਉਸਨੂੰ ਸੱਚ ਦੀ ਪ੍ਰਾਪਤੀ ਹੋਏਗੀ। ਤੇ ਜਿਸ ਮਨ ਨੂੰ ਇਹ ਪਸੰਦ ਹੈ ਸਤਿਗੁਰੂ ਦੀ ਸ਼ਰਨ ਚ ਜਿਹੜਾ ਨਹੀਂ ਹੈ, ਜਿਸ ਨੇ ਬਿਨ ਸਤਿਗੁਰ ਸੇਵੇ ਵਾਲਾ ਐਕਟ ਕੀਤਾ, ਜਿਸ ਨੇ ਬਿਨ ਸਤਿਗੁਰ ਸੇਵੇ ਵਾਲਾ ਕੰਮ ਕੀਤਾ, ਉਸਨੂੰ ਕੀ ਮਿਲਿਆ, ਉਸਨੂੰ ਕੀ ਪ੍ਰਾਪਤੀ ਹੋਈ, ਦੂਜਾ ਭਾਉ। ਹੁਣ ਮਨ ਦੇ ਕੋਲ ਦੂਜਾ ਭਾਉ, ਜਿਸ ਦੇ ਕੋਲ ਦੂਜਾ ਭਾਉ ਹੈ, ਉਹ ਹੁਣ ਅੱਗੇ ਕੀ ਵਰਤਾਏਗਾ। ਮਨ ਅੰਦਰਲੇ ਵਾਲੇ ਮਨ ਹੀ ਤਨ ਨੂੰ ਵਰਤਾਉਂਦਾ ਹੈ, ਭਾਵ ਤਨ ਕਿਸ ਨੂੰ, ਗੁਰਬਾਣੀ ਵਿੱਚ ਇੰਦਰੇ ਗਿਆਨ ਇੰਦਰੇ ਰੋਮ ਰੋਮ ਨੂੰ ਹੀ ਤਨ ਕਰਕੇ ਉਚਾਰਨ ਕੀਤਾ ਗਿਆ ਹੈ। ਜਦੋਂ ਲਫ਼ਜ਼ ਤਨ ਆਏਗਾ ਉਹਦਾ ਭਾਵ ਹੋਏਗਾ ਇੰਦਰੇ ਗਿਆਨ ਇੰਦਰੇ ਰੋਮ ਰੋਮ, ਬੋਡੀ ਦਾ ਇੱਕ ਛੋਟੇ ਤੋਂ ਛੋਟਾ ਪਾਰਟ, ਉਹ ਸਾਰਿਆਂ ਨੂੰ ਇਨਕਲੂਡ ਕਰਕੇ ਜਦੋਂ ਉਹਦੀ ਗੱਲ ਕਰਦੇ ਹੋਣੇ, ਸਮੂਹਿਕ ਤੌਰ ਤੇ ਜਦੋਂ ਇੰਦਰੇ ਗਿਆਨ ਇੰਦਰੇ ਰੋਮ ਰੋਮ ਦੀ ਗੱਲ ਕਰਨੀ ਹੁੰਦੀ ਹੈ ਤਾਂ ਸਤਿਗੁਰੂ ਜੀ ਉਸਨੂੰ ਆਖਦੇ ਨੇ ਜੀ ਜੰਤ, ਤਨ ਵੀ ਆਖਦੇ ਨੇ। ਕਹਿੰਦੇ ਨੇ ਜਦੋਂ ਮਨ ਦੇ ਕੋਲ ਹੁਣ ਹੈ ਹੀ ਦੂਜਾ ਭਾਉ, ਤੇ ਇਹ ਇੰਦਰੇ ਗਿਆਨ ਇੰਦਰੇ ਰੋਮ ਰੋਮ ਭਾਵ ਤਨ ਨੂੰ ਭਾਵ ਆਪਣੇ ਜੀ ਜੰਤਾਂ ਨੂੰ ਕੀ ਵਰਤਾਏਗਾ, ਦੂਜਾ ਭਾਵ ਵਰਤਾਏਗਾ, ਜੋ ਇਹਦੇ ਕੋਲ ਹੈ ਉਹੀ ਵੰਡੇਗਾ ਨਾ। ਇਹ ਦੂਜੇ ਭਾਉ ਆਪ ਵਰਤਾਏ ਵਾਲਾ ਮਨ ਦੀ ਉਸ ਅਵਸਥਾ ਦੀ ਗੱਲ ਕਰ ਰਹੀ ਹੈ ਜਿਸ ਨੂੰ ਨੀਚੇ ਆਖ ਰਹੇ ਨੇ ਨਾ ਮਨਮੁਖ ਕਾ ਕਿਆ ਵਿਸਾਹਾ ਹੈ। ਹੁਣ ਵਿਚਾਰੇ ਜੀ ਜੰਤ ਰਈਅਤ ਕਿਆ, ਜਿਹਦੇ ਤੇ ਮਨ ਜਿਹੜੀ ਆਪਣੀ ਰਈਅਤ ਤੇ ਆਪਣੇ ਜੀ ਜੰਤ ਤੇ ਆਪਣੇ ਇੰਦਰੀ ਗਿਆਨ ਇੰਦਰੀਆਂ ਤੇ ਰਾਜ ਕਰ ਰਿਹਾ ਹੈ, ਉਹ ਵਿਚਾਰੇ ਕੀ ਭਰੋਸਾ ਕਰਦੇ। ਕਹਿੰਦੇ ਮਨ ਤੇ ਕੀ ਭਰੋਸਾ ਹੈ, ਅੱਜ ਇਸਨੇ ਆਪ ਪਸੰਦ ਕੀਤਾ ਦੂਜਾ ਭਾਉ, ਸਾਨੂੰ ਵੀ ਦੂਜਾ ਭਾਉ ਵਰਤਾ ਰਿਹਾ ਵਾ, ਕਹਿੰਦੇ ਇਹਦੇ ਤੇ ਕੀ ਇਤਬਾਰ ਕਰੀਏ, ਅਸੀਂ ਕੀ ਭਰੋਸਾ ਕਰੀਏ। ਕਹਿੰਦੇ ਜੋ ਮਨ ਨੇ ਆਪਣਾ ਲੇਖਾ ਲਿਖਿਆ ਉਹਦੀ ਪਰਜਾ ਨੂੰ ਭਾਵ ਉਹਦੇ ਜੀ ਜੰਤਾਂ ਨੂੰ ਭਾਵ ਉਹਦੇ ਤਨ ਨੂੰ ਭਾਵ ਉਹਦੇ ਇੰਦਰੇ ਗਿਆਨ ਇੰਦਰੇ ਰੋਮ ਰੋਮ ਨੂੰ ਮਨ ਉਹੀ ਵਰਤਾਉਂਦਾ ਤੇ ਉਸ ਉਹਨਾਂ ਨੂੰ ਉਹੀ ਚੀਜ਼ ਪ੍ਰਾਪਤ ਹੁੰਦੀ ਹੈ। ਹੁਣ ਦੂਸਰੇ ਪਾਸੇ ਸਤਿਗੁਰੂ ਜੀ ਗੱਲ ਕਰਦੇ ਨੇ ਕਿ ਜਿਸ ਮਨ ਨੇ ਸ਼ਬਦ ਨੂੰ ਪਸੰਦ ਕੀਤਾ ਸੀ, ਸ਼ਬਦ ਦੀ ਸੇਵਾ ਕਰਨੀ ਪਸੰਦ ਕੀਤੀ ਸੀ, ਜੋ ਸ਼ਬਦ ਦੀ ਸੇਵਾ ਕਰਕੇ ਸੱਚ ਪ੍ਰਾਪਤ ਕਰ ਲਿਆ ਸੀ, ਜਿਸਨੇ ਦੂਜਾ ਭਾਵ ਨਹੀਂ ਪ੍ਰਾਪਤ ਕੀਤਾ, ਜਿਸਨੂੰ ਸੱਚ ਪ੍ਰਾਪਤ ਕਰ ਲਿਆ, ਕਹਿੰਦੇ ਉਹ ਹੁਣ ਕੀ ਵਰਤਦਾ। ਕਹਿੰਦੇ ਨੇ ਉਹ ਗੁਰਮੁਖ ਹੋਇਆ ਸੀ ਮਨ ਦੂਸਰਾ, ਗੁਰੂ ਦੇ ਵੱਲ ਜਿਸਨੇ ਮੁੱਖ ਕੀਤਾ ਸੀ, ਗੁਰੂ ਦੀ ਸਿੱਖਿਆ ਲੈ ਕੇ ਸੱਚ ਪ੍ਰਾਪਤ ਕਰਦੀ, ਕਹਿੰਦਾ ਹੁਣ ਉਹ ਸੱਚ ਪ੍ਰਾਪਤ ਕਰਕੇ ਸੱਚ ਹੀ ਵਰਤਾਏਗਾ। ਉਹਦੇ ਬੋਡੀ ਦੇ ਇੰਦਰੇ ਇੰਦਰੇ ਗਿਆਨ ਇੰਦਰੇ ਭਾਵ ਪੂਰੇ ਤਨ ਦੇ ਵਿੱਚ ਹੁਣ ਸੱਚ ਹੀ ਵਰਤ ਰਿਹਾ ਹੈ, ਜਿਸ ਨੂੰ ਗੁਰਬਾਣੀ ਹੋਰ ਵੀ ਦੂਜੇ ਸ਼ਬਦਾਂ ਵਿੱਚ ਆਖਦੀ ਹੈ, ਨਾ ਕੋ ਮੂਰਖ ਨਾ ਕੋ ਸਿਆਣਾ ਵਰਤੈ ਸਭ ਕੁਛ ਤੇਰਾ ਪਾਣਾ। ਹੁਣ ਬੋਡੀ ਦੇ ਛੋਟੇ ਤੋਂ ਛੋਟੇ ਪਾਰਟ ਵਿੱਚ ਰੋਮ ਰੋਮ ਇੰਦਰੇ ਗਿਆਨ ਇੰਦਰੇ ਵਿੱਚ ਉਹ ਮਨ ਰਾਜਾ ਖਸਮ ਜੀ ਦਾ ਹੁਕਮ ਭਾਵ ਸੱਚ ਵਰਤ ਰਿਹਾ ਹੈ, ਵਰਤੈ ਸਭ ਕੁਛ ਤੇਰਾ ਪਾਣਾ, ਤੇਰਾ ਭਾਣਾ ਤੇਰਾ ਸੱਚ ਜੋ ਉੱਪਰ ਪ੍ਰਾਪਤ ਹੋ ਚੁੱਕਾ ਹੈ ਮਨ ਨੂੰ ਸ਼ਬਦ ਵਿੱਚ ਰਤੇ ਕਰਕੇ, ਜਿਸ ਮਨ ਨੂੰ ਸੱਚ ਸ਼ਬਦੇ ਲਾਹਾ ਪ੍ਰਾਪਤ ਹੋ ਚੁੱਕਾ ਹੈ, ਹੁਣ ਉਹ ਵਾਲਾ ਸੱਚ ਪੂਰੇ ਤਨ ਦੇ ਵਿੱਚ ਵਰਤ ਰਿਹਾ ਹੈ, ਸਭ ਕੁਛ ਵਰਤੈ ਸਭ ਕੀ ਤੇਰਾ ਪਾਣਾ, ਲੇਕਿਨ ਮਨਮੁੱਖ ਵਾਲੇ ਤਨ ਦੇ ਵਿੱਚ ਨਹੀਂ, ਮਨਮੁੱਖ ਵਾਲੇ ਤਨ ਦੇ ਵਿੱਚ ਦੂਜਾ ਭਾਉ, ਉਹ ਆਪ ਵੀ ਦੂਜੇ ਭਾਉ ਚ ਜੀ ਰਿਹਾ ਤੇ ਦੂਜਾ ਭਾਉ ਵੀ ਵਰਤਾ ਰਿਹਾ, ਉੱਥੇ ਪੂਰੀ ਬੋਡੀ ਪੂਰੇ ਤਨ ਚ ਦੂਜਾ ਭਾਉ ਵਰਤ ਰਿਹਾ ਹੈ। ਜਦੋਂ ਸਾਡੀ ਸਾਰਾ ਕੁਝ ਸਾਡੀ ਚੁਆਇਸ ਤੇ ਡਿਪੈਂਡ ਕਰਦਾ ਹੈ, ਜਦੋਂ ਸਾਡੇ ਮਨ ਨੇ ਸਤਿਗੁਰੂ ਜੀ ਦੀ ਸਿੱਖਿਆ ਨੂੰ ਨਹੀਂ ਪਸੰਦ ਕੀਤਾ ਤਾਂ ਉਹਦੇ ਲੇਖਾਂ ਦੇ ਵਿੱਚ ਦੂਜਾ ਭਾਉ ਹੀ ਆਏਗਾ, ਉਸਨੂੰ ਇਹਦੀ ਪ੍ਰਾਪਤੀ ਵੀ ਹੋਏਗੀ, ਉਹਨੂੰ ਦੁਰਮਤ ਦੀ ਪ੍ਰਾਪਤੀ ਹੁੰਦੀ ਹੈ, ਜਿਸ ਨੂੰ ਦੂਜਾ ਭਾਉ ਆਖਦੇ ਨੇ, ਉਹ ਫਿਰ ਉਹੀ ਆਪ ਪ੍ਰਾਪਤ ਕਰਕੇ ਉਹੀ ਵਰਤਾਉਂਦਾ ਹੈ। ਇਸ ਅਵਸਥਾ ਨੂੰ ਦੂਜੇ ਭਾਉ ਵਾਲੀ ਅਵਸਥਾ ਨੂੰ ਹੀ ਮਨਮੁੱਖ ਆਖ ਰਹੇ ਨੇ, ਤੇ ਜਦੋਂ ਮਨ ਸ਼ਬਦ ਦੀ ਸੇਵਾ ਕਰਨ ਵਾਲੇ ਪਾਸੇ ਆਉਂਦਾ ਤੇ ਸੱਚ ਪ੍ਰਾਪਤ ਕਰਦਾ, ਉਸ ਅਵਸਥਾ ਨੂੰ ਹੀ ਗੁਰਮੁਖ ਵਾਲੀ ਅਵਸਥਾ, ਜਦੋਂ ਮਨ ਆਪਣਾ ਮੂੰਹ ਗੁਰੂ ਵਾਲੇ ਪਾਸੇ ਕਹਿੰਦਾ ਤੇ ਇਹਦਾ ਲੇਖਾ ਕਿਹੜਾ ਲਿਖਿਆ ਜਾਂਦਾ ਹੈ, ਵੀ ਇਸਨੂੰ ਸੱਚ ਦਾ ਫਲ ਪ੍ਰਾਪਤ ਹੋਏਗਾ, ਇਸਨੂੰ ਬਿਖ ਫਲ ਪ੍ਰਾਪਤ ਨਹੀਂ ਹੋਏਗਾ, ਇਸਨੂੰ ਅੰਮ੍ਰਿਤ ਫਲ ਪ੍ਰਾਪਤ ਹੋਏਗਾ, ਜਿਸ ਨੂੰ ਉੱਪਰ ਕਹਿ ਰਹੇ ਨੇ ਸੋ ਸੱਚ ਸ਼ਬਦੇ ਲਾਹਾ ਹੈ। ਉਹ ਸੱਚ ਕਿਉਂ ਮਿਲਿਆ ਮਨ ਨੂੰ, ਕਿਉਂਕਿ ਮਨ ਵਿੱਚ ਸੱਚ ਨੂੰ ਪਸੰਦ ਕੀਤਾ ਸੀ, ਸ਼ਬਦ ਨੂੰ ਪਸੰਦ ਕੀਤਾ ਸੀ, ਲੇਖਾ ਲਿਖੀਏ ਮਨ ਕਹਿ ਪਾਏ, ਇਹ ਸੱਚ ਰੂਪੀ ਉਸਨੂੰ ਲੇਖਾ ਜੋ ਉਹਨੇ ਲਿਖਿਆ ਸੀ, ਸੱਚ ਕਿਉਂ ਪ੍ਰਾਪਤ ਹੋਇਆ, ਕਿਉਂਕਿ ਉਸਨੇ ਆਪਣਾ ਲੇਖਾ ਲਿਖਿਆ ਸੀ ਆਪਣੀ ਪਸੰਦ ਦੇ ਅਕੋਰਡਿੰਗ।
जो असी पसंद करांगे सानू वो चीज़ प्राप्त होएगी और उसी दे अकॉर्डिंग ही असी एक्ट करांगे ते ओही चीज़ असी अपने तन नू वंडांगे ते साडा तन भी ओही चीज़ा करेगा। ये साडे चॉइस ते डिपेंड करदा। यही सतगुरु जी सानू इहदे विच आखदे ने, कहिंदे ने तू जो लिखेगा ना तैनू प्राप्त हो जाएगा। ये तो श्योर गल है, जो तू लिखेगा, पर लिखेगा किवें मन कह पाए, जो तू पसंद करेगा वो तेरे ते लिखा जाए। हाँ जी गुरबाणी दे वाला कॉन्सेप्ट समझांगे ना कि मेरा मन लिखे लिखदा है, ता फिर सानू ये भी समझ आ जाएगी मेरा मन ही करता बनता है ना। करनी कागज मन मसवाणी बुरा भला दो लेख पे, ये दोनों लिखे मेरा मन लिखदा है। इन्हां नूं लिखण वाला करता क्रिएटर मेरा मन है, रब जी नहीं ने। इस तो इलावा एक शब्द आंदा है बाणी अंदर, मेरे साहिबा हूँ आपो भरम पुलाणी। आपो मीन्स ऐ सुरत मत बुद्ध वल्ल पासों असी भुल गए हैं भरम ही चा। अखर लिखे सही गावा, ये अखर लिखे दे अर्थ आम तौर पर प्रचारक ही करते हैं। उत्तों रब जी ने जेडे अखर लिखे हुए ने, मैं ते कठपुतली वांगू बद्धी हुई हाँ ते असी उस तरह करी जा रहे हाँ। ये तो कॉन्सैप्ट यही हो गया जेड़ा उस दिन मैं आनंद फिल्म का राजेश खन्ना का डायलॉग सुनाया सी कि हम सब भगवान की कठपुतलियां जैसे नचाता है वैसे नाचते हैं। पर गुरमत कहती है तैनू समझना पेगा तेरा मन लेखे लिखता है। हूँ जो शब्द आएगा ना लेखना मिटे ही है सखी जो लिखिया करतार, उथे करतार दा मैं ना मेरा मन लवांगे ना ता पूरी खेड समझ जांदी जाएगी कि मेरा मन जेड़े लेखे लिखदा है। इस करके ना असी जड़ी गुरबाणी दे चानण विच अखाण एक पुस्तक साझ कीती है जिते असी 100 ईडियम्स डिस्कस कीते ने, वॉल्यूम 2 डिस्कस कर रहे हैं, तैयार कर रहे हैं, पर 100 ईडियम्स दी पुस्तक है गुरबाणी दे चानण विच अखाण। ओदे च असी सांझ कीती है लिखियां पढ़ना, मेरा मन जेड़े लिखे लिखदा है ना उन्हां नूं पढ़ना आ जावे, फिर लिखियां मेटना, मेटन तो पहलां जो मैं मंदे लेखे लिखदा सी ना ओदे नाल जो मैनूं खुआरी होंदी सी डिस्टर्बेंस होंदी सी ओह मैनूं भुगतना पैंदा है। फिर दूसरा टॉपिक असी रखिया लिखियां भुगतना, यह रियलाइज हो रहा है मैं तां भुगत रहा क्योंकि है मैं सारा जंजाल मकड़ी का मैं बुनिया हुआ। लिखियां भुगतना तो बाद लिखियां मेटना, किस तरह मेटदे हां ये सारा ना लेखना मिटे ये सखी जो लिखिया करता, जो मेरे मन ने लेखे लिखे हुए ने वो मिट नहीं पा रहे ने। असी लेखा मन ऐसा लेखा तू की पढ़िया लेखा देना तेरे सिर रहा, ये बारे असी समझना है। एक अच्छा एक और पॉइंट पक्खों समझते हैं, जिसनू आप खुआए करता खुश ले चंग्याई। रब जी का कॉन्सेप्ट गुरमत च चंग्याई देंदे ने, लोकां कोलो चंग्याई खोंदे नहीं ने, सारी दुनिया नू चंग्याई देंदे ने। मैं चंग्याई छटदा कदों आ जदों मैं दुरमत दे वास पै गया, वो दुरमत दे वास रब जी ने नहीं पाया, मेरे मन दे दूजा भाव ने पाया। सो जिसनू आप खुआए करता खुश ले चंग्याई दा मतलब करता उत्थे मेरा मन है। हुण इसनू असी होर रीइनफोर्स कितों करांगे, बाणी च आएगा मन एक न चेतस मूड मना हर बिसरत तेरे गुण गलिया। चंग्याई गई तू रब्बी गुणा नूं विसारिया ना, मन की मत दा लेखा लिखिया ना, तू करता बनिया है। सो ए हाँ एक पक्खों होर, मेरे ना मदर कोल न्यूयॉर्क मेरे भरा दा बेटा और मेरी बेटी, ये दोनों बैठ के ना गुरु ग्रंथ साहिब दर्पण दा पाठ करदे सी। मैं उस कमरे च इधर उधर अपने कपड़े पा रहा, पगड़ी बन रहा, तैयार हो रहा, तो ये पढ़ रहे होंगे सी मेरी मदर कोलों, उन्होंने थोड़ा उच्चा सुनाई देता सी।
ਇਹ ਥੋੜਾ ਉੱਚਾ ਪੜ੍ਹਦੇ ਸੀ, ਮੈਨੂੰ ਵੀ ਸਾਫ਼ ਸੁਣਾਈ ਦਿੰਦਾ ਸੀ ਕੀ ਪੜ੍ਹ ਰਹੇ ਨੇ। ਹੁਣ ਮੈਂ ਕੋਈ ਸ਼ਬਦ ਕੋਟ ਨਹੀਂ ਕਰਾਂਗਾ, ਮੈਂ ਉਹਦੇ ਅਰਥ ਕੋਟ ਕਰਾਂਗਾ। ਇਹ ਨਾ ਪੜ੍ਹਦੇ ਸੀ, ਕਹਿੰਦੇ ਸੀ ਮਨੁੱਖ ਕਾਮੀ ਹੈ, ਹੈ ਸਤਵੀਰ ਜੀ? ਜੀ ਵੀਰ ਜੀ। ਮਨੁੱਖ ਕਾਮੀ ਹੈ, ਮਨੁੱਖ ਲੋਭੀ ਹੈ, ਮਨੁੱਖ ਲੋਕਾਂ ਦਾ ਖੂਨ ਚੂਸਦਾ ਹੈ, ਮਨੁੱਖ ਧੋਖੇ ਕਰਦਾ ਹੈ, ਮਨੁੱਖ ਦੁਆਰੇ ਦੁਆਰੇ ਸਵਾਨ ਜੋ ਡੋਲਤ ਡੋਲਦਾ ਰਹਿੰਦਾ ਹੈ, ਇੱਧਰ ਉੱਧਰ ਹੇਰਾ ਫੇਰੀਆਂ ਕਰਦਾ ਰਹਿੰਦਾ ਹੈ। ਇਹ ਚਾਰ ਪੰਜ ਪਦੇ ਹੋ ਗਏ ਨਾ ਸ਼ਬਦ ਦੇ, ਤਾਂ ਆਖਰੀ ਪਦੇ ਅਰਥ ਹੈ ਲਿਖਿਆ ਹੋਇਆ ਸੀ ਮਨੁੱਖ ਦੇ ਵੀ ਕੀ ਬਸ ਜਿਵੇਂ ਰੱਬ ਕਰਾਏ। ਤਾਂ ਉਹ ਦੋਨੋਂ ਬੱਚੇ ਨਾ ਮੇਰੀ ਮਦਰ ਨੂੰ ਪੁੱਛਦੇ ਸੀ ਇਹ ਕੀ ਹੈ, ਇਫ ਵੀ ਆਰ ਗੋਇੰਗ ਰੋਂਗ, ਇਹ ਰੱਬ ਸਾਨੂੰ ਪਟਕਾ ਰਿਹਾ। ਗੁਰਮਤ ਕੌਨਸੈਪਟ ਹੈ ਹੀ ਨਹੀਂ ਕਿ ਰੱਬ ਪਟਕਾਉਂਦਾ, ਗੁਰਮਤ ਦਾ ਕੌਨਸੈਪਟ ਹੈ ਰੱਬ ਤੇ ਭੁੱਲੇ ਮਾਰਗ ਜਿਹਨੇ ਬਿਤਾਇਆ ਐਸਾ ਗੁਰਵਟ ਭਾਗੀ ਪਾਇਆ, ਰੱਬ ਤੇ ਭੁੱਲਿਆਂ ਨੂੰ ਸਿੱਧੇ ਰਸਤੇ ਪਾਉਂਦਾ, ਸਿੱਧੇ ਰਸਤੇ ਵਾਲਿਆਂ ਨੂੰ ਪੁੱਠੇ ਰਾਹ ਥੋੜਾ ਪਾ ਦਿੰਦਾ। ਸੋ ਗੁਰਮਤ ਦੇ ਕੌਨਸੈਪਟ ਨੂੰ ਦੇਖਦਿਆਂ ਹੋਇਆ ਨਾ ਅਸੀਂ ਇਸ ਨੂੰ ਇਸ ਤਰ੍ਹਾਂ ਵਿਚਾਰਾਂਗੇ ਕਿ ਦੂਜਾ ਭਾਵ ਦਾ ਲੇਖਾ ਮੇਰਾ ਮਨ ਲਿਖਦਾ ਹੈ, ਦੁੱਖ ਸੁੱਖ ਕਰਤਾ ਹੈ, ਇੱਥੇ ਕਰਤਾ ਹੈ ਮੇਰਾ ਮਨ, ਤੁਰ ਲਿਖ ਪਾਇਆ ਇਹਨੇ ਆਪਣੀ ਸੋਚਣੀ ਚ ਪਾ ਲਿਆ, ਦੂਜਾ ਭਾਵ ਆਪ ਵਰਤਾਇਆ, ਇਹ ਆਪ ਰੱਬ ਜੀ ਨਹੀਂ ਨੇ ਮੇਰਾ ਮਨ ਹੈ। ਸੋ ਜਿਸ ਨੂੰ ਆਪ ਖੁਆਏ ਕਰਤਾ ਮੇਰਾ ਮਨ ਹੈ, ਹੁਸਲੇ ਚੰਗਿਆਈ ਆਪਣੀ ਚੰਗਿਆਈ ਛੱਡ ਦਿੰਦਾ, ਸਾਡੇ ਤੇ ਡਿਪੈਂਡ ਕਰਦਾ ਨਾ। ਮੈਂ ਸੜਕ ਤੇ ਖੜਾ, ਇੱਕ ਬੰਦੇ ਨੇ ਮੈਨੂੰ ਕਿਹਾ ਓਏ ਭਾਊ, ਤਾਂ ਮੈਂ ਉਹਨੂੰ ਕਿਹਾ ਓਏ ਭਾਊ ਕਿਉਂ ਕਿਹਾ, ਮੈਂ ਤਾਂ ਸਰਦਾਰ ਜੀ ਹੂੰ, ਮੈਂ ਉਹਦੇ ਨਾਲ ਲੜਨਾ ਸ਼ੁਰੂ ਕਰ ਦਿੱਤਾ, ਇਹ ਮੇਰੇ ਕੋਲ ਰੱਬ ਨੇ ਕਰਾਇਆ ਕਿ ਮੇਰੇ ਮਨ ਨੇ ਕਿਹਾ ਏਕਦਮ ਸੇ ਚੰਗਿਆਈ ਛੋੜ ਦੋ ਔਰ ਉਸਕੋ ਗਾਲੀ ਨਿਕਾਲੋ, ਉਸਕੀ ਗਿਰਬਾਨ ਪਕੜ ਲੋ ਔਰ ਉਸਕੋ ਕਹੋ ਤੂੰਨੇ ਮੇਰੀ ਬੇਇੱਜ਼ਤੀ ਕੀ ਹੈ। ਤਾਂ ਮੈਂ ਸੜਕ ਤੇ ਉਸ ਵੇਲੇ ਰੋਲਾ ਪਾ ਦਿੱਤਾ, ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਇਹ ਸਾਰਾ ਕੁਛ ਮੇਰੇ ਮਨ ਨੇ ਅੰਦਰੋਂ ਮੈਨੂੰ ਕਿਹਾ। ਇਹ ਹੁੰਦਾ ਜਿਹਾ ਬੀਜੇ ਸੋ ਲੁਣੇ ਕਰਮਾ ਸੰਦਲਾ ਖੇਤ, ਜੋ ਸਾਰੀ ਉਮਰ ਬੀਜਿਆ ਟੋਲਰੈਂਸ ਬੀਜੀ ਨਹੀਂ, ਪੇਸ਼ੈਂਸ ਬੀਜੀ ਨਹੀਂ, ਤਾਂ ਮੌਕੇ ਤੇ ਤੇਰਾ ਮਨ ਕਰਤਾ ਬਣ ਕੇ ਤੈਨੂੰ ਉਹੀ ਫਸਲ ਦੇਗਾ ਨਾ ਜੋ ਤੂੰ ਬੀਜੀ ਹੈ। ਐਜ਼ ਯੂ ਸੋ ਸੋਸ਼ਲ ਯੂ ਰੀਪ, ਜੋ ਤੁਮਨੇ ਜ਼ਿੰਦਗੀ ਭਰ ਪ੍ਰੈਕਟਿਸ ਕੀਆ ਵਹੀ ਤੋ ਮੁਸੀਬਤ ਕੇ ਟਾਈਮ ਤੁਹਾਰੇ ਸਾਹਮਣੇ ਆਏਗੀ ਨਾ। ਤੋ ਆਪ ਦਾ ਮਤਲਬ ਹੁੰਦਾ ਮੇਰਾ ਮਨ, ਜਿਸ ਨੂੰ ਆਪ ਖੁਆਏ ਕਰਤਾ ਖੁਸਲੇ ਚੰਗਿਆਈ, ਇਹ ਆਪ ਰੱਬ ਜੀ ਨਹੀਂ ਨੇ, ਇਹ ਗੁਰਮਤ ਦਾ ਕੌਨਸੈਪਟ ਨਹੀਂ ਹੋ ਸਕਦਾ। ਲੋਕੀ ਆਪਣੀ ਰਿਸਪੋਂਸਿਬਿਲਿਟੀ ਬਿਲਕੁਲ ਛੋੜ ਹੀ ਦੇਣਗੇ ਇੰਜ, ਉਹਦੀ ਭੈੜ ਹੋ ਗਿਆ ਰੱਬ ਨੇ ਕਰਾਇਆ ਮੇਰੇ ਕੋਲੋਂ। ਕੋਈ ਮੇਰੀ ਵੋਟੀ ਦਾ ਪਰਸ ਖੋ ਕੇ ਲੈ ਜਾਏ ਤਾਂ ਮੈਂ ਉਹਨੂੰ ਕਹਾ ਤੁਮ ਜਾਓ ਜਾਓ ਪਰਸ ਲੈ ਜਾਓ, ਤੁਮਕੋ ਰੱਬ ਜੀ ਨੇ ਕਰਾਇਆ, ਪਰਸ ਛੀਨ ਲਓ ਲੈ ਜਾਓ ਜਾਓ। ਐਂ ਤਾਂ ਫਿਰ ਦੁਨੀਆਂ 'ਚ ਕੋਈ ਸਿਸਟਮ ਹੀ ਨਹੀਂ ਰਹੇਗਾ, ਅਸੀਂ ਕਦੋਂ ਆਪਣਾ ਰਿਸਪੋਂਸਿਬਿਲਿਟੀ ਸਮਝਾਂਗੇ। ਸੋ ਇਹ ਨਾ ਜਿਹੜਾ ਕੌਨਸੈਪਟ ਹੈ, ਦੂਜਾ ਭਾਉ ਆਪ ਵਰਤਾਇਆ ਮੇਰੇ ਮਨ ਨੇ, ਜੈਸਾ ਲੇਖਾ ਲਿਖਿਆ ਵੈਸਾ ਇਹ ਸਾਰੇ ਅੰਗਾਂ ਨੂੰ ਵਰਤਾ ਦਿੱਤਾ ਔਰ ਆਪ ਵਰਤਾਈ ਫਿਰਦਾ। ਗੁਰਮੁਖ ਹੋਵੇ ਜੇ ਗੁਰੂ ਦੀ ਮੱਤ ਲੈ ਲਵੇ ਸੋ ਅਲਿਪਤ ਰਹਿ, ਉਹ ਫਿਰ ਮਨ ਕੇ ਦੂਜਾ ਭਾਉ ਵਾਲੇ ਲੇਖੇ ਤੋਂ ਅਨਟੱਚਡ ਹੋ ਜਾਂਦਾ ਹੈ, ਅਲਿਪਤੋ ਵਰਤੈ, ਫਿਰ ਉਹ ਇਸ ਨੂੰ ਬਿਹੇਵੀਅਰ ਵਿੱਚ ਲਿਆਉਂਦਾ ਹੈ। ਮਨ ਮੁੱਖ ਆ ਗਿਆ ਵਿਸਾਹਾ ਹੈ, ਜਦੋਂ ਮੈਂ ਮਨ ਕੀ ਮਤ ਦੇ ਨਾਲ ਰਹਿੰਦਾ ਹਾਂ ਤਾਂ ਉਹਦੇ ਤੇ ਵਿਸ਼ਵਾਸ ਨਹੀਂ ਰਿਹਾ, ਕਿਉਂਕਿ ਉਹਦੇ ਨਾਲ ਮੈਨੂੰ ਦੁੱਖ ਸੁੱਖ ਝੇਲਣੇ ਪੈਂਦੇ ਸਨ, ਉਹਦੇ ਨਾਲ ਮੈਨੂੰ ਔਖੀਆਂ ਕੜੀਆਂ ਚ ਪੈਣਾ ਪੈਂਦਾ ਸੀ। ਮਨ ਐਸਾ ਲੇਖਾ ਤੂੰ ਕੀ ਪੜਿਆ, ਲੇਖਾ ਦੇਣਾ ਤੇਰੇ ਸਿਰ ਰਿਹਾ। ਉਸ ਅਵਸਥਾ ਨੂੰ ਕਹਿੰਦੇ ਨੇ ਮੇਰੇ ਸਾਹਿਬਾ ਆਪੋ ਭਰਮ ਭੁਲਾਣੀ, ਰੱਬ ਜੀ ਨੇ ਮੈਨੂੰ ਭਰਮ ਨਹੀਂ ਭੁਲਾਇਆ, ਅੱਖਰ ਲਿਖੇ ਮੇਰੇ ਮਨ ਨੇ ਜੋ ਲਿਖੇ ਸਹੀ ਗਾਵਾਂ, ਉਹਨਾਂ ਨੂੰ ਹੀ ਫੋਲੋ ਕਰੀ ਜਾ ਰਹੀ ਹਾਂ। ਇਹਨੇ ਭੈੜੇ ਅੱਖਰ ਲਿਖ ਦਿੱਤੇ ਨੇ ਮੇਰੇ ਇਸ ਬੋਡੀ ਦੇ ਖਸਮ ਸਾਈ ਮਾਲਕ ਨਾਥ ਨੇ ਭੈੜੇ ਅੱਖਰ ਲਿਖ ਦਿੱਤੇ ਨੇ, ਕਰਤਾ ਬਣੇ ਹੋਇਆ ਇਸ ਬੋਡੀ ਦਾ, ਅੱਖਰ ਲਿਖੇ ਸਹੀ ਗਾਵਾਂ, ਉਸੀ ਧੁਨੀ 'ਚ ਮੈਂ ਚੱਲੀ ਜਾ ਰਹੀ ਹਾਂ। ਸੁਰਤ ਵੀ ਕਹਿ ਰਹੀ ਹੈ, ਮਤ ਵੀ ਕਹਿ ਰਹੀ ਹੈ, ਸਾਰੀਆਂ ਵਿਚਾਰੀਆਂ ਹੈਲਪਲੈਸ ਹੋਈਆਂ ਹੋਈਆਂ। ਮੇਰੇ ਸਾਹਿਬਾ ਉਹ ਆਪੋ ਭਰਮ ਭੁਲਾਣੀ, ਅੱਖਰ ਲਿਖੇ ਸਹੀ ਗਾਵਾਂ, ਅਵਰ ਨਾ ਜਾਣਾ ਬਾਣੀ। ਹੁਣ ਮੈਨੂੰ ਹੋਰ ਤੇ ਕੋਈ ਗੱਲ ਸਮਝ ਹੀ ਨਹੀਂ ਆ ਰਹੀ ਨਾ,
ਸੋ ਇਸ ਪੰਕਤੀ ਦੇ ਅੰਦਰ ਇਹ ਤਿੰਨ ਪੰਕਤੀਆਂ ਦੇ ਅੰਦਰ ਬੜਾ ਸਾਰਾ ਗੁਰਮਤ ਦਾ ਕਾਨਸੈਪਟ ਹੈ ਜੇ ਅਸੀਂ ਉਸ ਐਂਗਲ ਤੋਂ ਇਸ ਨੂੰ ਵਿਚਾਰ ਕੇ ਦੇਖੀਏ ਜੀ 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 ਜਿਹੜਾ ਕਾਨਸੈਪਟ ਹੈ ਇੱਕ ਪਰਮਾਤਮਾ ਨੇ ਦੋ ਪਲ ਲਾਏ ਜਾਂ ਦੋ ਰਾਹਾਂ ਬਣਾਈਆਂ ਜਾਂ ਦੂਜਾ ਭਾਵ ਪਰਮਾਤਮਾ ਨੇ ਪੈਦਾ ਕੀਤਾ ਹੈ ਉਹ ਮੇਰੇ ਖਿਆਲ ਨਾਲ ਅੱਜ ਕਾਫੀ ਹੱਦ ਤੱਕ ਕਲੀਅਰ ਹੋ ਗਿਆ ਹੋਣਾ ਸੰਗਤ ਨੂੰ ਅੱਜ ਸਮਾਂ ਜਿਹੜਾ ਹੈਗਾ ਪਾਠ ਦਾ ਦੋ ਹੀ ਪਦੇ ਹੋ ਪਾਏ ਸਮਾਂ ਹੋ ਗਿਆ ਹੈਗਾ ਪਾਠ ਦਾ ਸਮਾਪਤੀ ਦੇ ਵੱਲ ਹੈਗਾ ਤੇ ਅੱਜ ਕਿਉਂਕਿ ਅਗਲਾ ਪਦਾ ਵੀ ਜਿਹੜਾ ਹੈ ਨਾ ਬੜਾ ਅਸੀਂ ਉਸਦੇ ਨਾਲ ਰਿਲੇਟਿਡ ਹੈਗਾ ਤੇ ਉਸਦੀ ਵਿਚਾਰ ਅਗਰ ਇਸ ਗੱਲ ਤੋਂ ਕੱਲ ਕਰ ਲਈਏ ਕਿਉਂਕਿ ਫਿਰ ਕੁਸਚਨ ਆਂਸਰ ਦਾ ਸਮਾਂ ਨਹੀਂ ਰਹਿ ਜਾਏਗਾ ਤੇ ਅੱਜ ਦੋ ਪਦਿਆਂ ਦੀ ਪਾਠ ਹੋ ਪਾਇਆ ਪਾਠ ਦਾ ਸੈਸ਼ਨ ਦਾ ਇੱਥੇ ਸਮਾਪਤੀ ਦੀ ਇਜਾਜ਼ਤ ਦੇ ਦਿਓ ਤੇ ਦੋ ਪਦਿਆਂ ਦਾ ਰਲ ਮਿਲ ਕੇ ਪਾਠ ਕਰ ਲਈਏ ਫਿਰ ਸਮਾਪਤੀ ਹੈਗੀ ਬਿਨ ਸਤਿਗੁਰ ਸੇਵੇ ਘੋਰ ਅੰਧਾਰਾ ਬਿਨ ਸ਼ਬਦ ਹੈ ਕੋਈ ਨਾ ਪਾਵੇ ਪਾਰਾ ਜੋ ਸ਼ਬਦ ਰਾਤੇ ਮਹਾ ਬੈਰਾਗੀ ਸੋ ਸੱਚ ਸ਼ਬਦ ਲਾਹੀ ਦੁੱਖ ਸੁੱਖ ਕਰਤਾ ਧੁਰ ਲਿਖ ਪਾਇਆ ਦੂਜਾ ਭਾਉ ਆਪ ਵਰਤਾਇਆ ਗੁਰਮੁਖ ਹੋਵੇ ਸੋ ਅਲਿਪ ਤੋ ਵਰਤੈ ਮਨ ਮੁਖ ਕਾ ਕਿਆ ਵੇ ਸਹਾ ਹੈ ਗੁਰਮੁਖ ਹੋਵੇ ਸੋ ਅਲਿਪ ਤੋ ਵਰਤੈ ਮਨ ਮੁਖ ਕਾ ਕਿਆ ਵੇ ਸਹਾ ਹੈ ਹੋਈਆਂ ਬੇਅੰਤ ਫੁੱਲਾਂ ਦੀ ਕਿੰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਇੱਕ ਬੇਨਤੀ ਕਰਨਾ ਚਾਹ ਰਿਹਾ ਪਾਠ ਦੇ ਰਿਲੇਟਿਡ ਹੀ ਹੈ ਜੇ ਸਾਡਾ ਕੰਸੈਪਟ ਕਲੀਅਰ ਹੁੰਦੇ ਜਾ ਰਹੇ ਹੈਗੇ ਆ ਤੇ ਕੋਸ਼ਿਸ਼ ਕਰੀਏ ਜੀਵਨ ਵਿੱਚ ਕਰਨ ਦੀ ਕੋਸ਼ਿਸ਼ ਕਰੀਏ ਸਿਰਫ ਇੱਕ ਗੱਲ ਜਿਹੜੀ ਅੱਜ ਉੱਠ ਕੇ ਆਈ ਹੈਗੀ ਉਹਦੇ ਵਿੱਚੋਂ ਕਈ ਗੱਲਾਂ ਕੀਤੀਆਂ ਗਈਆਂ ਹੈਗੀਆਂ ਅਖੰਡ ਪਾਠ ਸਾਹਿਬ ਬਾਰੇ ਵੀ ਕੀਤੀ ਗਈ ਹੈਗੀ ਹੈ ਫੋਟੋ ਬਾਰੇ ਵੀ ਕੀਤੀ ਗਈ ਹੈਗੀ ਹੈ ਜੇ ਫੋਟੋ ਦਾ ਕੰਸੈਪਟ ਕਲੀਅਰ ਹੋ ਗਿਆ ਤੇ ਐਟਲੀਸਟ ਆਪਣੀ ਡੀਪੀ ਤੋਂ ਅਸੀਂ ਫੋਟੋ ਉਠਾ ਲਈਏ ਕਿਉਂਕਿ ਫਿਰ ਹੁਣੇ ਕੋਈ ਨਾ ਕੋਈ ਗੁਰਪੁਰਬ ਆਏਗਾ ਫਿਰ ਅਸੀਂ ਗੁਰੂ ਸਾਹਿਬ ਦੀ ਫੋਟੋ ਵਾਲੇ ਮੈਸੇਜ ਫਾਰਵਰਡ ਕਰੀ ਜਾਵਾਂਗੇ ਜੇ ਕੰਸੈਪਟ ਕਲੀਅਰ ਹੁੰਦੇ ਜਾ ਰਹੇ ਹੈਗੇ ਮੈਂ ਬਿਲਕੁਲ ਨੀ ਕਹਿ ਰਿਹਾ ਘਰ ਵਿੱਚ ਹੋ ਸਕਦਾ ਹੈ ਕਿ ਤੁਹਾਡਾ ਕੰਸੈਪਟ ਕਲੀਅਰ ਹੋਏ ਘਰ ਵਿੱਚ ਹੋ ਸਕਦਾ ਹੈ ਮਾਤਾ ਪਿਤਾ ਦਾ ਜਾਂ ਕਿਸੇ ਭੈਣ ਭਰਾ ਦਾ ਜਾਂ ਵਾਈਫ ਦਾ ਜਾਂ ਹਸਬੈਂਡ ਦਾ ਨਾ ਕਲੀਅਰ ਹੋਇਆ ਹੋਏ ਤੇ ਝਗੜੇ ਨਾ ਪਾਇਆ ਜੇ ਘਰ ਵਿੱਚ ਫੋਟੋ ਉਤਾਰਨ ਲੱਗਿਆ ਬੇਨਤੀ ਹੈਗੀ ਹੈ ਪਿਆਰ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਿਆ ਜੇ ਸਮਝ ਆ ਜਾਏ ਤੇ ਪਿਆਰ ਨਾਲ ਹਟਾ ਦਈਏ ਐਟਲੀਸਟ ਅਸੀਂ ਜਿਹੜੇ ਮੈਸੇਜ ਫਾਰਵਰਡ ਕਰਦੇ ਹਾਂ ਨਾ ਉਨ ਮੈਸੇਜਿਸ ਵਿੱਚ ਅਸੀਂ ਗੁਰੂ ਸਾਹਿਬ ਦੇ ਫੋਟੋ ਔਰ ਨਿਮਰਤਾ ਸਹਿਤ ਅੱਗੇ ਬੇਨਤੀ ਕਰ ਦਈਏ ਨਿਮਰਤਾ ਸਹਿਤ ਅੱਗੇ ਬੇਨਤੀ ਕਰ ਦਈਏ ਕਿ ਸਾਨੂੰ ਗੁਰੂ ਦੀ ਫੋਟੋ ਵਾਲੇ ਮੈਸੇਜ ਨਾ ਭੇਜੇ ਜਾਣ ਪਿਆਰ ਨਾਲ ਅਸੀਂ ਅੱਗੇ ਮੈਸੇਜ ਫਾਰਵਰਡ ਕਰੀਏ ਅਸੀਂ ਬੰਦ ਕਰੀਏ ਧੀਰੇ ਧੀਰੇ ਦੇਖੋ ਮੋਮਬੱਤੀ ਹੈ ਨਾ ਅੰਧੇਰੇ ਵਿੱਚ ਰੱਖ ਦਿਓ ਜਲਾ ਦਿਓ ਰੋਸ਼ਨੀ ਦੇਗੀ ਭਾਵੇਂ ਥੋੜੀ ਰੋਸ਼ਨੀ ਦੇਵੇਗੀ ਤੇ ਅੰਧੇਰਾ ਜਿਹੜਾ ਹੋਰ ਅੰਧਿਆਰਾ ਜਿਹੜਾ ਜ਼ਿਕਰ ਆ ਰਿਹਾ ਨਾ ਹਰ ਪਾਸੇ ਅੰਧੇਰਾ ਗਿਆਨਤਾ ਦਾ ਫੈਲਿਆ ਹੋਇਆ ਤੇ ਮੋਮਬੱਤੀ ਬਣੀਏ ਥੋੜੀ ਥੋੜੀ ਰੋਸ਼ਨੀ ਦਿੰਦੇ ਰਹੀਏ ਜਿਹਦੇ ਨਾਲ ਕਿ ਬਾਕੀਆਂ ਨੂੰ ਲਾਹਾ ਮਿਲੇ ਇੱਕ ਇੱਕ ਕਰਕੇ ਕੰਸੈਪਟ ਕਲੀਅਰ ਹੁੰਦਾ ਜਾਏ ਉਹਨੂੰ ਪਕੜੀ ਜਾਈਏ ਉਹਨੂੰ ਅਪਣਾਉਂਦੇ ਜਾਈਏ ਜੀ ਤਜਿੰਦਰ ਜੀ ਬਹੁਤ ਵਧੀਆ ਸਤਵੀਰ ਵੀਰ ਜੀ ਬਹੁਤ ਵੀਰ ਜੀ ਇੱਕ ਰਿਕੁਐਸਟ ਹੈਗੀ ਸੀ ਇੱਕ ਸਿਧਾਂਤ ਅਸੀਂ ਰੋਜ਼ ਪਕੜ ਲਈਏ ਰੋਜ਼ ਇੱਕ ਚੀਜ਼ ਛੋੜਨੀ ਸਟਾਰਟ ਕਰਦੀ ਹੈ ਜੀ ਬਿਲਕੁਲ ਬਹੁਤ ਅੱਛੀ ਗੱਲ ਹੈ ਗੁਰਪ੍ਰੀਤ ਜੀ ਰੋਜ਼ ਇਹ ਜਿਹੜੇ ਸਿਧਾਂਤ ਦ੍ਰਿੜ ਕਰ ਗਏ ਨਾ ਮਨ ਦੇ ਅੰਦਰ ਇਹ ਅਗਲਾ ਵਿਸ਼ਾ ਜਿਹੜਾ ਆਉਣਾ ਹੈ ਨਾ ਉਹ ਭੈ ਦਾ ਵਿਸ਼ਾ ਆਉਣਾ ਉਹ ਭੈ ਜਿਹੜਾ ਹੈਗਾ ਅੰਦਰ ਮਨ ਅੰਦਰ ਘਰ ਘਰ ਬੈਠਾ ਇੰਨੀ ਸੌਖੀ ਉਹ ਭੈ ਨਿਕਲਦਾ ਨਹੀਂ ਹੈ ਉਹ ਭੈ ਕਿਤੇ ਸਾਡੇ ਕੋਲੋਂ ਗਲਤੀ ਨਾ ਹੋ ਜਾਏ ਕੋਈ ਐਸੀ ਸਾਡੇ ਪਰਿਵਾਰ ਨਾਲ ਕੋਈ ਦੁੱਖ ਨਾ ਵਾਪਰ ਜਾਏ ਕਿਧਰੇ ਮੇਰੇ ਬਿਜ਼ਨਸ ਵੀ ਘਾਟੇ ਨਾ ਪੈ ਜਾਣ ਇਸ ਤਰ੍ਹਾਂ ਦੇ ਡਰ ਸਾਡੇ ਨਾਲ ਇਹ ਚਿਹਰੇ ਵਹਿਮ ਭਰਮ ਨਾਲ ਲਿਆਉਂਦੇ ਜਿਸ ਵਜ੍ਹਾ ਕਰਕੇ ਅਸੀਂ ਇਹਨਾਂ ਨੂੰ ਕਰਮ ਕਾਂਡਾਂ ਨੂੰ ਛੱਡ ਨਹੀਂ ਪਾਉਂਦੇ ਜਦੋਂ ਗੁਰੂ ਦੀ ਬਾਣੀ ਗਿਆਨ ਦਾ ਚਾਨਣ ਦੇਵੇਗੀ ਨਾ ਤੇ ਫਿਰ ਆਪੇ ਦ੍ਰਿੜਤਾ ਦੇ ਨਾਲ ਇਹ ਛੁੱਟ ਜਾਣਗੇ ਜੀ ਭੁਪਿੰਦਰ ਵੀਰ ਜੀ ਸ਼ਾਇਦ ਕੁਛ ਕਹਿਣਾ ਚਾਹ ਰਹੇ ਨੇ ਇਸ ਬਾਬਤ ਤੁਸੀਂ ਸਤਬੀਰ ਜੀ ਬਹੁਤ ਸੋਹਣਾ ਬੇਨਤੀ ਕਰ ਦਿੱਤੀ ਹੈ ਮੈਂ ਤੇ ਤੁਹਾਡੇ ਨਾਲ ਪ੍ਰੂੜਤਾ ਕਰ ਰਿਹਾ ਕਿ ਬਹੁਤ ਸੋਹਣਾ ਬਿਲਕੁਲ ਸਹੀ ਕਹਿ ਰਹੇ ਹੋ ਔਰ ਜਿਹੜਾ ਇਹ ਗੁਰਪ੍ਰੀਤ ਵੀਰ ਜੀ ਕਹਿੰਦੇ ਨਾ ਕਿ ਰੋਜ਼ ਰੋਜ਼ ਸਾਨੂੰ ਇੱਕ ਹੀ ਕੋਨਸੈਪਟ ਕਲੀਅਰ ਹੋਣਾ ਚਾਹੀਦਾ ਇਹ ਗੁਰਪ੍ਰੀਤ ਵੀਰ ਜੀ ਨਾ ਬਹੁਤ ਸਿੰਸੀਅਰਲੀ ਸੁਣਦੇ ਨੇ ਜਿਸ ਤਰ੍ਹਾਂ ਮੈਂ ਸਤਬੀਰ ਜੀ ਤੁਹਾਨੂੰ ਕਿਹਾ ਨਾ ਤੁਹਾਡੀ ਵੀ ਲਿਸਨਿੰਗ ਬੜੀ ਸਿੰਸੀਅਰ ਹੈ ਅਸੀਂ ਜੋ ਜੋ ਸਿੰਸੀਅਰਲੀ ਸੁਣਾਂਗੇ ਨਾ ਤਾਂ ਸਾਨੂੰ ਕੋਨਸੈਪਟ ਕਲੀਅਰ
ਹੁੰਦਾ ਜਾਏਗਾ। ਪਰ ਕਈ ਸੱਜਣ ਨਾ ਕਹਿੰਦੇ ਆਹ ਉਹ ਫਲਾਣਾ ਤੇ ਇਹ ਕਹਿੰਦਾ ਸੀ, ਫਲਾਣੇ ਪ੍ਰਚਾਰਕ ਤੇ ਇਹ ਕਹਿ ਗਏ ਨੇ, ਫਲਾਣੇ ਉਹ ਸੰਤ ਜੀ ਇਹ ਕਹਿ ਗਏ ਨੇ। ਨਾ ਉਹ ਜਿਹੜਾ ਲਿਖਿਆ ਹੋਇਆ ਉਹ ਗਲਤ ਲਿਖਿਆ ਹੋਇਆ ਹੈ, ਨਾ ਪਿਛਲੇ 100 ਸਾਲਾਂ ਤੋਂ, ਮਤਲਬ ਸਾਨੂੰ ਸਮਝ ਜ਼ਿਆਦਾ ਅਕਲ ਆ ਗਈ ਹੈ। ਫਿਰ ਇਸ ਤਰੀਕੇ ਦੇ ਨਾਲ ਜਦੋਂ ਇਹ ਵਾਲੀ ਅੰਦਰ ਦੀ ਡਾਇਲੋਗ ਸ਼ੁਰੂ ਹੋ ਜਾਂਦੀ ਹੈ ਤਾਂ ਫਿਰ ਕੌਨਸੈਪਟ ਕਲੀਅਰ ਨਹੀਂ ਹੋ ਪਾਉਂਦਾ। ਕੌਨਸੈਪਟ ਸੁਣਨਾ ਹੈ ਸਿਰਫ, ਅਸੀਂ ਲਈਏ ਜਾਂ ਨਾ ਲਈਏ, ਪਰ ਵੀਰ ਜੀ ਅੱਜ ਨਾ ਮੈਂ ਸਵੇਰੇ ਮੰਜੀ ਸਾਹਿਬ ਗੁਰਦੁਆਰੇ ਦੀ ਥੋੜੀ ਜਿਹੀ ਕਥਾ ਲਗਾਈ ਸੀ, ਉਹਦੇ ਚ ਪਤਾ ਅੱਜ ਨਾ ਉਹਨਾਂ ਨੇ 100%, ਮਤਲਬ ਅਸੀਂ ਇੱਥੇ ਕੁਛ ਹੋਰ ਡਿਸਕਸ ਕਰ ਰਹੇ ਹੈਗੇ ਆ, ਉੱਥੇ ਉਹ ਮੰਜੀ ਸਾਹਿਬ ਤੋਂ ਪੂਰੇ ਵਰਲਡ ਵਾਈਡ ਇਹ ਸੰਦੇਸ਼ ਭੇਜ ਰਹੇ ਨੇ ਕਿ ਜਮ ਹੈਗੇ ਨੇ, ਪਰ ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਇਹ ਉਹਨਾਂ ਨੂੰ ਜਾਣਦੇ ਨੇ ਉਹ ਕਿਹੜੇ ਜਮ ਹਨ। ਅਸੀਂ ਗੁਰੂ ਸਾਹਿਬ ਦੇ ਥਰੂ ਉਹਨਾਂ ਨੂੰ ਸਿਆਣਨਾ, ਇਹ ਮਤਲਬ ਅੱਜ ਮੰਜੀ ਸਾਹਿਬ ਤੋਂ ਅੱਜ ਮਤਲਬ ਇਹ ਕਥਾ ਚੱਲ ਰਹੀ ਸੀ ਵੀਰ ਜੀ। ਮੈਂ ਮਤਲਬ ਦੇਖੋ ਕਿੰਨਾ ਤਕੜਾ ਕਨਫਿਊਜ਼ਨ ਕ੍ਰੀਏਟ ਕੀਤਾ ਜਾ ਰਿਹਾ ਵੀ ਆਪ ਜੀ ਜੋ ਤੁਸੀਂ ਗੱਲ ਕਰਦੇ ਹੋ ਭੁਪਿੰਦਰ ਵੀਰ ਜੀ ਉਹ ਬਿਲਕੁਲ ਓਕੇ ਹੈਗੀ ਹੈ ਕਿ ਬਈ ਜਮ ਸਾਡੇ ਅੰਦਰ ਹੀ, ਅਸੀਂ ਮਤਲਬ ਸਾਡੀ ਵਿਰਤੀ ਆਪਣੇ ਜਮਾਂ ਵਾਲੀ ਹੋ ਜਾਂਦੀ ਹੈ, ਅਸੀਂ ਨਿਤ ਨਿਤ ਜੀਵਨ ਮਰਨ ਸਾਡਾ ਅੰਦਰ ਹੀ ਚੱਲਦਾ ਪਿਆ। ਪਰ ਅੱਜ ਮੰਜੀ ਸਾਹਿਬ ਗੁਰਦੁਆਰਾ ਇੰਨੀ ਵੱਡੀ ਸਟੇਜ ਦੇ ਉਹ ਮਤਲਬ ਉਹ ਕਹਿ ਰਹੇ ਨੇ ਕਿ ਜਮ ਹੈਗੇ ਨੇ ਪਰ ਗੁਰੂ ਸਾਹਿਬ ਉਹਨਾਂ ਨੂੰ ਜਾਣੂ, ਕਿਆ ਕਮਾਲ ਦੀ ਮਤਲਬ ਅੱਜ ਬੜਾ ਸਰਪ੍ਰਾਈਜ਼ਿੰਗ। ਗੁਰਪ੍ਰੀਤ ਵੀਰ ਜੀ ਆਪ ਜੀ ਨੇ ਮੰਜੀ ਸਾਹਿਬ ਦਾ ਜ਼ਿਕਰ ਕੀਤਾ ਹੈਗਾ, ਪਿੱਛੇ ਕੋਈ ਵੀਰ ਬੈਠੇ ਸੀ ਮੈਂ ਨਾਮ ਨਹੀਂ ਲੈਂਦਾ, ਉਹ ਚਰਨ ਧੂੜ ਨੂੰ ਵੀ ਬੜੀ ਪ੍ਰੋੜਤਾ ਦੇ ਨਾਲ ਕਹਿ ਰਹੇ ਸੀਗੇ ਕਿ ਸੰਗਤ ਦੀ ਚਰਨ ਧੂੜ ਜਿਹੜੀ ਹੈ ਉਹ ਜ਼ਰੂਰ ਸੰਭਾਲਣੀ ਚਾਹੀਦੀ ਹੈ, ਉਹਦੇ ਉੱਤੇ ਬੜੀ ਪ੍ਰੋੜਤਾ ਕਰ ਰਹੇ ਸੀਗੇ। ਹੁਣ ਮੈਂ ਇਸਦੇ ਉੱਤੇ ਇੱਕ ਸੈਕਿੰਡ ਲਈ ਐਸੀ ਮੰਨ ਲੈਂਦੇ ਹਾਂ ਕਿ ਚਰਨ ਧੂੜ ਦਾ ਇਫੈਕਟ ਹੁੰਦਾ, ਤੇ ਮੈਂ ਇਹ ਕਹਿੰਦਾ ਜੇ ਮੈਂ ਉੱਥੇ ਚਲਾ ਗਿਆ ਤੇ ਮੈਂ ਤੇ ਬੜਾ ਕਾਮੀ ਵੀ ਹਾਂ, ਕ੍ਰੋਧੀ ਵੀ ਹਾਂ, ਲੋਭੀ ਮੋਹੀ ਅਹੰਕਾਰੀ ਵੀ ਹਾਂ, ਤੇ ਮੇਰੀ ਚਰਨ ਧੂੜ ਜੇ ਕਿਸੇ ਨੇ ਲੈ ਲਈ, ਸੰਗਤ ਦੀ ਧੂੜੀ ਹੈ ਨਾ, ਜੇ ਮੇਰੀ ਧੂੜ ਕਿਸੇ ਨੇ ਲੈ ਲਈ ਤੇ ਉਦੋਂ ਗੁਰਮਤ ਆਏਗੀ ਜਾਂ ਉਹਨੂੰ ਕਾਮ ਕ੍ਰੋਧ ਵਧੇਗਾ ਉਦਾਂ। ਜੇ ਇੱਕ ਸੈਕਿੰਡ ਲਈ ਉਹਨਾਂ ਦੇ ਫਾਰਮੂਲੇ ਨੂੰ ਵੀ ਅਸੀਂ ਸਮਝ ਲਈਏ, ਤੇ ਚਰਨ ਧੂੜ ਤੇ ਹਿਰਦੇ ਚਰਨ ਸ਼ਬਦ ਸਤਿਗੁਰ ਕੋ ਅੱਜ ਸਾਨੂੰ ਸਮਝਣ ਦੀ ਲੋੜ ਹੈ, ਸ਼ਬਦ ਹੀ ਹੈਗਾ, ਸ਼ਬਦ ਦੇ ਰਾਹੀਂ ਸਾਨੂੰ ਗਿਆਨ ਦੀ ਧੂੜ ਲੈਣੀ ਹੈਗੀ। ਜਦ ਤੱਕ ਸਾਨੂੰ ਇਹ ਕੰਸੈਪਟ ਜਿਸ ਤਰ੍ਹਾਂ ਕਲੀਅਰ ਹੋਈ ਜਾਣਗੇ ਨਾ, ਮੈਂ ਉਹੀ ਬੇਨਤੀ ਕੀਤੀ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਅੰਧਿਆਰਾ ਬਹੁਤ ਜ਼ਿਆਦਾ ਹੈਗਾ, ਅਸੀਂ ਮੋਮਬੱਤੀ ਬਣ ਕੇ ਥੋੜੀ ਜਿਹੀ ਵੀ ਰੋਸ਼ਨੀ ਦਈਏ ਨਾ, ਤੇ ਜਿੱਥੇ ਵੀ ਅਸੀਂ ਬੈਠੇ ਹੋਈਏ ਅਸੀਂ ਵੱਖ ਵੱਖ ਥਾਣਾਂ ਤੇ ਬੈਠੇ ਹਾਂ, ਰੋਸ਼ਨੀ ਹਲਕੀ ਜਿਹੀ ਵੀ ਰੋਸ਼ਨੀ ਜਿਹੜੀ ਹੈ ਨਾ ਬਹੁਤ ਚਾਨਣ ਕਰ ਦਿੰਦੀ ਹੈ ਗੁਪ ਹਨੇਰੇ ਦੇ ਅੰਦਰ, ਤੇ ਧੀਰੇ ਧੀਰੇ ਕਿਧਰੇ ਵਾਦ ਵਿਵਾਦ ਇਸ ਨਾ ਪਈਏ, ਥੋੜਾ ਜਿਹਾ ਰੋਸ਼ਨੀ ਫੈਲਾਈ ਜਾਈਏ, ਜੋ ਲੈਣਾ ਚਾਹੇ ਉਹ ਲੈ ਲਵੇ ਜੀ ਸਕਦੇ, ਜੋ ਨਾ ਲੈਣਾ ਚਾਹੇ ਉਹ ਵੀ ਜੀ ਸਕਦੇ, ਕਿਸੇ ਨਾਲ ਝਗੜੇ ਨਾ ਕਰੀਏ, ਕਿਸੇ ਨਾਲ ਵਾਦ ਵਿਵਾਦ ਨਾ ਕਰੀਏ, ਪ੍ਰੇਮ ਸਹੀ ਸਮਝਾਉਣ ਦੀ ਕੋਸ਼ਿਸ਼ ਕਰੀਏ। ਜੀ ਤਜਿੰਦਰ ਵੀਰ ਜੀ, ਕੁਐਸਚਨ ਆਨਸਰ ਸੈਸ਼ਨ ਆਰੰਭ ਕਰੀਏ। ਵੀਰ ਜੀ ਪਰਮਜੀਤ ਸਿੰਘ ਕਾਲਰਾ ਵੀਰ ਜੀ ਦਾ ਕੱਲ ਇੱਕ ਕੁਐਸਚਨ ਸੀਗਾ, ਅੱਜ ਉਹਨਾਂ ਦਾ ਹੀ ਪਹਿਲਾ ਕੁਐਸਚਨ ਦਾ ਬਾਬਤ ਵਿਚਾਰ ਹੋਣੀ ਵੀਰ ਜੀ। ਹਾਂਜੀ ਉਹਨਾਂ ਨੂੰ ਲਾਈਨ ਤੇ ਲੈ ਲਓ, ਉਹਨਾਂ ਨੂੰ ਔਨ ਹੈਗੇ ਨੇ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਸ਼ਬਦ ਦੇ ਅਰਥ ਵਾਸਤੇ ਬੇਨਤੀ ਕੀਤੀ ਸੀ, ਨਾਭ ਕਮਲ ਤੇ ਬ੍ਰਹਮਾ ਉਪਜੇ, ਵੇਦ ਪੜੇ ਮੁਖ ਕ੍ਰੰਠ ਸਵਾਰ, ਤਾਂ ਕਿ ਅੰਤ ਨਾ ਜਾਈ ਲਖਣਾ, ਆਵਤ ਜਾਤ ਰਹੇ ਗੁਬਾਰ। ਇਹਦਾ ਅਰਥ ਵੀ ਜੀ ਇਹ ਨਾਭ ਦੇ ਜਿਸ ਤਰ੍ਹਾਂ ਦੱਸਦੇ ਨੇ, ਇਹਦੇ ਲਿਖਿਆ ਹੋਇਆ ਕਿ ਬ੍ਰਹਮਾ ਜੀ ਜਿਹੜੇ ਨੇ ਵਿਸ਼ਨੂੰ ਦੀ ਨਾਭੀ ਦੇ ਕੋਲ ਤੋਂ ਪੈਦਾ ਹੋਏ, ਤੇ ਫਿਰ ਉਸ ਕੋਲ ਵੀ ਲੱਭਦੇ ਰਹੇ ਕਿੰਨਾ ਚਿਰ ਹਨੇਰੇ ਚ, ਇਹ ਸਮਝ ਨੀ ਆਇਆ ਜੀ। ਵੀਰ ਜੀ ਪੁਰਾਣੀ ਗਾਥਾ ਹੈਗੀ ਹੈ ਜਿਸ ਮੁਤਾਬਿਕ ਜਿਹੜਾ ਹੈਗਾ ਸ਼ਬਦ ਉਚਾਰਨ ਕੀਤਾ ਹੋਇਆ ਕਿਹਾ ਜਾਂਦਾ ਹੈਗਾ, ਪਰ ਗੁਰਮਤ ਸਿਧਾਂਤ ਲਈਏ ਤੇ ਏਕਾ ਮਾਈ ਜੁਗਤ ਵਿਆਹੀ ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਇਹਨੂੰ ਚੰਗੀ ਤਰ੍ਹਾਂ ਖੋਲ ਕੇ ਅਰਵਿੰਦਰ ਵੀਰ ਜੀ ਆਪ ਜੀ ਆਰੰਭ ਕਰ ਲਓ ਇਸ ਸ਼ਬਦ ਬਾਰੇ, ਉਹਦੇ ਬਾਅਦ ਫਿਰ ਭੁਪਿੰਦਰ ਵੀਰ ਜੀ ਤੇ ਸੁਖਵਿੰਦਰ ਵੀਰ ਜੀ ਵੀ ਚਾਨਣ ਪਾ ਦੇਣ। ਗੁਰਬਾਣੀ ਨਾਲ ਜਿਹੜੇ ਬਹੁਤ ਸਾਰੇ ਇਤਿਹਾਸ ਦੀਆਂ ਗਾਥਾਵਾਂ ਜਿਹੜੀਆਂ ਹੈ ਨਾ, ਉਹਨਾਂ ਨੂੰ ਕੋਟ ਜ਼ਰੂਰ ਕਰਦੀ ਹੈ, ਲੇਕਿਨ ਉਹਨਾਂ ਤੋਂ ਵੀ ਅੰਦਰ ਵੀ ਕਹਿੰਦੇ ਉਹਦੇ ਵੀ ਕਹਿੰਦੇ ਵੀ ਨਾਭ ਵੀ ਕਮਲ ਤੇ ਬ੍ਰਹਮਾ ਉਪਜੇ ਆਏ ਸ਼ੁਰੂ ਤੇ, ਉਹ ਅੱਗੇ ਵੀ ਕਹਿੰਦੇ ਤਾਂ ਤਾਂ ਕਾ ਅੰਤ ਨਾ ਜਾਈ ਲਖਣਾ ਆਵਤ ਜਾ, ਜਿਹੜਾ ਉਹ ਐਸ ਪਰ ਦੀ ਮਿਥਿਹਾਸ ਆਲਸੋ ਨਾ, ਉਹ ਕਹਿੰਦੇ ਨੇ ਕਿ ਵੀ ਬ੍ਰਹਮਾ ਜਿਹੜਾ ਹੈ ਉਹ ਕਮਲ ਦੀ ਨਾਭ ਵਿੱਚ ਕਹਿੰਦਾ ਉੱਤੇ ਹੇਠਾਂ ਭਟਕਦਾ ਰਿਹਾ, ਉਸ ਨੂੰ ਵੀ ਪਰਮਾਤਮਾ ਦਾ ਅੰਤ ਨਹੀਂ ਮਿਲ ਸਕਿਆ। ਜਿਹੜਾ ਇਹ ਵੀ ਸਾਰਾ ਸ਼ਬਦ ਹੈ, ਇੱਥੇ ਕੋਈ ਹੋਰ ਸ਼ਬਦ ਆਉਂਦਾ ਹੈ ਅਰਬਦ ਅਨਰਬਦ ਧੁੰਦੂਕਾਰਾ,
ਧਰਨ ਨਾ ਗਗਨ ਹੁਕਮ ਅਪਾਰਾ ਨਾ ਦਿਨ ਰਹਿਣ ਚੰਦ ਨਾ ਸੂਰਜ ਸੁਣ ਸਮਾਧ ਰਖਾਇਦਾ ਉੱਥੇ ਵੀ ਅੱਗੇ ਜਾ ਕੇ ਕਹਿੰਦੇ ਪਏ ਨੇ ਬ੍ਰਹਮਾ ਵਿਸ਼ਨ ਮਹੇਸ਼ ਉਪਾਏ। ਹੁਣ ਜਿਸ ਬੰਦੇ ਨੂੰ ਜੋ ਗੱਲ ਸਮਝ ਆਉਂਦੀ ਹੋਵੇ ਨਾ ਉਸ ਤੋਂ ਉਹਦੇ ਅੱਗੇ ਹੀ ਜਾਂ ਉਹਦਾ ਉਦਾਹਰਨ ਦੇ ਕੇ ਹੀ ਉਸਨੂੰ ਕੋਈ ਗੱਲ ਸਮਝਾਈ ਜਾਂਦੀ ਪਈ ਹੈ। ਹੁਣ ਰੱਬ ਨੇ ਨਾ ਸ੍ਰਿਸ਼ਟੀ ਨੂੰ ਸਾਜਣ ਦਾ ਕਹਿ ਲਓ ਇੱਕ ਉਹ ਕਹਿ ਲਓ ਜਦੋਂ ਰੱਬ ਨੇ ਸ੍ਰਿਸ਼ਟੀ ਬਣਾਈ ਨਾ ਉਹਨੇ ਉਹਦੇ ਅੰਦਰ ਕੁਝ ਉਹਨੇ ਸਿਸਟਮਸ ਕ੍ਰੀਏਟ ਕੀਤੇ ਉਹਨੇ ਕਿ ਸਿਸਟਮ ਉਹ ਸਿਸਟਮ ਐਸੇ ਨੇ ਕਿ ਅੰਦਰ ਕੋਂਸਟੈਂਟ ਉਤਪੱਤੀ ਹੁੰਦੀ ਰਹੇ ਇਸ ਸ੍ਰਿਸ਼ਟੀ ਦੀ ਸਾਂਭ ਹੁੰਦੀ ਰਹੇ ਤੇ ਇਹ ਸ੍ਰਿਸ਼ਟੀ ਨਾਲ ਨਾਲ ਵਿਨਾਸ਼ ਵੀ ਹੁੰਦੀ ਰਹੇ। ਹੁਣ ਅਸੀਂ ਅਸੀਂ ਕਹਿੰਦੇ ਹਾਂ ਵੀ ਅਸੀਂ ਲਾਸਟ ਟਾਈਮ ਗੱਲ ਕਰਦੇ ਪਏ ਸੀ ਵੀ ਸਾਡਾ ਰੀਪ੍ਰੋਡਕਟਿਵ ਸਿਸਟਮ ਸਾਡੇ ਵਿੱਚੋਂ ਇੱਕ ਇੱਕ ਇਨਸਾਨ ਤੋਂ ਇਨਸਾਨ ਜਾਨਵਰ ਤੋਂ ਜਾਨਵਰ ਕੀੜੇ ਤੋਂ ਕੀੜਾ ਪੈਦਾ ਹੋਈ ਜਾਂਦਾ ਪਿਆ। ਹੁਣ ਇਹ ਰੱਬ ਨੇ ਇੱਕ ਸਿਸਟਮ ਬਣਾ ਦਿੱਤਾ ਨਾ ਦੇਖੋ ਹੋਰ ਕਿੱਥੇ ਵੀ ਐਸਾ ਨਹੀਂ ਹੈ ਕਿ ਕਾਰ ਤੋਂ ਕਾਰ ਪੈਦਾ ਹੁੰਦੀ ਵੀ ਨਹੀਂ ਹੈ ਕਿਤੇ ਵੀ ਇੱਕ ਐਰੋਪਲੇਨ ਤੋਂ ਐਰੋਪਲੇਨ ਪੈਦਾ ਹੁੰਦਾ ਪਿਆ ਨਹੀਂ ਹੈ ਲੇਕਿਨ ਹਰ ਜੀਵ ਤੋਂ ਜੀਵ ਪੈਦਾ ਹੋ ਰਿਹਾ। ਰੱਬ ਨੇ ਇੱਕ ਰੀਪ੍ਰੋਡਕਟਿਵ ਸਿਸਟਮ ਦੁਨੀਆਂ ਅੰਦਰ ਬਣਾ ਦਿੱਤਾ ਉਤਪੱਤੀ ਦਾ ਇੱਕ ਸਿਸਟਮ ਬਣਾ ਦਿੱਤਾ। ਰੱਬ ਨੇ ਦੇਖਭਾਲ ਦਾ ਸਿਸਟਮ ਬਣਾ ਦਿੱਤਾ। ਰੱਬ ਸਾਡੇ ਵਿੱਚ ਸਾਰਾ ਸਾਡਾ ਨਰਵਸ ਸਿਸਟਮ ਕਿਵੇਂ ਹਰ ਇੱਕ ਚੀਜ਼ ਨੂੰ ਕੰਟਰੋਲ ਕਰੀ ਜਾਂਦਾ ਪਿਆ ਵੀ ਸਾਡੀ ਅੱਖਾਂ ਸੁਣਦੀਆਂ ਪਈਆਂ ਨੇ ਸਾਡੀ ਜ਼ਬਾਨ ਬੋਲਦੀ ਪਈ ਹੈ ਸਾਡੇ ਕੰਨ ਉਹਨੂੰ ਸੁਣਦੇ ਪਏ ਨੇ ਉਹ ਸਾਡੇ ਦਿਮਾਗ ਤੱਕ ਪਹੁੰਚਾਉਂਦੇ ਪਏ ਨੇ ਤਾਂ ਸਾਡਾ ਸਾਰਾ ਨਰਵਸ ਸਿਸਟਮ ਹੈ ਉਹ ਪੂਰੇ ਸਿਸਟਮ ਨੂੰ ਕੰਟਰੋਲ ਕਰੀ ਜਾਂਦਾ ਪਿਆ। ਸਾਡਾ ਡਾਇਜੈਸਟਿਵ ਸਿਸਟਮ ਜੋ ਕੁਝ ਅਸੀਂ ਖਾਈ ਜਾਂਦੇ ਮੈਨੂੰ ਪਚਾਈ ਜਾਂਦਾ ਪਿਆ ਇਹਨੂੰ ਕਹਿੰਦਾ ਵੀ ਉਹ ਜਿਹੜਾ ਸਤਿਗੁਰੂ ਜੀ ਕੋਲ ਕਹਿੰਦਾ ਵੀ ਇੱਕ ਅਮਾਈ ਡੁਗ ਦੇ ਵਿਆਹ ਤਿੰਨ ਚੱਲੇ ਪ੍ਰਵਾਨ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀ ਪਾਣ ਜਿਵ ਤਿਸ ਭਾਵੇ ਤਿਵੇਂ ਚਲਾਵੇ ਜੀ ਹੋਏ ਫੁਰਮਾਨ ਉਹ ਵੇਖੇ ਉਹਨਾਂ ਨਜ਼ਰ ਨਾ ਆਵੇ ਬਹੁਤਾ ਇਹ ਵਿਦਾਨ। ਜਦੋਂ ਗੁਰਬਾਣੀ ਇਤਿਹਾਸ ਦੀਆਂ ਕਹਾਣੀਆਂ ਦੀਆਂ ਕਹਿ ਲਓ ਐਗਜ਼ਾਮਪਲਸ ਲੈਂਦੀ ਵੀ ਹੈ ਨਾ ਉਹ ਉਹਨਾਂ ਦੀ ਪ੍ਰੋੜਤਾ ਨਹੀਂ ਕਰਦੀ ਹੁੰਦੀ ਉਹਨਾਂ ਵਿੱਚ ਆਇਰੋਨਿਕ ਮੈਂ ਅੰਦਰ ਸ਼ਾਇਦ ਰਾਹੁਲ ਦਾ ਪੰਕਤੀ ਹੈ ਕਿ ਅੰਦਰ ਰਾਹੁਲ ਹਾਂ ਹੈ ਅੰਦਰ ਜਾਂ ਪ੍ਰੀਤਮ ਕਿਉਂ ਬਿਸਰੈ ਮੇਰੇ ਪ੍ਰਾਣ ਆਧਾਰ ਜਾਂ ਕੀ ਭਗਤ ਕਰਹਿ ਜਨ ਪੂਰੇ ਮੁਨ ਜਨ ਸੇਵੈ ਗੁਰ ਵਿਚਾਰ ਵੀ ਅੰਦਰ ਜਿਹੜੀ ਰਾਹੁ ਵਾਲੀ ਪੰਕਤੀ ਹੈ ਨਾ ਉਹ ਸਾਰੀ ਸ਼ਬਦ ਦੀ ਸੈਂਟਰਲ ਆਈਡੀਆ ਹੈ ਵੀ ਉਸ ਰੱਬ ਨੂੰ ਜੋ ਤੇਰੇ ਪ੍ਰਾਣਾਂ ਦਾ ਆਧਾਰ ਹੈ ਪ੍ਰੀਤਮ ਕਿਉਂ ਬਿਸਰੈ ਮੇਰੇ ਪ੍ਰਾਣ ਆਧਾਰ ਮੈਂ ਉਸ ਰੱਬ ਨੂੰ ਕਿਉਂ ਭੁਲਾ ਦੇਵਾਂ ਜਾਂ ਕੀ ਭਗਤ ਕਰਹਿ ਜਨ ਪੂਰੇ ਮੁਨ ਜਨ ਸੇਵੇ ਗੁਰ ਵਿਚਾਰ ਜਿਹੜੇ ਮੁਨੀ ਜਨ ਨੇ ਭਗਤ ਨੇ ਉਹਦੀ ਸੇਵਾ ਕਰਦੇ ਪਏ ਨੇ ਬਾਕੀ ਜਿਹੜੇ ਸਾਰੇ ਜਿਹੜੇ ਨੇ ਉਹ ਐਗਜ਼ਾਮਪਲਸ ਨੇ ਵੀ ਜਿਹਨਾਂ ਨੂੰ ਅਸੀਂ ਬ੍ਰਹਮਾ ਵਿਸ਼ਨੂੰ ਮਹੇਸ਼ ਕਹਿੰਦੇ ਹੋ ਜੋ ਤੁਹਾਡੇ ਮੰਨੇ ਪਰ ਮੰਨੇ ਵੱਡੇ ਵੀ ਨੇ ਕਹਿੰਦੇ ਉਹਨਾਂ ਨੇ ਵੀ ਉਸ ਰੱਬ ਦਾ ਅੰਤ ਨਹੀਂ ਪਾਇਆ। ਜਿਹੜਾ ਸਾਰਾ ਜਿਹੜਾ ਦੂਜਾ ਵੀ ਸ਼ਬਦ ਅਸੀਂ ਦੋ ਤਿੰਨ ਵਾਰ ਉਹਨੂੰ ਕੋਟ ਕਰ ਚੁੱਕੇ ਹਾਂ ਵੀ ਉਹ ਸ਼ੰਕਰਾ ਮਸਤਕ ਬਸਤਾ ਸੁਰਸੁਰੀ ਇਸ਼ਨਾਨ ਰੇ ਕੁਲ ਜਨਮ ਦੇ ਮਿਲੇ ਸਾਰ ਜੇ ਇਹਨੂੰ ਤੁਸੀਂ ਲੋਜੀਕਲੀ ਸੋਚੋਗੇ ਵੀ ਚੰਦਰਮਾ ਜਿਹੜਾ ਹੈ ਉਹ ਸ਼ੰਕਰ ਦੇ ਮੱਥੇ ਉੱਤੇ ਬੈਠਿਆ ਹੋਇਆ ਉਹਨਾਂ ਨੂੰ ਕੋਈ ਨਹੀਂ ਮੰਨੇਗਾ ਨਾ ਅਸੀਂ ਮੰਨਾਂਗੇ ਨਾ ਸਾਡੇ ਬੱਚੇ ਮੰਨਣਗੇ ਤੇ ਨਾ ਜਦੋਂ ਅਸੀਂ ਗੱਲ ਕਰਾਂਗੇ ਉਹ ਮੰਨੇਗਾ। ਸ਼ੰਕਰਾ ਮਸਤਕ ਬਸਤਾ ਸੁਰਸੁਰੀ ਇਸ਼ਨਾਨ ਰੇ ਉੱਥੋਂ ਦੀ ਉਹ ਸ਼ਿਵ ਜੀ ਦੀ ਜਟਾਵਾਂ ਵਿੱਚੋਂ ਗੰਗਾ ਨਿਕਲਦੀ ਪਈ ਹੈ ਚੰਦਰਮਾ ਉਹਦੇ ਉੱਤੇ ਬੈਠਿਆ ਹੋਇਆ ਹੈ ਉਹਦੇ ਅੰਦਰ ਉਹ ਹਮੇਸ਼ਾ ਇਸ਼ਨਾਨ ਕਰਦਾ ਪਿਆ ਹੈ। ਕੁਲ ਜਨਮ ਦੇ ਮਿਲਨ ਮਿਲੇ ਰਾਮ ਨੂੰ ਸੂਰਿਆਵੰਸ਼ੀ ਕਹਿੰਦੇ ਨੇ ਉਸੇ ਤਰੀਕੇ ਦੇ ਨਾਲ ਕ੍ਰਿਸ਼ਨ ਜੀ ਨੂੰ ਚੰਦਰਵੰਸ਼ੀ ਕਹਿੰਦੇ ਨੇ। ਕੁਲ ਜਨਮ ਦੇ ਮਿਲੇ ਉਹ ਚੰਦਰ ਦੀ ਕੁਲ ਵਿੱਚੋਂ ਹੀ ਰੱਬ ਔਰ ਜਿਹਨੂੰ ਰੱਬ ਕਹਿੰਦੇ ਨੇ ਜਿਹਨੂੰ ਕ੍ਰਿਸ਼ਨ ਨੂੰ ਕੁਲ ਜਨਮ ਦੇ ਮਿਲੇ ਸਾਰੰਗ ਪਾਨ ਰਹੇ ਫਿਰ ਕਹਿੰਦੇ ਨੇ ਕਰਮ ਕਰ ਕਲਾਂ ਕੰਮ ਫੀਟਸ ਵੀ ਲੇਕਿਨ ਫਿਰ ਵੀ ਉਹਨੇ ਜੇ ਕੋਈ ਮਾੜਾ ਕੰਮ ਕੀਤਾ ਹੁਣ ਇਹ ਤੁਹਾਡੇ ਵੱਡੇ ਵਡੇਰੇ ਨੇ ਜਿਹਨਾਂ ਨੂੰ ਤੁਸੀਂ ਪੁੱਛ ਲਿਓ ਲੇਕਿਨ ਜੇ ਉਹਨਾਂ ਨੇ ਕੋਈ ਮਾੜਾ ਕੰਮ ਕੀਤਾ ਤੇ ਉਹਨੂੰ ਫਿਰ ਸਜ਼ਾ ਭੁਗਤਣੀ ਪਈ। ਗੁਰੂ ਇਤਿਹਾਸ ਦੇ ਐਗਜ਼ਾਮਪਲਸ ਲੈਂਦੇ ਜ਼ਰੂਰ ਨੇ ਕਿਉਂਕਿ ਉਹ ਚੀਜ਼ ਹੀ ਪ੍ਰਚਲਿਤ ਸਨ ਲੇਕਿਨ ਉਹ ਗੱਲ ਸਿਧਾਂਤ ਜਿਹੜਾ ਹੈ ਨਾ ਉਹ ਆਪਣਾ ਜਿਹੜਾ ਉਹ ਰੱਖ ਕੇ ਚੱਲਦੇ ਪਏ ਔਰ ਨੋਰਮਲੀ ਜਿਹੜਾ ਸਿਧਾਂਤ ਰਹੇਗਾ ਨਾ ਉਹ ਸਾਨੂੰ ਰਾਹੁ ਵਾਲੀ ਪੰਕਤੀ ਦੇ ਰਾਹੁ ਵਾਲੀ ਬੰਦਾ ਵਿੱਚ ਸਾਨੂੰ ਮਿਲ ਜਾਏਗਾ ਵੀ ਹੁਣ ਇਤਿਹਾਸ ਦੀ ਕਹਾਣੀ ਹੈ ਕਿ ਜਿਹੜਾ ਬ੍ਰਹਮਾ ਜਿਹੜਾ ਹੈ ਉਹ ਨਾਭੀ ਕਮਲ ਵਿੱਚ ਉਪਜਿਆ ਉਹ ਹੋਰ ਸ਼ਿਵ ਮਿਲ ਕੇ ਉਹ ਸ੍ਰਿਸ਼ਟੀ ਦਾ ਅੰਤ ਪਾ ਉਹ ਤਿੰਨ ਵੀ ਅੰਤ ਨਾ ਪਾਇਓ ਤਾਂ ਕਾ ਵੀ ਉਹ ਇੱਕ ਹੁੰਦਾ ਸਾਰਾ ਸ਼ਬਦ ਹੀ ਕਹਿੰਦਾ ਰਾਵਣ ਮਾਰ ਕੇ ਵੱਡਾ ਪਿਆ ਉਧਰ ਵੀ ਸੇਮ ਦ੍ਰਿਸ਼ਟਾਂਤ ਆਉਂਦਾ ਪਿਆ ਇੱਕ ਕਦੇ ਧਰੇ ਖੀਰ ਮਥਿਆ ਹੋਰ ਪਕਲਾਏ ਕਿ ਅਸੀਂ ਕੀਆ ਵੀ ਉਹ ਕੰਸ ਮਾਰ ਕਿਆ ਵੱਡਾ ਪਿਆ ਰਾਵਣ ਛੇਦ ਕਿਆ ਵੱਡਾ ਪਿਆ ਉਹਦੇ ਅੰਦਰ ਵੀ ਸਾਰੀਆਂ ਕਹਾਣੀਆਂ ਇਤਿਹਾਸ ਦੇ ਦੱਸਦੇ ਪਏ ਨੇ ਲੇਕਿਨ ਰਾਹੁ ਵਾਲੀ ਉਹ ਸਿਰਫ ਉਦਾਹਰਣ ਨੇ ਜਿਹਨਾਂ ਨੂੰ ਤੁਸੀਂ ਵੱਡੇ ਵਡੇਰੇ ਕਹਿੰਦੇ ਹੋ ਉਹ ਵੀ ਉਸ ਪਰਮਾਤਮਾ ਦਾ ਅੰਤ ਨਹੀਂ ਪਾ ਸਕੇ। ਇਹ ਤੇ ਉਸ ਮਨ ਨੂੰ ਉਸ ਰੱਬ ਦੇ ਸਿਸਟਮ ਨੂੰ ਚਲਾਉਣ ਵਾਲੇ ਜਾਂ ਇਹ ਕਹਿ ਲਓ ਕਿ ਉਹ ਉਹਦੇ ਕਾਰਿੰਦੇ ਨੇ ਜਾਂ ਜੋ ਸਿਸਟਮਸ ਉਹਨਾਂ ਨੇ ਬਣਾਏ ਸੀ ਰੱਬ ਨੇ ਉਹਨਾਂ ਨੂੰ ਇੱਕ ਨਾਮ ਦੇ ਦਿੱਤਾ ਗਿਆ ਕਿਸੇ ਸਿਸਟਮ ਦੇ ਪ੍ਰਥਾਈ ਰੱਬ ਨੇ ਦੇਖੋ ਨਾ ਸੂਰਜ ਰੋਜ਼ ਚੜ੍ਹਦਾ ਹੈ ਰੋਜ਼ ਢਹਿ ਜਾਂਦਾ ਹੈ ਵੀ ਉਹ ਸਾਨੂੰ ਜੋ ਚੀਜ਼ ਸਮਝ ਆਈ ਨਾ ਸਾਨੂੰ ਜੋ ਚੀਜ਼ ਤਾਕਤਵਰ ਨਜ਼ਰ ਆਈ ਅਸੀਂ ਉਹਨੂੰ ਨਾਮ ਦੇ ਦਿੱਤਾ
अग्नि असी कहता अग्नि देवता, सूरज असी कहता सूरज देवता, बरसात असी कह दिता इंद्र देवता। हुण ए बरसात हो रही है तो सारे देखने पे आगे जो भै विच अग्न कड़े बेगार बेगार कहें बेगारी कहें जो कंस्ट्रक्शन लेबर होंगे ना नॉर्मली उन्होंने बेगारी कहें भै विच अगर अग परमात्मा के डर साढ़े सारे जीवों का बेगार कर दी पी है पाओ साढ़े सारे की चाकरी लगी हुई है कोई नहीं मनेगा ना शंकरा मस्तक बस्ता सुरसुरी इशनान रे हुण एनू कोई मनेगा कि शिवजी दे मत्थे दे उत्ते जिहड़ा उह चंद्रमा बैठा होया है हुण शिव जिहड़ा उहदे कहिंदे ने कैलाश पर्वत ते बैठा होया जो चंद्रमा है हूं असि जानने कि दूरी के उत्ते वे अच कल अच कौन मनेगा और कुल जन्म अंदर कहते सुरसुरी इशनान रहे भी वो जो शंकर की जटावा के गंगा निकलती पई है वह शंकर जो चंद्रमा है वह जो शिवजी के मथे उत्ते बैठा होया है हम सानू पता है चंद्रमा से कितना दूर है साढ़े तो शिवजी का जोड़ा निवास स्थान है वह कहते कैलाश पर्वत है उन्हें मिथिहास दहानियां ने यदि प्रोड़ता नहीं करते पे को दूजा जो शब्द से करम कर खार मफीटस री उन अंदर जो सारी कहानी की है कि बई वो किसी कछुए ने कछा कुमी ने बच्चे दिते सन समुद्र का पानी बहर आ रहा तो उन्हें समुद्र को बेनती की बई तेरा पानी बहर आ गया मेरे बच्चे रुड़ जाएंगे समुद्र ने कहा भी मैं रब के पै पावने चलना वा और ना सुनी जो कछा कुमी के बच्चे जो रुड़ गए उन्हें जाके किसी दुर्वासा ऋषि कोई फरियाद की कोई ऋषि आई डोंट नो ते उन्हें की किया उन्हें कहना सारा समुद्र का पानी पी गया। देखो उन्हें कहा गल मनन वाली थोड़ी ना है। अच्छा फिर जो पानी पी गया तो समुद्र के सारे जो बाकी जो मछिया जीव जंत सारे सन वो उतरा तरा कर बैठे तो फिर भाई की करिए हूँ बाकी सारे मर जाएंगे कहते अच्छा ठीक है फिर तो उन्होंने पानी सारा उन्होंने पेशाब दे रहा ही वो पानी सारा फिर तो समुद्र जो रिलीज कर दिता इस कारण समुद्र खारा है क्योंकि पेशाब सॉल्टी होंगे। हूँ यह गल मनन वाली नहीं है ना ही गुरु की प्रोड़ता करते पे ने कह रहे ने कि जिड़िया ए वाली कहानियां ने जिद अंदर यह चीज आई ने लेकिन वो अंदर भी उन्होंने कहें करम कर खार मफीटस री उन्हें जो ए माड़ा काम किया तुहाड़ियां कहानियां कहते हैं गुरु बिल्कुल प्रोड़ता नहीं करता पाया वह तो कहें भाई जिन्होंने तुम एकन एकन कहते हो उन्होंने भी कहते दो कहते नारायण निंदस काहे भुली राह वाली भगती में कहना नारायण निंदस काहे भुली गवारी दुखित सुखित थारो करम यह सेंट्रल आइडिया लैके कहते रब न क्यों कोस नहीं है यह चंगे और माड़े कर्म तेरे अपने किए हुए फिर बाकी का सारा एग्जाम्पल दे के मेखलों समझाई जाते पे ने मिथिहास दहानियां की प्रोड़ता नहीं करती पी गुरबाणी जस्ट उन्होंने जो प्रचलित कहानियां सन उन्होंने अच्छा तो बंदा कोई चीज मनता पे कहता ठीक है चल तेरी गल मान लीती हूँ ए बारे ए सुन फिर यह कि हो गया उस तरीके गल की। हाँ जी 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 थां थां ते ना गुरु साहब प्रचलित गल करके जो संसार विच गल प्रचलित है जो लोग मनदे हैं मनोता बनिया हुई हैं उस बारे गल करके फिर गुरु साहब अपना सिद्धांत नाल देंदे हैं। जिस तरह असी जपजी साहब विच पाठ करदे हैं ना पाताला पाताल लख आगासा आगास बड़ा सानू भुलेखा पै गया है कि गुरु नानक पातशाह कह रहे हैं जी पाताला पाताल लख आगासा आगास गुरु नानक पातशाह नहीं कह रहे है गल यह प्रचलित गल है। अगली अगली पंक्ति जो भूल जाते हैं ना वेद कहन एक बार यह गल वेद कह रहे हैं कि लखा ही पताल लखा ही आकाश हैं गुरु नानक पातशाह नहीं कह रहे। फिर अगे कह रहे सहस अठारह कहन कतेबा कि अठारह हजार जेडे है कतेबा कह रही है भावे असी मुस्लिम किताबा कह लिए या और कतेबा कह लिए यह भी प्रचलित गल कह रहे हैं। तो गुरु नानक पातशाह का की सिद्धांत है फिर अखीर भी कह रहे हैं लिखा हुए तो लिखिए लिखे हुए विनाश पहले प्रचलित गल करके यह सिद्धांत है गुरु साहब का समझाने का सिद्ध एक तरीका है कि जिस तरीके दे नाल पहले प्रचलित गल करके क्योंकि अगर असं यह मान लेंगे ना पताला पताल लख आगासा आगास तो साइंटिफिक तौर पर यह गल खरी नहीं उतर रही। अज की डेट बच्चे सवाल करते हैं देखो जी गुरु नानक साहब ने कहा लखा ही पताल लखा ही आगास है पर साइंस तो कह रही है कि गिने ही नहीं जा सकते पर गुरु नानक पातशाह ने लगभग 500 साल पहले ही कहता लिखा हो लिखिए लिखा ही नहीं है गल लिखन का कि लेखा किया ही नहीं जा सकता उन्होंने गिनती नहीं की जा सकती लिखे हुए विनाश लिखे फट जाएंगे पर उन्होंने गिनती नहीं मुकेगी।
ਅਸੀਂ ਥੋੜਾ ਜਿਹਾ ਇਸ ਮੁਤਾਬਿਕ ਵੀ ਸਮਝ ਲਈਏ ਜੀ। ਸੁਖਿੰਦਰ ਵੀਰ ਜੀ ਥੋੜਾ ਜਿਹਾ ਆਪ ਚਾਨਣ ਪਾ ਦਿਓ, ਫਿਰ ਭੁਪਿੰਦਰ ਵੀਰ ਜੀ ਵੀ, ਕਿਉਂਕਿ ਸ਼ਬਦ ਦੀ ਡੂੰਘਾਈ ਅਜੇ ਤੱਕ ਪੂਰੀ ਤਰ੍ਹਾਂ ਤੋਂ ਨਹੀਂ ਪ੍ਰਾਪਤ ਹੋਈ। ਵੀਰ ਜੀ ਇੱਥੇ ਸ਼ਬਦ ਦੇ ਵਿੱਚ ਨਾ ਸਤਿਗੁਰੂ ਜੀ ਸਿਰਫ ਇਹ ਦੱਸ ਰਹੇ ਹੈ ਕਿ ਜਿਹੜਾ ਪ੍ਰੀਤਮ ਹੈ ਨਾ ਉਹ ਕਿਉਂ ਵਿਸਰੈ, ਕਿਉਂ ਸਾਨੂੰ ਕਿਉਂ ਵਿਸਰ ਜਾਵੇ, ਪਰਮਾਤਮਾ ਨੂੰ ਵਿਸਾਰਨ ਦੀ ਗੱਲ ਹੈ ਉਹਦੇ ਵਿੱਚ ਫਿਰ ਦੱਸਦੇ ਨੇ। ਕਹਿੰਦੇ ਨੇ ਜਿਹੜੀ ਮੁਨ ਜਨ ਸੇਵਾ ਗੁਰ ਵਿਚਾਰ, ਇੱਥੇ ਜਿਹੜੀ ਗੱਲ ਚੱਲ ਰਹੀ ਹੈ ਨਾ ਜਿਹੜੇ ਸਤਿਗੁਰੂ ਜੀ ਸ਼ਬਦ ਲੈ ਵੀ ਰਹੇ ਨੇ, ਜਿਵੇਂ ਅਗਲੇ ਇਸੇ ਸ਼ਬਦ ਵਿੱਚ ਅੱਗੇ ਜਾ ਕੇ ਸਤਿਗੁਰੂ ਆਖ ਰਹੇ ਨੇ ਰਵ ਸੱਸ ਦੀਪਕ ਜਾ ਕੇ ਤਰਭਵਨ ਏਕਾ ਜੋਤ ਮੁਰਾਰ। ਬਾਹਰਲੀ ਬਾਹਰਲੇ ਰਵ ਸੱਸ ਦੀ ਦੀਪਕਾਂ ਦੀ ਇਹ ਸਤਿਗੁਰੂ ਜੀ ਡੈਫੀਨੇਸ਼ਨ ਦੱਸ ਰਹੇ ਨੇ। ਜਦੋਂ ਅਸੀਂ ਇੱਥੋਂ ਹੌਲੀ ਹੌਲੀ ਸਮਝਣ ਦੀ ਕੋਸ਼ਿਸ਼ ਕਰਾਂਗੇ ਨਾ, ਕਹਿੰਦੇ ਨੇ ਜਿਵੇਂ ਬਾਹਰਲੀ ਦੁਨੀਆਂ ਦੇ ਵਿੱਚ ਸੂਰਜ ਹੈ, ਚੰਦਰਮਾ ਨੇ, ਤਾਰੇ ਨੇ, ਹੋਰ ਸਭ ਕੁਝ ਹੈ, ਕਹਿੰਦੇ ਨੇ ਅੰਦਰ ਅੰਦਰ ਜਿਹੜੇ ਸਤਿਗੁਰੂ ਜੀ ਦੀ ਜੋਤ ਹੈ ਨਾ, ਕਹਿੰਦੇ ਇਹ ਜੋਤ ਹੀ ਅੰਦਰਲੀ ਰਵ ਹੈ, ਸੱਸ ਨੇ, ਦੀਪਕ ਨੇ। ਕਹਿੰਦੇ ਨੇ ਇਹ ਜੋਤ ਇਹਨਾਂ ਅੱਖਾਂ ਦੇ ਨਾਲ ਨਹੀਂ ਦਿਖ ਸਕਦੀ। ਗੁਰਮੁਖ ਨੂੰ ਗੁਰੂ ਦੀ ਸ਼ਰਨ ਵਿੱਚ ਆ ਕੇ ਅਹਿਨਿਸ ਗੁਰੂ ਦੀ ਸ਼ਬਦ ਵਿੱਚ ਆ ਕੇ ਮੁਨ ਜਨ ਜਿਹੜੇ ਸੇਵਦੇ ਨੇ, ਗੁਰੂ ਦੀ ਵਿਚਾਰ ਕਰਦੇ ਨੇ, ਉਹਨਾਂ ਨੂੰ ਹੀ ਕਹਿੰਦੇ ਇਹ ਜੋਤ ਜਿਹੜੀ ਹੈ ਨਾ ਸਤਿਗੁਰੂ ਦੀ ਅੰਤਰ ਜੋਤ ਹੈ, ਸ਼ਬਦ ਧੁਨ ਜਾਗਿਆ ਹੈ। ਤੇ ਫਿਰ ਅੰਦਰਲਾ ਜਿਹੜਾ ਝਗੜਾ ਕਿਹਦੇ ਨਾਲ ਚੱਲ ਰਿਹਾ, ਕਹਿੰਦੇ ਸਤਿਗੁਰ ਝਗੜ ਨਿਬੇੜੇ। ਉਹ ਸਤਿਗੁਰੂ ਜੀ ਇੱਕ ਸ਼ਬਦ ਦੇ ਵਿੱਚ ਆਖਦੇ ਨੇ ਝਗੜਾ ਏਕ ਨਿਬੇੜੋ ਰਾਮ ਜੋ ਤੁਮ ਆਪਣੇ ਜਨ ਸੋ ਕਾਮ, ਰਾਮ ਵੱਡਾ ਕੇ ਰਾਮੈ ਜਾਣਿਆ। ਉਹ ਵਾਲੇ ਸ਼ਬਦ ਵਿੱਚ ਹੀ ਸਤਿਗੁਰੂ ਝਗੜੇ ਦੀ ਗੱਲ, ਜਿਹੜਾ ਸਾਡਾ ਮਨ ਦੇ ਨਾਲ ਝਗੜਾ ਚੱਲਦਾ ਵੈ ਨਾ, ਮਨ ਕੀ ਕਰਦਾ ਵੈ, ਮਨ ਸਤਿਗੁਰੂ ਦੀ ਮਤ ਨਹੀਂ ਲੈ ਰਿਹਾ। ਉੱਥੇ ਸਤਿਗੁਰੂ ਜੀ ਕਹਿੰਦੇ ਉਸਨੂੰ ਆਖ ਰਹੇ ਨੇ ਵੀ ਤੂੰ ਕਿਉਂ ਵਿਸਰਦਾ, ਤੂੰ ਕਿਉਂ ਵਿਸਾਰ ਰਿਹਾ, ਕਰਦਾ ਕੀ ਹੈ। ਕਹਿੰਦਾ ਦੁਨਿਆਵੀ ਜਿੱਥੇ ਇੱਥੇ ਗੱਲ ਕਰ ਰਹੇ ਨੇ ਨਾ, ਵੇਦ ਪੜੈ ਮੁੱਖ ਕੰਠ ਸਵਾਰ, ਇਹ ਉਹਦੇ ਨਾਲ ਹੀ ਦੱਸ ਦਿੱਤਾ। ਕਹਿੰਦੇ ਜਿਹੜੇ ਸੋ ਕਾਲ ਜਿਸਨੂੰ ਬ੍ਰਹਮਾ ਆਖਦੇ ਨੇ, ਜਿਹੜੇ ਕਹਿੰਦੇ ਨਾਭ ਕਮਲ ਤੇ, ਇਹ ਅਨਮਤੀਆਂ ਵਾਲੀ ਵਿਚਾਰਾਂ ਨੂੰ ਸਤਿਗੁਰੂ ਆਖਦੇ ਨੇ। ਕਹਿੰਦੇ ਤੂੰ ਅਨਮਤੀਆਂ ਵਾਲੇ, ਕਹਿੰਦੇ ਦੁਨਿਆਵੀ ਜੋ ਗਿਆਨ ਹੈ ਨਾ ਸਤਿਗੁਰੂ ਜੀ ਉਹਨਾਂ ਸਾਰੇ ਗਿਆਨਾਂ ਨੂੰ ਵੇਦ ਆਖਦੇ ਨੇ। ਕਹਿੰਦੇ ਜਿਹੜੇ ਉਹ ਵੇਖਦੇ ਨਾ ਦੁਨਿਆਵੀ ਗ੍ਰੰਥਾਂ ਦੇ ਵਿੱਚ ਵੀ, ਕਹਿੰਦੇ ਤੂੰ ਉਹਨਾਂ ਦੀ ਸਿੱਖਿਆ ਦੇ ਆਧਾਰ ਤੇ, ਉਹਨਾਂ ਦੀ ਸਿੱਖਿਆ ਵੱਲ ਤੂੰ ਚਲੇ ਜਾਂਦਾ ਹੈ, ਜਿਸ ਨੂੰ ਅੱਜ ਵਾਲੇ ਸ਼ਬਦ ਜੀ ਆਖਦੇ ਸੀ ਨੀ ਬਿਨ ਸਤਿਗੁਰ ਸੇਵੇ, ਸਤਿਗੁਰੂ ਦੀ ਸਿੱਖਿਆ ਨੂੰ ਛੋੜ ਦਿੰਦਾ ਤੇ ਕਹਿੰਦੇ ਤੇਰੇ ਅੰਦਰ ਅੰਧਿਆਰਾ ਹੋ ਜਾਂਦਾ। ਉਸੇ ਨੂੰ ਅੱਜ ਵਾਲੇ ਸ਼ਬਦ ਵਿੱਚ ਆਖ ਰਹੇ ਨੇ ਇਹ ਵੇਲੇ ਚ, ਤਾਂ ਕੋ ਅੰਤ ਨਾ ਜਾਈ ਲਖਣਾ ਆਵਤ ਜਾਤ ਰਹਿ ਗੁਬਾਰ। ਜਦੋਂ ਸਾਡਾ ਮਨ ਸਤਿਗੁਰੂ ਜੀ ਦੀ ਸਿੱਖਿਆ ਤੋਂ ਇਲਾਵਾ ਹੋਰ ਸਿੱਖਿਆਵਾਂ ਦੇ ਵਿੱਚ, ਉਹ ਕਿਹੜੀ ਸਿੱਖਿਆਵਾਂ ਦੇ ਵਿੱਚ, ਦੁਨਿਆਵੀ ਵੇਦਾਂ ਸ਼ਾਸਤਰਾਂ ਦੀ ਸਿੱਖਿਆਵਾਂ ਦੇ ਵਿੱਚ ਕਹਿ ਲਵੋ, ਤੇ ਹੋਰ ਜਿਸ ਤਰ੍ਹਾਂ ਸੁਨ ਸਮਾਧ ਚ ਲਗਾਉਂਦੇ ਸੀ, ਕਹਿੰਦੇ ਸਿੱਧ ਸਮਾਧ ਕਰਦੇ ਹੁੰਦੇ ਸੀ, ਆਪਣੇ ਆਪਣੇ ਤਰੀਕੇ ਦੇ ਨਾਲ ਭਗਤੀਆਂ ਜਦੋਂ ਅਸੀਂ ਕਰਦੇ ਹਾਂ, ਸਤਿਗੁਰੂ ਜੀ ਸਿੱਖਿਆ ਤੋਂ ਛੋੜ ਕੇ, ਸਤਿਗੁਰੂ ਜੀ ਮਤ ਨੂੰ ਛੋੜ ਕੇ, ਜੇ ਅਸੀਂ ਸਾਡਾ ਮਨ ਆਪਣੀ ਮਨ ਦੇ ਮੁਤਾਬਕ ਆਪਣੇ ਜੀਵਨ ਨੂੰ ਬਤੀਤ ਕਰਦਾ ਹੈ, ਉਸ ਦੇ ਨਾਲ ਸਤਿਗੁਰੂ ਜੀ ਕੀ ਕਹਿੰਦੇ ਨੇ, ਕਹਿੰਦੇ ਜਿਹੜੀ ਤੇਰੇ ਅੰਦਰ ਸ਼ਬਦ ਦੀ ਜੋਤ ਹੈ ਨਾ, ਉਹ ਤੂੰ ਉਹ ਸ਼ਬਦ ਦੀ ਜੋਤ ਵੀ ਤੂੰ ਜਾਗ ਨਹੀਂ ਪਾਏਗਾ, ਤੂੰ ਸੁੱਤਾ ਹੀ ਰਹੇਗਾ, ਤੇਰਾ ਅੰਦਰ ਵਾਲਾ ਜਿਹੜਾ ਗੁਬਾਰ ਹੈ ਅੰਧਿਆਰਾ ਨਹੀਂ ਮਿੱਟੇਗਾ। ਅੰਦਰ ਦਾ ਅੰਧਿਆਰਾ ਕਿਵੇਂ ਮਿੱਟੇਗਾ, ਜਿਹੜਾ ਅੰਦਰ ਦਾ ਗੁਬਾਰ ਕਿਵੇਂ ਮਿੱਟੇਗਾ, ਉਹ ਕਹਿੰਦੇ ਨੇ ਅੰਤਰ ਜੋਤ ਤੈਨੂੰ ਜਗਾਉਣੀ ਹੀ ਪਵੇਗੀ। ਉਹ ਅੰਤਰ ਜੋਤ ਇਸ ਤਰ੍ਹਾਂ ਹੈ ਜਿਵੇਂ ਇੱਕ ਸਤਿਗੁਰੂ ਜੀ ਕਹਿੰਦੇ ਨੇ ਨਾ, ਬਾਹਰ ਜਿਵੇਂ ਰਵ ਸੱਸ ਦੀਪਕ ਨੇ, ਦੁਨੀਆਂ ਦੇ ਵਿੱਚ ਜਿਵੇਂ ਨੇ ਸੂਰਜ ਚੰਦਰਮਾ ਤਾਰੇ ਨੇ, ਕਹਿੰਦੇ ਤੇਰੇ ਅੰਦਰ ਜਿਹੜੀ ਰੱਬ ਦੀ ਜੋਤ ਨਾ, ਜਿਸ ਨੂੰ ਆਖਦੇ ਨੇ ਗੁਰਸਾਖੀ ਜੋਤ ਵੀ ਕਹਿੰਦੇ ਨੇ, ਉਸਨੂੰ ਕਹਿੰਦੇ ਨੇ ਦੀਵਾ ਮੇਰਾ ਏਕ ਨਾਮ ਵੀ ਆਖਦੇ ਨੇ, ਉਸਨੂੰ ਕਹਿੰਦੇ ਨੇ ਨਾਮ ਤੇਰੇ ਕੀ ਜੋਤ ਲਗਾਈ। ਉਹ ਜੋਤ ਅਸੀਂ ਅੰਦਰ ਕਿਉਂ, ਸਾਡੇ ਅੰਦਰ ਕਿਵੇਂ ਜਾਏਗੀ, ਹੁਣ ਦੇਖੋ ਪਹਿਲੇ ਤੁਕ ਦੇ ਕੀ ਕਹਿੰਦੇ ਆ, ਪਹਿਲੇ ਬੰਦ ਦੀ ਅਖੀਲੀ ਤੁਕ ਹੈਗੀ, ਤਾਂ ਕੋ ਅੰਤ ਨਾ ਜਾਈ ਲਖਣਾ ਆਵਤ ਜਾਤ ਰਹਿ ਗੁਬਾਰ। ਅੰਦਰ ਜਿਹੜਾ ਹਨੇਰਾ ਹੈ ਨਾ, ਉਹ ਹਨੇਰਾ ਕਿਉਂ ਹੈ, ਕਿਉਂਕਿ ਅਸੀਂ ਦੁਨਿਆਵੀ ਮਤ ਦੇ ਵੱਲ ਸਾਡਾ ਮਨ ਦੁਨਿਆਵੀ ਸਿੱਖਿਆ ਲੈਣ ਲਈ ਜਾਂਦਾ ਰਹਿੰਦਾ ਹੈ, ਫਿਰ ਆਉਂਦਾ ਜਾਂਦਾ ਰਹਿੰਦਾ ਹੈ, ਦੁਨਿਆਵੀ ਸਿੱਖਿਆ ਸਤਿਗੁਰੂ ਦੀ ਸ਼ਰਨ 'ਚ ਨਹੀਂ ਆਉਂਦਾ। ਸਤਿਗੁਰੂ ਦੀ ਸ਼ਰਨ ਵਿੱਚ ਆਏਗਾ ਤਾਂ ਇਹਦਾ ਆਉਣਾ ਜਾਣਾ ਖਤਮ ਹੋ ਜਾਂਦਾ, ਉੱਥੇ ਟਿਕ ਜਾਏਗਾ। ਇਹ ਦੁਨਿਆਵੀ ਸਿੱਖਿਆ ਵਿੱਚ ਕਦੀ ਕਿਸ ਪਾਸੇ ਵਿੱਚ ਜਾਂਦਾ ਹੈ ਉਹ ਦੱਸ ਰਹੇ ਨੇ, ਆਵਤ ਜਾ ਕਿੱਥੇ ਕਿੱਥੇ ਜਾ ਰਿਹਾ, ਕਦੀ ਵੇਦਾਂ ਸ਼ਾਸਤਰਾਂ ਦੇ ਵੱਲ ਜਾ ਰਿਹਾ ਹੈ, ਕਦੀ ਸਿੱਧਾ ਸਮਾਧਾਂ ਸਿੱਧ ਜਿਹੜੇ ਸਮਾਧ ਸਿੱਧ ਵਿੱਚ ਲਾ ਕੇ ਜੋ ਆਪਣੀਆਂ ਉਹ ਗੱਲਾਂ ਯੋਗ ਮਤ ਜੋ ਸਭ ਸਮਝਾਉਂਦਾ, ਕਦੀ ਉੱਧਰ ਨੂੰ ਦੌੜ ਪੈਂਦਾ, ਉੱਧਰ ਕਦੀ ਇੱਧਰੋਂ ਆ ਜਾਂਦਾ, ਉੱਥੋਂ ਆ ਕੇ ਦੂਜੇ ਪਾਸੇ ਚਲੇ ਜਾਂਦਾ, ਕਦੀ ਕੋਈ ਦੁਨੀਆਂ ਦੇ ਹੋਰ ਕੋਈ ਆਖਦੇ ਨੇ, ਕਦੀ ਕੋਈ ਹਿਸਟਰੀ ਆਖਦੀ ਹੈ, ਕਦੀ ਉੱਧਰ ਚਲੇ ਜਾਂਦਾ, ਕਦੀ ਉੱਧਰ ਚਲੇ ਜਾਂਦਾ। ਕਹਿੰਦੇ ਸਤਿਗੁਰੂ ਦੀ ਸ਼ਰਨ 'ਚ ਨਹੀਂ ਆ ਰਿਹਾ, ਕਹਿੰਦੇ ਤੇਰੇ ਤੂੰ ਆਉਂਦਾ ਜਾਂਦਾ ਜਾ ਰਿਹਾ, ਕਦੀ ਕਿਸ
ਗਿਆਨ ਦੀ ਸੋਰਸ ਵੱਲ ਚਲੇ ਜਾਂਦਾ, ਕਹਿੰਦੇ ਕਦੀ ਕਿਸੇ ਗਿਆਨ ਵੱਲ ਚਲੇ ਜਾਂਦਾ, ਆਉਂਦਾ ਜਾਂਦਾ ਜਾ ਰਿਹਾ। ਇਸ ਸ਼ਬਦ ਵਿੱਚ ਉਹ ਦੱਸ ਰਹੇ ਨੇ ਕਿ ਮਨ ਸਤਿਗੁਰੂ ਦੀ ਸ਼ਰਨ ਦੇ ਵਿੱਚ, ਸਤਿਗੁਰੂ ਸ਼ਬਦ ਦੀ ਜੋਤ ਦੇ ਸ਼ਰਨ ਦੇ ਵਿੱਚ ਨਹੀਂ ਆ ਰਿਹਾ, ਨਾ ਟਿਕ ਰਿਹਾ, ਆਉਂਦਾ ਜਾਂਦਾ ਰਿਹਾ। ਦੁਨਿਆਵੀ ਗਿਆਨਾਂ ਦੀ ਸੋਰਸ ਵੱਲ ਆਉਂਦਾ ਜਾਂਦਾ ਜਾ, ਕਦੀ ਇੱਕ ਸੋਰਸ ਨੂੰ ਪਕੜ ਲੈਂਦਾ, ਉੱਥੋਂ ਛੋੜ ਕੇ ਫਿਰ ਕਿਸੇ ਦੂਜੇ ਪਾਸੇ ਚਲੇ ਜਾਂਦਾ, ਦੂਜੇ ਨੂੰ ਛੋੜ ਕੇ ਕਦੀ ਤੀਜੇ ਪਾਸੇ ਚਾਹੁੰਦੇ। ਸਤਿਗੁਰੂ ਕਹਿੰਦੇ ਇਸ ਤਰ੍ਹਾਂ ਕਰਨ ਨਾਲ ਤੇਰਾ ਜਿਹੜਾ ਗੁਬਾਰ ਹੈ ਨਾ, ਉਹ ਨਹੀਂ ਮਿਟ ਰਿਹਾ, ਤੇਰਾ ਗੁਬਾਰ ਰਹਿ ਰਿਹਾ, ਤੇਰੇ ਅੰਦਰ ਤੂੰ ਹਨੇਰੇ ਵਿੱਚ ਹੀ ਜੀਵਨ ਬਤੀਤ ਕਰ ਰਿਹਾ। ਕਹਿੰਦੇ ਤੇਰਾ ਅੰਦਰਲਾ ਹਨੇਰਾ ਕਿਵੇਂ ਦੂਰ ਹੋਏਗਾ? ਕਹਿੰਦੇ ਤੂੰ ਅੰਤਰ ਜੋਤ ਸ਼ਬਦ, ਕਹਿੰਦੇ ਅੰਦਰ ਸ਼ਬਦ ਦੀ ਜੋਤ ਜਗਾ, ਭਾਵ ਤੂੰ ਦੁਨਿਆਵੀ ਜਿਹੜੀ ਦੁਰਮ ਦੂਜੇ ਭਾਵ ਵਾਲੀਆਂ ਮਤਾਂ ਦੀ ਸ਼ਰਨ ਵਿੱਚੋਂ ਆਉਂਦੇ ਜਾਂਦੇ ਨੂੰ ਛੋੜ, ਸਤਿਗੁਰੂ ਦੀ ਸ਼ਰਨ ਵਿੱਚ ਆਏ। ਤੇ ਫਿਰ ਉਹੀ ਅੱਗੇ ਗੱਲ ਆ ਰਹੀ ਹੈ, ਅਖੀਰਲੀ ਤੁਕ ਵਿੱਚ ਇਸ ਸ਼ਬਦ ਜਾ ਰਿਹਾ, ਨਾਨਕ ਸਹਿਜ ਮਿਲੇ ਜਗ ਜੀਵਨ, ਕਦੋਂ? ਨਦਰ ਕਰੋ ਨਿਸਤਾਰਾ, ਜਦੋਂ ਇਹ ਮਨ ਤੂੰ ਬਾਕੀ ਸਾਰਿਆਂ ਦੀ ਦਰਾਂ ਦੇ ਵਿੱਚ ਜਿਹੜਾ ਤੂੰ ਆਉਂਦਾ ਜਾਂਦਾ ਜਾ ਰਿਹਾ ਨਾ, ਹਰੇਕ ਦੂਜਿਆਂ ਦਰਾਂ ਤੇ ਜਾ ਰਿਹਾ, ਕਦੀ ਆ ਰਿਹਾ, ਕਹਿੰਦੇ ਉੱਥੋਂ ਤੂੰ ਉਹ ਦਰਾਂ ਨੂੰ ਛੋੜ, ਅੰਤਰ ਜੋਤ ਸ਼ਬਦ, ਜਿਹੜੇ ਅੰਦਰ ਤੇਰੇ ਸ਼ਬਦ ਦੀ ਜੋਤ ਹੈ, ਉਹਦੀ ਸ਼ਰਨ ਵਿੱਚ ਆ, ਉਹਦੀ ਉੱਥੇ ਧੁਨ, ਉਹਦੇ ਸ਼ਬਦ ਸ਼ਬਦ ਦੇ ਵਿੱਚ ਆਪਣਾ ਧਿਆਨ ਲਗਾ ਕੇ ਜਾਗ। ਇਸ ਤਰ੍ਹਾਂ ਜਿਹੜਾ ਤੇਰਾ ਅੰਦਰਲਾ ਝਗੜਾ ਨਿਬੜੇਗਾ, ਇਸ ਤਰ੍ਹਾਂ ਜਿਹੜਾ ਤੇਰੇ ਅੰਦਰ ਗੁਬਾਰ ਹੈ ਨਾ, ਉਹ ਤਾਂ ਤੇਰਾ ਗੁਬਾਰ ਦੂਰ ਹੋਏਗਾ, ਜਿਹੜਾ ਤੂੰ ਹੁਣ ਆਵਤ ਜਾਵਤ ਰਹਿ ਰਿਹਾ ਦੁਨਿਆਵੀ ਦੂਜੇ ਭਾਵ ਵਿੱਚ, ਦੂਜੀਆਂ ਮਤਾਂ ਦੇ ਵਿੱਚ, ਉਹ ਤੇਰਾ ਅੰਦਰ ਤੂੰ ਨਦਾਰ ਕਰ ਲਾ। ਇਸੇ ਸ਼ਬਦ ਦੀ ਅਖੀਲੀ ਵਾਲੀ ਤੁਕੀ ਕਹਿੰਦੇ ਨੇ ਨਦਾਰ ਕਰ, ਕਹਿੰਦੇ ਤੂੰ ਸਾਰੇ ਦਰਾਂ ਨੂੰ ਛੋੜ, ਅੰਦਰ ਜਿਹੜੀ ਜੋਤ ਸ਼ਬਦ ਦੀ ਹੈ ਉਹਦੀ ਸ਼ਰਨ ਦੇ ਵਿੱਚ ਆ, ਉਹ ਸ਼ਰਨ ਦੇ ਵਿੱਚ ਆ ਕੇ ਤੇਰੇ ਅੰਦਰ ਜੋਤ ਜਗਾ ਤੇ ਤੇਰੇ ਅੰਦਰਲਾ ਗੁਬਾਰ ਮਿਟ ਜਾਏ। ਹਾਂਜੀ ਹਾਂਜੀ ਵੀਰ ਜੀ, ਹਾਂ ਬੜੇ ਅੱਛੇ ਤਰੀਕੇ ਨਾਲ ਸਮਝਾ ਰਹੇ ਸੀ ਆਪ ਜੀ। ਭੁਪਿੰਦਰ ਵੀਰ ਜੀ, ਆਪ ਜੀ ਵੀ ਥੋੜਾ ਜਿਹਾ ਚਾਨਣ ਪਾ ਦਿਓ ਇਸ ਦੇ ਉੱਤੇ। ਪਹਿਲਾਂ ਤੇ ਸਭ ਕੋਲ ਮੈਂ ਮਾਫੀ ਮੰਗਣਾ ਚਾਹੁੰਦਾ ਕਿ ਮੈਂ ਸ਼ਬਦ ਨਹੀਂ ਖੋਜ ਪਾਇਆ ਅੱਜ ਮਦਰਸ ਡੇ ਕਰਕੇ। ਤੁਹਾਡਾ ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਮੈਂ ਰਾਤ ਦੇ 12:30 ਤੱਕ ਮਦਰਸ ਡੇ ਦੀ ਵੀਡੀਓ ਬਣਾ ਰਿਹਾ ਸੀ। ਉਹ ਤੁਹਾਡੀ ਸੇਵਾ ਸਭ ਦੀ ਹਾਜ਼ਰ ਹੋ ਚੁੱਕੀ ਹੈ, ਕਿਉਂਕਿ ਲਿਵਿੰਗ ਟ੍ਰੈਜ਼ਰ ਆਫਿਸ ਵਾਲੇ ਸਾਰੀ ਰਾਤ ਬੈਠੇ ਰਹੇ ਤੇ ਉਹ ਮੇਰੀ ਵੀਡੀਓ ਦੀ ਵੇਟ ਕਰ ਰਹੇ ਸਨ। ਮੈਂ ਸ਼ਬਦ ਖੋਜ ਨਹੀਂ ਪਾਇਆ, ਪਰ ਜਿਉਂ ਜਿਉਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਨਾ, ਗੁਰਬਾਣੀ ਪੜ੍ਹ ਕੇ ਜਿਹੜੇ ਜਿਹੜੇ ਕੋਨਸੈਪਟ ਸਾਨੂੰ ਸਮਝ ਆਉਂਦੇ ਨੇ, ਮੈਂ ਉਹਨਾਂ ਦੇ ਬੇਸ ਤੇ ਮੈਨੂੰ ਜੋ ਸਮਝ ਆਈ ਹੈ, ਕਿਉਂਕਿ ਇਸ ਵੇਲੇ ਮੇਰੇ ਸਾਹਮਣੇ ਸ਼ਬਦ ਬਿਲਕੁਲ ਸਪੋਨਟੇਨੀਅਸ ਹੈ। ਜਿਸ ਦਿਨ ਦਾ ਮੈਂ ਤੁਹਾਡੇ ਪ੍ਰੋਗਰਾਮ ਵਿੱਚ ਹਾਜ਼ਰ ਹੋਇਆ ਵਾਂ, ਇਹ ਸੋਲੇ ਵੀ ਮੈਂ ਪੜ੍ਹੇ ਨਹੀਂ ਨੇ, ਮੈਂ ਵਿਚਾਰੇ ਨਹੀਂ ਨੇ, ਪਾਠ ਕਰਕੇ ਇਸ ਤਰ੍ਹਾਂ ਕੀਤਾ ਹੋਏਗਾ, ਲੇਕਿਨ ਅਸੀਂ ਜਿਸ ਤਰ੍ਹਾਂ ਜਪਜੀ ਦੀ ਵਿਚਾਰ ਸਾਂਝ ਕਰ ਰਹੇ ਹਾਂ ਰੋਜ਼ ਸ਼ਾਮੀ 5 ਵਜੇ ਔਨਲਾਈਨ ਤੁਹਾਡੇ ਨਾਲ, ਜਾਂ ਸੋਹਿਲਾ ਦੀ ਸਾਂਝ ਕੀਤੀ ਹੈ, ਮਹਿਲਾ ਨੂੰਵਾਂ ਦੀ ਸਾਂਝ ਕੀਤੀ ਹੈ, ਰਾਮ ਕਲੀ ਸਾਹਿਬ ਦੀ ਸਾਂਝ ਕੀਤੀ ਹੈ, ਹਲਾਣੀਆਂ ਦੀ ਸਾਂਝ ਕੀਤੀ ਹੈ, ਤਾਂ ਉਸ ਪੈਟਰਨ 'ਤੇ ਮੈਂ ਇਸਨੂੰ ਕੋਸ਼ਿਸ਼ ਕਰਦਾ, ਅਤੇ ਕਿਉਂਕਿ ਇਹ ਰਿਕਾਰਡਿੰਗ ਹੋ ਰਹੀ ਹੈ, ਮੇਰੀ ਕੋਸ਼ਿਸ਼ 'ਚ ਜਿੱਥੇ ਮੈਂ ਗਲਤ ਹੋ ਜਾਵਾਂਗਾ, ਮੈਂ ਉਸ ਦੇ ਵਾਸਤੇ ਪਹਿਲਾਂ ਹੀ ਮੈਂ ਮਾਫ਼ੀ ਵੀ ਮੰਗ ਲੈਂਦਾ, ਕਿਉਂਕਿ ਮੈਂ ਬਿਲਕੁਲ ਮੇਰੇ ਵਾਸਤੇ ਨਵਾਂ ਸ਼ਬਦ ਹੈ, ਸਪੋਨਟੇਨੀਅਸ ਨਵਾਂ। ਪਹਿਲਾਂ ਅਸੀਂ ਇੱਕ ਟਰਮ ਸਮਝ ਲਈਏ, ਜਿਹੜੇ ਸਿੱਧ ਜੋਗੀ ਸੀ ਨਾ, ਸਿੱਧਾ ਜੋਗੀਆਂ ਦੇ ਕਾਰਨ ਪ੍ਰਚਲਿਤ ਹੈ ਕਿ ਸਾਡੀ ਧੁਨੀ ਵਿੱਚ ਅਗਨੀ ਹੁੰਦੀ ਹੈ, ਸਿੱਧਾ ਜੋਗੀਆਂ ਦੀ ਬੋਲੀ ਵਿੱਚ। ਔਰ ਮੈਂ ਕਿਸੇ ਦੀ ਕਹਾਣੀ ਵੀ ਸੁਣੀ ਸੀ ਕਿ ਉਹਨੇ ਆਪਣੀ ਰਿੱਧੀ ਸਿੱਧੀ ਨਾਲ ਆਪਣੀ ਧੁਨੀ ਚੋਂ ਅੱਗ ਕੱਢੀ ਅਤੇ ਆਪਣਾ ਸਾਰਾ ਸਰੀਰ ਭਸਮ ਕਰ ਲਿਆ। ਇਸ ਤਰੀਕੇ ਦੀਆਂ ਕਹਾਣੀਆਂ ਵੀ ਸੁਣੀਆਂ ਹੋਈਆਂ। ਉਹ ਗੁਰਮਤ ਨਹੀਂ ਹੈ। ਅੱਛਾ, ਗੁਰਮਤ ਵਿੱਚ ਸਿੱਧ ਜੋਗੀਆਂ ਦੇ ਕੰਪੈਰੀਜ਼ਨ ਵਿੱਚ ਸਿੱਧ ਜੋਗੀ ਇਹ ਦਿਮਾਗ ਹੈ ਨਾ ਜਿਹੜਾ ਸਾਡਾ, ਇਹਦੇ ਇਹਨੂੰ ਦਸਮ ਦੁਆਰ ਕਹਿੰਦੇ ਨੇ। ਆਪਣੀ ਜੀਭ ਹੈ ਹੈ ਕਰਕੇ ਲੰਬੀ ਕਰ ਕਰਕੇ ਫਿਰ ਉਹਨੂੰ ਪੁੱਠੀ ਕਰਦੇ ਨੇ, ਨੱਕ ਦੇ ਅੰਦਰੋਂ ਜਿਹੜੇ ਦੋ ਨਾਲੀਆਂ ਸਿਰ ਵੱਲ ਜਾ ਰਹੀਆਂ ਨੇ ਉਹਨੂੰ ਰੋਕ ਲੈਂਦੇ ਨੇ, ਤਾਂ ਇਸ ਤਰ੍ਹਾਂ ਆਪਣੇ ਸਵਾਸ ਰੋਕ ਕੇ ਉੱਪਰ ਵਾਲਾ ਦਸਮ ਦੁਆਰ ਖੋਲਦੇ ਨੇ। ਗੁਰੂ ਸਾਹਿਬ ਉਹਨਾਂ ਦਾ ਹੀ ਦਸਮ ਦੁਆਰ ਲਫ਼ਜ਼ ਵਰਤ ਕੇ ਕਹਿੰਦੇ ਨੇ, ਤੂੰ ਮਨ ਦੇ ਕਿਵਾੜ ਖੋਲ ਲੈ ਨਾ, ਇਹੀ ਦਸਮ ਦੁਆਰ ਖੋਲਣਾ ਹੈ। ਕਿ ਪਹਿਲਾਂ ਅਸੀਂ ਸਿੱਧਾ ਜੋਗੀਆਂ ਵਾਲਾ ਪੁਆਇੰਟ ਸਮਝਾਂਗੇ ਕਿ ਗੁਰਮਤ ਦਾ ਦਸਮ ਦੁਆਰ ਸਿੱਧਾ ਜੋਗੀਆਂ ਦੇ ਦਸਮ ਦੁਆਰ ਨਾਲੋਂ ਵੱਖਰਾ ਹੈ। ਸੈਕਿੰਡ, ਗੁਰਮਤ ਨਾ ਸਾਨੂੰ ਅੰਦਰ ਦੇ ਕੋਨਸੈਪਟ ਸਮਝਾਉਂਦੀ ਹੈ। ਫਰਜ਼ ਕਰੋ ਕਿਸ ਤਰ੍ਹਾਂ, ਜਿਸ ਤਰ੍ਹਾਂ ਕਿ
एक शब्द आंदा सी धन धन ओए राम बीन बाजे, जो बाहरली असी स्टोरी सुनते हाँ उसदे विच बीन का मतलब होंदा बंसरी, अते बंसरी वजांदे ने कृष्ण जी। हुण ए धन धन ओए राम बीन बाजे, राम केड़ी बंसरी वजांदा है, ये हुण सानू गुरबाणी चो अंदर दी खेड समझ आती है, अंदर दी रामायण समझ आ। इंज ही जदों महला नौवां दा शब्द असीं पढ़दे हाँ, पंचाली को राज सभा में राम नाम सुधाई, ता गुरमत अंदर दा महाभारत समझांदी है। पंचाली हुंदी है मेरी मत, जदों ऐ राज सभा दुर्योधन दी मतलब जमा दी लगी हुई है, भाव मैं चारों पासे सरवर पंखी हेकड़ो फाहीवाल पचास, चारों पासे जम जीवरा खिल रहा है, और वी आर बाउंड टू रिसीव द नेगेटिव थॉट्स, साढ़े मन की बिरती होंदी है, हमेशा नैगेटिव थॉट्स लैंदा है, तो वो पंचाली मेरी जमा की बुद्धि लैण वेले निज करदे रब दी ओट आसरा चोला प्रेम पटोला लै लवे ना, ओ पंचाली को राज सभा में राम नाम सुधाई, अंदर दे रब दी सुध आ गई, ता ओदी पत लुटदी नहीं है। ए अंदर दा महाभारत दी गल गुरमत सानू समझांदी है। थर्ड, जदों लावां दा पाठ करदे आ ना, ता लावां दा पाठ ही चांदा है हर पैलड़ी लां परवृत्ति करम दृढ़ाया बलराम जीओ। हुण उत्थे आएगा बाणी, ब्रह्मा, वेद, धर्म, दृढ़ो, भई तुम इनको दृढ़ो। अच्छा उन्हें केड़े बाणी, ब्रह्मा अते वेद केड़े दृढ़ ने, कोई अंदर दे ब्रह्मा कोई अंदर दे वेद दी गल चल रही है, उन्हां नूं दृढ़ करन बारे गल चल रही है। ये मेरे अर्थ नहीं ने, ये बाणी जो असी बाणी नूं समझांगे, जे अंदर दे वेद अंदर दे ब्रह्मा नूं समझना शुरू कर दिया ना, तां उहदे बारे बाणी कहिंदी है सुणिआ ईशर ब्रह्मा इंद। बाणी कहिंदी है गुरमुख नादं, गुरमुख वेदं, गुरमुख रिया समाय, गुर ईशर गुर गोरख, ये गोरख बार वाला गोरखनाथ या गोरख मेरा मन, गो मेरे मन दी धरती नूं स्टेबिलिटी देण वाली जिहड़ी अकल है ना, जिहड़ा सुभा प्राप्त हुंदा उहनूं गोरख कहिंदे, गो नूं रखणा। गुर गोरख बर्मा दा मतलब है सतगुर दी मत लै के ही मेरे अंदर चंगे गुणा दी उत्पत्ति करन दी जाच आंदी है, नवीं सृष्टि बनती है। सो ਇੱਥੋਂ ਅਸੀਂ ਜੇ ਅਸੀਂ ਇਸ ਟਰਮ ਨੂੰ ਸਮਝੀਏ ਤਾਂ ਅਸੀਂ ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਅੰਦਰ ਵਾਲਿਆਂ ਦੀ ਗੱਲ ਕਰਾਂਗੇ, ਜਿੱਥੇ ਉਹਨਾਂ ਨੂੰ ਮਿਥਿਹਾਸਕ ਕਹਾਣੀਆਂ ਨੂੰ ਕੰਡੈਮ ਕੀਤਾ ਹੈ ਉੱਥੇ ਪੂਰੇ ਕੰਟੈਕਸਟ ਵਿੱਚ ਉਹਨਾਂ ਨੂੰ ਸਮਝੇ ਜਾਵਾਂਗੇ, ਔਰ ਜਿੱਥੇ ਮੈਨੂੰ ਅੰਦਰ ਦੇ ਦ੍ਰਿੜਾਏ ਨੇ ਉਹ ਸਾਨੂੰ ਲੱਭਣਾ ਪਏਗਾ ਤੇ ਸਾਨੂੰ ਉਹਦੀ ਖੋਜ ਕਰਨੀ ਪਏਗੀ। ਸੋ ਗੁਰਮਤ ਦਾ ਦਸਮ ਦੁਆਰ मन नूं खोलना है। हुण गुरमत दा दसम द्वार तो इलावा सिद्धा जोगियां ने क्या आया सी, हमारे शरीर पे इतने चक्कर होते हैं, उन चक्करों में मेन कहानी नाभि में है। हुण गुरु साहब कबीर साहब खोल देने गाओ गाओ री दुल्हनिया मंगल चारा मोरे ग्रह आए राजा राम पतारा, उस कहंदे ने नाभ कमल में बेदी रच लै। ये नाभ कमल में बेदी रच लै की होया जी, व्याकरण दी गल चल रही है और नाभि दे कमल दी गल चल रही है। गुरमत ऐ मेरे शरीर विच जिन्हों असी तुमनी कहंदे आ नेवल कहंदे आ, उस नाभि दी गल नहीं कर रही है। नाभि दा मतलब है मन। मन जदों कमल, धार्मिक दुनिया विच कमल दा प्रतीक की है, कमल दा प्रतीक है कि तुसी कहंदे हो कि ए दुनिया चिक्कड़ है,
पर गुरु साहब कहते ने इस चिकड़ीची ते कमल खिलदा है, इसका मतलब इस दुनिया च जन्म लेना और सारा जीवन बिताना यह चिकड़ नहीं है, यह दुखा का घर नहीं है, ये तो कमल खिलाना है। मीन्स जैसे जल में कमल रालम मुरगाई ने साने, इत्थे सब कुछ रहंदियां सहंदियां हसंदियां खिलंदियां पहनंदियां खामंदियां विच होवे मुकत, उहदे तो निरालम किवें रहना है, उस अवस्था नूं कमल कहंदे ने। सो नाभ कमल ते ब्रह्मा उपजे, जे तू अपने मन नूं जो इस दा सुन शब्द दा राह आएगा, प्रीतम क्यों बिसरै मेरे प्राण आधार, प्राण आधार अंदर रब जी वसते ने, उन्हां नूं क्यों विसारना है, उन्हां नूं विसारना ही नहीं है, क्यों विसरै, why should I forget them, जहां की भगत करे जन पूरे, मुन जन सेवै गुर विचार, मुन जन की होंदा है, बारले मुनि जन नहीं ने, मुन दा मतलब होंदा, असीं जपजी साहिब विच विचार रहे हां, तुसीं सारे रोज देख रहे हो, मुन दा मतलब होंदा है ओ वाली सोच मत प्राप्त करना जिदे नाल स्टेबिलिटी आती है, अपसेट नहीं होंगे, मुनि हो गए, बारले मुनि दी नहीं गल चल रही, सुनिया सिद्ध पीर सुरनाथ मुसलमाना दे जेड़े पीर ने उन्हां दी गल नहीं चल रही, पीर दा मतलब है मेरे अंदरों जो मैनूं धर्म दा मार्ग समझांदा है, उन्हूं पीर कहंदे ने। सो इस तरीके दे नाल जदों असीं शब्द नूं समझांगे ता नाभ कमल ते ब्रह्मा उपजे, मेरे अंदरों ब्रह्मा भाव चंगे चंगे गुणा की उत्पत्ति करन वाली सूझ पैदा होंदी है, वेद पढ़े अंदर दे जदों मैं वेद पढ़ना मुख कंठ सवार, मेरे मन दा मुख कंठ सवारिया जाता है, सवार सकीदा है, और फिर मन ये भी रिलाइज करता है ताको अंत न जाई लखना, माई गॉड कितने मनो तुसी गुण दे जाओगे इस शब्द नूं, जे अगे पढ़ रहे हां भगत मुन जन अते रब सस दीपक त्रिपावन मुरार अते सिद्ध समाध लोचन त्रिलोचन, ये सारिया जड़े गुण ने ना इनू इनू मैं सुरनाथ सुरनरनाथ इस साथ सारिया गल्लां अंदर दियां जेकर असी लैके चलिए ता शब्द सानू बड़ी गहराई दे सकेगा कि जे उन्हों विसारा मैं ते आवत जात रहिंदा मन की मत दे कारण तन मन थाप दिया सब अपना एहो आवन जाना मन दा डके डोले खाण वाली जिहड़ी अवस्था ना इहनू जन्म मरण कहिंदे ने इहनू आवना जावना कहिंदे ने रह गुबार ये जिहड़ा गुबार लफज है ना सिद्धा योगियां ने सोचा आया सी तुन्नी दा रस्ता तुन्नी दी टनल सारी हनेरे वाली है तुन्नी दे अंदर जाई जा जाई जा जाई जा गुरु साहब कहंदे ए तैनू अपना मन दा पूरा हनेरा समझ आ जाएगा जे सतगुरु दी मत ना ले तां हनेरे च रहिंदा तैनू सतगुरु दी मत लैणी है अंदर दे राव सस दीपक समझ आ जाणगे अंदर दा त्रिपावन समझ आ जाएगा अवगुणा नूं मारन वाली जोत मुरार समझ आ जाएगी गुरमुख होए सो एन इस निर्मल मनमुख रहन अंधार अदरवाइज हनेरे च रहिंदा है सतगुरु दी मत लै लो दिन रात निर्मल जीवन बन जाता है ते रब सस दीपक त्रिभवन गुरमुख होए सिद्ध समाध करे नित झगड़ा मैं जिहड़ियां बारले कर्म कांड करदा सी उहनां दे नाल झगड़े च रहिंदा सी मनूं समझ नहीं आती सी मेरे मन की मत दियां अखां दे नाल कुछ समझ नहीं सी पांदा अंतर जोत जिन्हों राज कहना क्यों बिसरै वो अंतर जोत शब्द तू नजागया शब्द की तू सतगुर झगर झगर निबेरा सतगुर फिर जरा मेरा झगड़ा सी ना कश्म कश से निबेड़ दिता सुर नर नाथ बेअंत अजूनी मेरे अंदर दे सुर नर नाथ वो सारे अजूनी हो जाते वह मुड़ के अजूनियत नहीं आते साचे महल पारा ये वाली अवस्था ये वाले ख्याल नानक सहज मिले जग जीवन अंदर वसदे रब जी नाल व्याह हो गया। कबीर साहब की कह रहे सी नाभ कमल में बेदी रच ले ब्रह्म ज्ञान उचारा उचारा इथे कह रहे ने ले कंठ सवार की है मुख कंठ सवार उथे कह रहे ने उचारा ज्ञान उचारा चंगे गुणा दी उत्पत्ति करने वाली अकल आ गई
और मन सारे अंगा नूं मूह सवार के सिद्धियां गल्लां करन लग पैंदा है। राम रहे सो दूलो पायो, अंदर दा दूला प्राप्त हो गया, आस बड़ भाग हमारा, इस तरह रब जी नाल विआह हो जांदा है। ओ ये सुमत बख्श दिंदे ने जिस गुरु नानक साहब का शब्द की कोर सी ना, गावो गावो कामणी विवेक विचारा, वह विवेक विचार की करती है, मनु कमल वाली अकल सिखा दें कि मैं चिक्कड़ नहीं डुबना, मैं इस चिक्कड़ ही रह के रहना उपर है। ये सारा मनु शब्द इस तरह लग रहा है कि अंदर बारे चल रहा है, तो शायद सानू डिफरेंट एक होर उचाई प्राप्त हो सकती है। मैं शब्द नूं पहला खोजिया नहीं है, मैं फिर कोशिश जरूर करांगा। थैंक यू रवि जी, आप जी ने बहुत अच्छे तरीके नाल समझाना किया, वी अंडरस्टैंड गल कर रहे हो कि तुसी जिहड़ा हैगा पहले नहीं खोजिया, फिर भी आप जी ने बहुत अच्छी तरीके नाल समझाना किया हैगा। इट इज नॉट ईजी टू इमीडिएटली लिंक एंड इमीडिएटली रीच द डेप्थ ऑफ द शब्द, वी डू अंडरस्टैंड। दो तीन वारी जिक्र किया सी ऐसी बारे कि कोई एमपी च झांसी दे नेड़े कोई गुरुद्वारा सीगा, उत्थे कोई सेवादार आया, अचानक आ गया, सेवा करता रहा, अड़ोस पड़ोस तो लोगी उन्हां नूं लंगर भी चकांदे रहे। साल दो साल बाद एक दिन कहिंदा है कि आप हुण कल चले जाना है सवेरे 10 बजे, ते लोगां ने पुछिया कि कित्थे चले जाना है, कहिंदा नहीं बस है संसार छड़ देना, ते लोगी हैरान हो गए। ते उत्थे गुरुद्वारे सवेरे 10 बजे सारे इकट्ठे हो गए, ते ओ सेवादार जिहड़े सीगे ओ आए उत्थे लेटे, और लेट के एकदम देखिया ते ओ सुआह हो गए। ए मस्कीन जी ने दो तीन वारी जिक्र कीता सीगा, ते इहनूं की कह सकदे हां असीं लोग, 15-20 साल पुरानी गल हैगी। जी वीर जी, मैं भी मस्कीन साहब कोलों टीवी ते सुनिया होया, जिस तरह तुसी सारे ने सुनिया, ये तो हम मस्कीन साहब भी समझा सकते ने। मैनु तो बाणी चो नाभ कमल मैं बेदी रच लै, बेदी रचन का तालुक होंदा है अग बालना, आते अंदर दे बेदी रच के उस विआह बारे कबीर साहब मैनु बाणी समझा रहे ने। हुण मैनु कबीर साहब नु फॉलो करना है, ते तुसी जड़ी गल कर रहे हो उहदे बारे मैं मस्कीन जी ने क्यों सुनाया की देखिया ओ इति जवाब पड़िया उहदे बारे मैं कुछ कह नहीं सकदा। जसपाल वीर जी इहनूं इंज समझणा करिए, संसार विच कई कोतक होंदे रहिंदे हन, पर गुरु का सिद्धांत सानू कोतकां पिछे नहीं जोड़ रहा, क्योंकि कोतकां दे नाल साडा पार उतारा नहीं होना, साडा पार उतारा गुरु की मत दे नाल होना है। असी गुरु की मत लै के अपने जीवन में चालीए, एवो जे कई शायद होंगे भी होंगे या नहीं भी होंगे होंगे, असी उस पासे असी नहीं जाना। जिस तरह जपजी साहब विच भी आंदा है, रित से दबरा स्वाद, वह दूजा स्वाद है, वह गुरमत वाला सिद्धांत नहीं है, वह गुरु वाले पासे जिहड़ी गुरु सिद्धांत दे रहा है, जिस राही साडे जिंदगी दे विचों कल कलेश जिहड़े नूं दूर हो सकते हैं, इह वालियां गल्लां जिहड़ियां हैगियां उह साडे कल कलेश नहीं दूर कर सकदियां। जे असीं ध्यान उत्ते जोड़ांगे ते उस मुताबक साडे कल कलेश दूर नहीं होणगे, असीं गुरु दी मत लै के असीं तुरना करिए जिहदे नाल साडे कल कलेश दूर हो जाण। जे इस तरीके दे नाल असीं समझीए ते ज्यादा बैटर होएगा। ਅਸੀਂ ਮੈਨੂੰ ਨਾ ਕਿਸੇ ਨੇ ਆ ਵੀ ਪੁੱਛਿਆ ਸੀ ਬਈ ਤੁਸੀਂ ਭੁਪਿੰਦਰ ਸਿੰਘ ਜੀ ਬੋਲਦੇ ਹੋ ਕਿ ਭੂਤ ਪ੍ਰੇਤ ਨਹੀਂ ਹੁੰਦੇ ਨੇ, ਤਾਂ ਮਸਕੀਨ ਜੀ ਨੇ ਦੱਸਿਆ ਕਿ ਫਲਾਣੀ ਜਗ੍ਹਾ ਲੰਗਰ ਚ ਭਾਂਡੇ ਖੜਕਦੇ ਨੇ ਤੇ ਉੱਥੇ ਭੂਤ ਪ੍ਰੇਤ ਆਉਂਦੇ ਨੇ, ਤਾਂ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਬਈ ਜਦੋਂ ਕਥਾ ਕਰਦੇ ਸੀ ਤਾਂ ਪਿੱਛੇ ਕੋਈ ਰੂਹਾਂ ਆ ਜਾਂਦੀਆਂ ਸੀ ਜਿਨ੍ਹਾਂ ਨੇ ਇੱਕ ਕਥਾ ਸੁਣਨ ਵਾਲੇ ਨੂੰ ਧੱਕਾ ਦੇ ਦਿੱਤਾ ਸੀ। ਠੀਕ ਗੱਲ ਹੈ, ਠੀਕ ਗੱਲ ਹੈ। ਗੱਲਾਂ ਬਾਰੇ ਨਾ ਮੇਰੀ ਜਾਣਕਾਰੀ ਨਹੀਂ ਹੈ, ਮੈਨੂੰ ਅਣਜਾਣ ਸਮਝ ਕੇ ਮੈਨੂੰ ਬੱਚਾ ਸਮਝ ਕੇ ਮਾਫ਼ ਕਰ ਸਕਦੇ ਹੋ, ਕਿਉਂਕਿ ਮੈਂ ਬਿਲਕੁਲ ਜਿਦਾਂ ਘੋੜਾ ਖੋਪੇ ਲਾ ਲੈਂਦਾ ਨਾ, ਮੈਂ ਉਸਰਾ ਖੋਪੇ ਲਾ ਕੇ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਮਝ ਕੇ ਬਾਣੀ ਦੇ ਕੋਨਸੈਪਟ ਨੂੰ ਸਮਝਣ ਦਾ ਯਤਨ ਕਰ ਰਿਹਾ, ਮੈਂ ਕਿਸੇ ਬਾਰੇ ਕਮੈਂਟ ਨਹੀਂ ਕਰ ਸਕਦਾ। ਬਹੁਤ ਅੱਛਾ ਵੀਰ ਜੀ,
ਬਹੁਤ ਅੱਛਾ ਗਿਆ ਤੁਸੀਂ ਥੈਂਕ ਯੂ ਜੀ ਹਾਂ ਜੀ ਭੁਪਿੰਦਰ ਵੀਰ ਜੀ ਨੇ ਜਿਹੜੀ ਗੱਲ ਕੀਤੀ ਹੈ ਨਾ ਕੋਪੇ ਲਾਉਣ ਦੀ ਕਿ ਅੱਖਾਂ ਦੇ ਕੋਪਾ ਲੱਗ ਗਿਆ ਵੀਰ ਜੀ ਗੁਰਗ੍ਰੰਥ ਸਾਹਿਬ ਜੀ ਦੀ ਮੈਂ ਸਿਰਫ ਬਸ ਇੱਕ ਸੈਕਿੰਡ ਤਜਿੰਦਰ ਵੀਰ ਜੀ ਹਾਂ ਜੇ ਅੱਖਾਂ ਤੇ ਕੋਪਾ ਲਾ ਕੇ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਮੈਂ ਪੜ੍ਹਦਾ ਤੇ ਧਿਆਨ ਰੱਖਣ ਦੀ ਇਹ ਲੋੜ ਹੈ ਕਿ ਕਿਧਰੇ ਅੱਖਾਂ ਤੇ ਕੋਪੇ ਲਾ ਕੇ ਕਿਧਰੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਉਲਟ ਕਿਧਰੇ ਨਾ ਕੋਪੇ ਲਾ ਲਈਏ ਉਲਟ ਪਾਸੇ ਨਾ ਤੱਕਦੇ ਰਹੀਏ ਕਿਧਰੇ ਬਸ ਇਸ ਗੱਲ ਦਾ ਧਿਆਨ ਰੱਖੀਏ ਅੱਜ ਹੋਈਆਂ ਬੇਅੰਤ ਭੁੱਲਾਂ ਦੀ ਕਿਮਾ ਫਤਿਹ ਬੁਲਾਈਏ ਸਮਾਂ ਹੋ ਚੁੱਕਾ ਹੈਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ